Why media has newspaper, midweek, radio, South Asian Pulse, television. You are watching Channel Y. Channel Y. A South Asian Canadian channel. Online, SouthAsianDaily.com. The biggest South Asian media group. Why media? You are watching Channel Y. Channel Y. A South Asian Canadian channel. ਵੈਲਕਮ ਬੈਕ ਆਫਟਰ ਦ ਬ੍ਰੇਕ ਚੈਨਲ ਵਾਈ ਦੇਖ ਰਹੇ ਸਾਰੇ ਦਰਸ਼ਕਾਂ ਦਾ ਜੀ ਫਿਰ ਤੋਂ ਅਸੀਂ ਸਵਾਗਤ ਕਰਦੇ ਹਾਂ ਔਰ ਹੁਣ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਕਿ ਹਾਲ ਹੀ ਦੇ ਵਿੱਚ ਕੁਝ ਜਿਹੜੀਆਂ ਡਿਵੈਲਪਮੈਂਟਸ ਪੰਜਾਬ ਔਰ ਫੋਰਨ ਦੇ ਵਿੱਚ ਬੈਠੇ ਹੋਏ ਜਿਹੜੇ ਐਨ ਆਰ ਆਈਸ ਨੇ ਉਹਨਾਂ ਦੇ ਨਾਲ ਰਿਲੇਟਡ ਕੁਝ ਜਿਹੜੀਆਂ ਡਿਵੈਲਪਮੈਂਟਸ ਹੋਈਆਂ ਨੇ ਉਹ ਅਸੀਂ ਤੁਹਾਨੂੰ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਪੰਜਾਬ ਦੇ ਚੀਫ ਮਿਨਿਸਟਰ ਕੈਪਟਨ ਅਮਰਿੰਦਰ ਸਿੰਘ ਔਰ ਪੰਜਾਬ ਦੇ ਡੀ ਜੀ ਪੀ ਮਿਸਟਰ ਸੁਰੇਸ਼ ਅਰੋੜਾ ਤੁਸੀਂ ਉਹ ਰੀਸੈਂਟਲੀ ਸਾਰੀਆਂ ਡਿਵੈਲਪਮੈਂਟਸ ਦੇਖੀਆਂ ਹੈਗੀਆਂ ਜੋ ਕੁਝ ਵੀ ਹੋਈਆਂ ਨੇ ਹਾਂਜੀ ਬਿਲਕੁਲ ਅੱਛਾ ਸੋ ਉਹਦੇ ਬਾਰੇ ਅਸੀਂ ਗੱਲਬਾਤ ਕਰਨ ਜਾ ਰਹੇ ਹੈਗੇ ਹਾਂ ਉਹ ਡਿਵੈਲਪਮੈਂਟਸ ਜਿਹੜੀਆਂ ਹੈਗੀਆਂ ਨੇ ਅਸੀਂ ਪਹਿਲਾਂ ਤਾਂ ਦੱਸਣਾ ਚਾਹੁੰਦੇ ਹੈਗੇ ਹਾਂ ਕਿ ਪ੍ਰੈਸ ਕਾਨਫਰੰਸ ਜਿਹੜੀ ਇਹਦੇ ਵਿੱਚ ਕੀਤੀ ਗਈ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਸਾਂਝਾ ਕੀਤਾ ਗਿਆ ਕਿ ਜੀ ਗ੍ਰਿਫਤਾਰੀਆਂ ਹੋਈਆਂ ਨੇ 4 ਔਰ ਫਿਰ ਉਸ ਤੋਂ ਬਾਅਦ ਇੱਕ ਹੋਰ ਗ੍ਰਿਫਤਾਰੀ 5 ਪੰਜ ਗ੍ਰਿਫਤਾਰੀਆਂ ਜਿਹੜੀਆਂ ਹੋਈਆਂ ਨੇ ਉਹ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਪੰਜਾਬ ਦੇ ਚੀਫ ਮਿਨਿਸਟਰ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਜਿਹੜੀਆਂ ਹਾਲ ਹੀ ਦੇ ਵਿੱਚ ਕੁਝ ਹਾਈ ਪ੍ਰੋਫਾਈਲ ਕਿਲਿੰਗਸ ਹੋਈਆਂ ਉਹਦੇ ਵਿੱਚ ਕੁਝ ਜਿਹੜੇ ਸੀਨੀਅਰ ਹਿੰਦੂ ਲੀਡਰ ਸੀਗੇ ਉਹ ਵੀ ਇਸ ਵਿੱਚ ਸ਼ਾਮਿਲ ਸੀਗੇ ਔਰ ਨਾਲ ਹੀ ਉਹਨਾਂ ਨੇ ਇਹ ਵੀ ਕਹੀਆਂ ਕਿ ਜੀ ਅਸੀਂ ਇਹ ਗ੍ਰਿਫਤਾਰੀਆਂ ਕੀਤੀਆਂ ਨੇ ਔਰ ਉਹਨਾਂ ਨੇ ISI ਦੇ ਉੱਤੇ ਵੀ ਇਲਜ਼ਾਮ ਲਗਾਇਆ ਕਿ ਇਹਦੇ ਵਿੱਚ ISI ਜਾਂ ਫੋਰਨ ਤਾਕਤਾਂ ਦਾ ਵੀ ਹੱਥ ਹੈ ਔਰ ਉਹਨਾਂ ਨੇ ਕਿਹਾ ਕਿ ਵਿਦੇਸ਼ਾਂ ਦੇ ਵਿੱਚ ਬੈਠੇ ਕੁਝ ਲੋਕ ਜਿਹੜੇ ਨੇ ਉਹ ਵੀ ਗੜਬੜੀਆਂ ਫੈਲਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਇਹ ਕਰ ਰਹੇ ਨੇ ਪੰਜਾਬ ਦੇ ਚੀਫ ਮਿਨਿਸਟਰ ਕੈਪਟਨ ਅਮਰਿੰਦਰ ਸਿੰਘ ਔਰਾਂ ਦੇ ਨਾਲ ਨਾਲ ਪੰਜਾਬ ਪੁਲਿਸ ਤੇ DGP ਮਿਸਟਰ ਸੁਰੇਸ਼ ਅਰੋੜਾ ਨੇ ਪ੍ਰੈਸ ਕਾਨਫਰੰਸ ਕੀਤੀ ਜੋ ਨਾਮ ਸਾਹਮਣੇ ਆਏ ਉਹਨਾਂ ਦੇ ਵਿੱਚੋਂ ਇੱਕ ਇੱਕ ਕਰਕੇ ਅਸੀਂ ਦੇਖਦੇ ਹਾਂ ਕਿ ਕੌਣ ਲੋਕ ਗ੍ਰਿਫਤਾਰ ਹੋਏ ਨੇ ਔਰ ਉਹਨਾਂ ਦੀ ਅਪਡੇਟਸ ਅਸੀਂ ਤੁਹਾਨੂੰ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਦੋ ਜਣੇ ਇਹਦੇ ਵਿੱਚੋਂ ਇੰਗਲੈਂਡ ਤੋਂ ਸੀਗੇ UK ਤੋਂ ਇੱਕ ਜਣਾ ਜਿਹੜਾ ਉਹ ਇਟਲੀ ਤੋਂ ਗਿਆ ਸੀਗਾ ਬਾਕੀ ਦੋ ਜਣੇ ਜਿਹੜੇ ਉਹ ਪੰਜਾਬ ਤੋਂ ਸੀਗੇ ਇੰਗਲੈਂਡ ਤੋਂ ਸਭ ਤੋਂ ਪਹਿਲਾਂ ਗੱਲਬਾਤ ਕਰਨਾ ਚਾਹਾਂਗੇ ਇੰਗਲੈਂਡ ਤੋਂ ਜਿਹੜਾ ਲੜਕਾ ਗ੍ਰਿਫਤਾਰ ਹੋਇਆ ਜਗਤਾਰ ਸਿੰਘ ਜੋਹਲ ਤਸਵੀਰ ਅਸੀਂ ਤੁਹਾਨੂੰ ਉਹਦੀ ਚੈਨਲ ਵਾਈ ਦੇ ਉੱਤੇ ਦਿਖਾ ਰਹੇ ਹਾਂ 18 ਅਕਤੂਬਰ ਨੂੰ ਉਹਦਾ ਵਿਆਹ ਹੁੰਦਾ ਔਰ 18 ਨੂੰ ਵਿਆਹ ਦੇ ਲਗਭਗ ਇਹ ਤੁਸੀਂ ਤਸਵੀਰ ਦੇਖ ਰਹੇ ਹੋ ਇਹ ਵਿਆਹ ਦੇ ਮੌਕੇ ਦੀ ਜਿਹੜੀ ਉਹਦੀ ਤਸਵੀਰ ਹੈਗੀ ਆ ਜਗਤਾਰ ਸਿੰਘ ਜੋਹਲ ਦੀ ਜਗਤਾਰ ਸਿੰਘ ਜੋਹਲ ਜਿਹਦੀ ਉਮਰ 31 ਸਾਲ ਦੱਸੀ ਜਾਂਦੀ ਹੈ 31 ਸਾਲ ਦੀ ਉਮਰ ਦੇ ਵਿੱਚ ਇਹ ਲੜਕਾ ਪਹਿਲਾਂ ਤਾਂ ਅਸੀਂ ਦੱਸ ਦਈਏ ਕਿ ਜਗਤਾਰ ਸਿੰਘ ਜੋਹਲ ਇਹਦਾ ਜਨਮ ਇੰਗਲੈਂਡ ਦੇ ਵਿੱਚ ਹੋਇਆ ਇਹ ਲੜਕਾ ਉੱਥੇ ਹੀ ਜੰਮਿਆ ਪਲਿਆ ਇੰਗਲੈਂਡ ਦੇ ਵਿੱਚ ਔਰ ਉਸ ਤੋਂ ਬਾਅਦ ਇਹ ਰੀਸੈਂਟਲੀ ਹੁਣੇ ਜਿਹੜਾ ਹੈ ਜੀ ਉਹ ਇੰਡੀਆ ਗਿਆ ਸੀਗਾ ਸੋ ਇੰਡੀਆ ਗਿਆ 18 ਨੂੰ ਜਗਤਾਰ ਸਿੰਘ ਜੋਹਲ ਦਾ ਇਹਦਾ ਵਿਆਹ ਹੋਇਆ ਉੱਥੇ ਇੰਡੀਆ ਜਾ ਕੇ ਔਰ ਉਸ ਤੋਂ ਬਾਅਦ ਇਹਨੂੰ 2 ਹਫ਼ਤਿਆਂ ਬਾਅਦ ਹੀ ਇਸ ਲੜਕੇ ਨੂੰ ਜਿਹੜਾ ਉਹ ਗ੍ਰਿਫਤਾਰ ਕਰ ਲਿਆ ਗਿਆ ਇਹ ਲੜਕਾ 31 ਸਾਲ ਦੀ ਉਮਰ ਹੈ ਜੰਮਿਆ ਪਲਿਆ ਪੂਰਾ ਇੰਗਲੈਂਡ ਦੇ ਵਿੱਚ ਹੈਗਾ ਔਰ ਇਹ ਨਹੀਂ ਕਿ ਉੱਥੇ ਇੰਡੀਆ ਰਹਿੰਦਾ ਸੀਗਾ ਸੋ ਉੱਥੋਂ ਇੰਡੀਆ ਜਦੋਂ ਗਿਆ ਅਤੇ ਗ੍ਰਿਫਤਾਰ ਹੋਇਆ ਇਹਦੇ ਖਿਲਾਫ਼ ਵੀ ਜਿਹੜੇ ਐਲੀਗੇਸ਼ਨਸ ਨੇ ਉਹ ਲਗਾਏ ਗਏ ਨੇ ਕਿ ਯੈਸ ਇਹ ਬੰਦਾ ਵੀ ਸਸਪੈਕਟ ਹੈ ਪੁਲਿਸ ਨੇ ਇਹਨੂੰ ਗ੍ਰਿਫਤਾਰ ਕਰ ਲਿਆ ਰਾਮਾ ਮੰਡੀ ਜਲੰਧਰ ਤੋਂ ਗ੍ਰਿਫਤਾਰ ਕਰ ਕੀਤਾ ਪਰਿਵਾਰ ਦੇ ਦੱਸਣ ਦੇ ਮੁਤਾਬਿਕ ਇਸ ਲੜਕੇ ਦਾ ਭਰਾ ਜਿਹੜਾ ਇੰਗਲੈਂਡ 'ਚ ਹੈਗਾ ਇਸ ਲੜਕੇ ਦੀ ਜਿਹੜੇ ਇਸ ਬ੍ਰਦਰ ਦਾ ਜਿਹੜਾ ਇਸ ਲੜਕੇ ਦਾ ਜਿਹੜਾ ਬ੍ਰਦਰ ਆ ਇੰਗਲੈਂਡ ਦੇ ਵਿੱਚ ਉਹ ਇਹ ਕਹਿ ਰਿਹਾ ਕਿ ਮੇਰਾ ਭਰਾ ਬਿਲਕੁਲ ਬੇਗੁਨਾਹ ਆ ਇਸ ਲੜਕੇ ਦੇ ਬ੍ਰਦਰ ਦੀ ਤੁਹਾਨੂੰ ਅਸੀਂ ਤਸਵੀਰ ਦਿਖਾ ਰਹੇ ਹਾਂ ਜਗਤਾਰ ਸਿੰਘ ਜੋਹਲ ਜਿਹੜਾ ਕਿ ਇੰਡੀਆ 'ਚ ਗ੍ਰਿਫਤਾਰ ਹੋਇਆ ਇਹਦਾ ਇਹ ਭਰਾ ਆ ਬੜਾ ਭਰਾ ਆ ਇਹ ਇੰਗਲੈਂਡ 'ਚ ਕਹਿ ਰਿਹਾ ਕਿ ਜੀ ਮੇਰਾ ਛੋਟਾ ਭਰਾ ਜਿਹੜਾ ਬਿਲਕੁਲ ਬੇਗੁਨਾਹ ਹੈਗਾ ਮੈਂ ਅਪੀਲ ਕਰਨਾ ਚਾਹੁੰਦਾ ਹੈਗਾ ਕਿ ਮੇਰੇ ਜਿਹੜਾ ਬ੍ਰਦਰ ਹੈਗਾ ਉਹਨੂੰ ਜਿਹੜਾ ਜੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਛੁਡਾਇਆ ਜਾਏ ਉਹਦੀ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਮਦਦ ਜਿਹੜੀ ਆ ਉਹ ਕੀਤੀ ਜਾਵੇ ਅੱਛਾ ਹੁਣ ਅਸੀਂ ਤੁਹਾਨੂੰ ਤਸਵੀਰ ਦਿਖਾ ਰਹੇ ਹੈਗੇ ਹਾਂ ਕਿ ਇਸ ਮਾਮਲੇ ਦੇ ਵਿੱਚ ਇਹਨਾਂ ਨੇ ਦਰਖਾਸਤ ਜਿਹੜੀ ਕੀਤੀ ਹੈਗੀ ਆ ਉਹ ਇੰਗਲੈਂਡ ਦੇ ਜਿਹੜੇ MPs ਨੇ ਉਹਨਾਂ ਨੂੰ ਵੀ ਕੀਤੀ ਆ ਪ੍ਰੀਤ ਗਿੱਲ ਜਿਹੜੇ ਕਿ ਉੱਥੇ ਦੇ MP ਹੈਗੇ ਨੇ ਉਹਨਾਂ ਨੂੰ ਵੀ ਇਹਨਾਂ ਨੇ ਦਰਖਾਸਤ ਕੀਤੀ ਹੈ ਕਿ ਜੀ ਸਾਡੀ ਮਦਦ ਕੀਤੀ ਜਾਵੇ ਟੈਨ ਸਿੰਘ ਢੇਸੀ ਜਿਹੜੇ ਉੱਥੇ ਮੈਂਬਰ ਪਾਰਲੀਮੈਂਟ ਨੇ ਉਹਨਾਂ ਨੂੰ ਔਰ ਕੁਝ ਹੋਰ MPs ਨੂੰ ਦਰਖਾਸਤ ਕੀਤੀ ਹੈ ਕਿ ਜੀ ਮਦਦ ਸਾਡੀ ਕੀਤੀ ਜਾਵੇ ਸਾਡਾ ਭਰਾ ਜਿਹੜਾ ਹੈ ਜਗਤਾਰ ਸਿੰਘ ਜੋਹਲ ਇਹ ਬਿਲਕੁਲ ਬੇਗੁਨਾਹ ਆ ਇਹ ਇਹਨਾਂ ਦਾ ਕਹਿਣਾ ਹੁਣ ਇੱਕ ਵਾਰੀ ਫਿਰ ਅਸੀਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਜਗਤਾਰ ਸਿੰਘ ਜੋਹਲ ਦੇ ਵਿਆਹ ਵਾਲੀ ਤਸਵੀਰ ਜਿਹੜੀ ਆ ਉਹ ਅਸੀਂ ਤੁਹਾਨੂੰ ਇੱਕ ਵਾਰੀ ਫਿਰ ਦਿਖਾ ਰਹੇ ਹਾਂ ਉਹਦੇ ਵਿੱਚ ਅਸੀਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਲੜਕੀ ਦੇ ਨਾਲ ਇਹਨਾਂ ਦਾ ਜਗਤਾਰ ਸਿੰਘ ਜੋਹਲ ਦਾ ਵਿਆਹ ਹੋਇਆ ਉਹ ਉਸ ਲੜਕੀ ਦੀ ਜਿਹੜੀ ਮਦਰ ਆ ਹੁਣ ਉਹਦੀ ਅਸੀਂ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਇਸ ਲੜਕੀ ਦੀ ਮਦਰ ਦਾ ਕਹਿਣਾ ਹੈਗਾ ਹੈ ਕਿ ਮੇਰਾ ਜਿਹੜਾ ਜਵਾਈ ਹੈ ਉਹ ਬਿਲਕੁਲ ਬੇਗੁਨਾਹ ਆ ਇਹ ਇਹਦੀ ਸੱਸ ਆ ਜਗਤਾਰ ਸਿੰਘ ਜੋਹਲ ਦੀ ਔਰ ਇਹ ਜਿਹੜੀ ਤਸਵੀਰ ਆ ਅਸੀਂ ਤੁਹਾਨੂੰ ਅਦਾਲਤ ਦੇ ਉਸ ਕੰਪਾਊਂਡ ਦੀ ਦਿਖਾ ਰਹੇ ਹਾਂ ਅਦਾਲਤ ਦੇ ਵਿੱਚ ਜਿੱਥੇ ਕਿ ਪੇਸ਼ ਕੀਤਾ ਗਿਆ ਸੀਗਾ ਜਗਤਾਰ ਸਿੰਘ ਜੋਹਲ ਨੂੰ ਜਗਤਾਰ ਸਿੰਘ ਜੋਹਲ ਨੂੰ 17 ਨਵੰਬਰ ਤੱਕ ਪੁਲਿਸ ਰਿਮਾਂਡ ਦੇ ਵਿੱਚ ਭੇਜ ਦਿੱਤਾ ਗਿਆ ਲੇਟੈਸਟ ਅਪਡੇਟ ਇਹ ਆ ਕਿ 17 ਨਵੰਬਰ ਤੱਕ ਜਗਤਾਰ ਸਿੰਘ ਜੋਹਲ ਨੂੰ ਪੁਲਿਸ ਰਿਮਾਂਡ 'ਚ ਭੇਜ ਦਿੱਤਾ ਗਿਆ ਇਹ ਜਿਹੜੇ ਅਸੀਂ ਤੁਹਾਨੂੰ ਮਾਤਾ ਜੀ ਤਸਵੀਰ 'ਚ ਦਿਖਾ ਰਹੇ ਹਾਂ ਇਹਨਾਂ ਦਾ ਕਹਿਣਾ ਹੈ ਕਿ ਮੇਰੀ ਜਿਹੜੀ ਲੜਕੀ ਦਾ ਵਿਆਹ ਹੋਇਆ 18 ਅਕਤੂਬਰ ਨੂੰ
ਇਹਨਾਂ ਦਾ ਕਹਿਣਾ ਹੈਗਾ ਹੈ ਕਿ ਜੀ ਸਾਨੂੰ ਕੁਛ ਨਹੀਂ ਪਤਾ ਇਸ ਬਾਰੇ, ਸਾਨੂੰ ਪੁਲਿਸ ਕੁਛ ਵੀ ਨਹੀਂ ਦੱਸ ਰਹੀ ਹੈਗੀ ਇਸ ਬਾਰੇ, ਔਰ ਇਹ ਕਹਿੰਦੇ ਆ ਕਿ ਜੀ ਜੇ ਮੈਨੂੰ ਪਤਾ ਹੁੰਦਾ ਕਿ ਮੇਰਾ ਜਿਹੜਾ ਹੋਣ ਵਾਲਾ ਜਵਾਈ ਹੈ ਜਗਤਾਰ ਸਿੰਘ ਜੋਹਲ ਉਹ ਕੋਈ ਇਸ ਤਰ੍ਹਾਂ ਦਾ ਕੋਈ ਖੜਕੂ ਆ ਜਾਂ ਕੋਈ ਟੈਰਰਿਸਟ ਆ, ਤਾਂ ਫਿਰ ਮੈਂ ਆਪਣੀ ਲੜਕੀ ਦਾ ਵਿਆਹ ਥੋੜ੍ਹੀ ਉਹਦੇ ਨਾਲ ਕਰਦੀ। ਸੋ ਇਹ ਅਦਾਲਤ ਦੇ ਵਿੱਚ ਪਹੁੰਚੇ ਹੋਏ ਨੇ ਉੱਥੇ, ਔਰ ਅਦਾਲਤ ਦੇ ਵਿੱਚ ਜਿੱਥੇ ਕਿ ਉਹਨਾਂ ਨੂੰ ਲੈ ਕੇ ਆਏ ਸੀਗੇ। ਇਹ ਤਸਵੀਰਾਂ ਜਿਹੜੀ ਅਗਲੀਆਂ ਦਿਖਾ ਰਹੇ ਹਾਂ, ਜਗਤਾਰ ਸਿੰਘ ਜੋਹਲ ਨੂੰ ਤਾਂ ਅਦਾਲਤ ਦੇ ਸਾਹਮਣੇ ਜਦੋਂ ਪੇਸ਼ ਕੀਤਾ ਗਿਆ, ਪੁਲਿਸ ਨੇ ਉਹਨਾਂ ਨੂੰ ਲੈ ਕੇ ਆਏ ਨੇ ਅਦਾਲਤ ਦੇ ਵਿੱਚ, ਜਗਤਾਰ ਸਿੰਘ ਜੋਹਲ ਨੂੰ ਹੁਣ ਪੇਸ਼ ਕੀਤਾ ਗਿਆ। ਇਹ ਤਸਵੀਰ ਤੁਹਾਨੂੰ ਅਸੀਂ ਅਦਾਲਤ ਦੀ ਦਿਖਾ ਰਹੇ ਹਾਂ, ਇਹ ਬਿਲਕੁਲ ਤਾਜ਼ਾ ਤਸਵੀਰ ਹੈ ਅੱਜ ਦੀ ਅਦਾਲਤ ਦੇ ਵਿੱਚ ਜਿਹੜੀ ਉੱਥੇ ਉਹਨਾਂ ਦੀ ਪੇਸ਼ੀ ਹੋਈ ਹੈ ਜਗਤਾਰ ਸਿੰਘ ਜੋਹਲ ਦੀ। ਇਹ ਅਸੀਂ ਤੁਹਾਨੂੰ ਤਸਵੀਰ ਉੱਥੇ ਦਿਖਾ ਰਹੇ ਹਾਂ, ਉੱਥੇ ਉਹਨਾਂ ਨੂੰ ਪੇਸ਼ ਕੀਤਾ ਗਿਆ ਅਦਾਲਤ ਦੇ ਵਿੱਚ, ਔਰ 17 ਤਰੀਕ ਤੱਕ ਜਿਹੜਾ ਪੁਲਿਸ ਰਿਮਾਂਡ ਦੇ ਉੱਤੇ ਭੇਜ ਦਿੱਤਾ ਗਿਆ। ਇਸ ਤੋਂ ਬਾਅਦ ਇਹ ਜਗਤਾਰ ਸਿੰਘ ਜੋਹਲ ਦੇ ਬਾਰੇ ਅਸੀਂ ਤੁਹਾਨੂੰ ਜੋ ਜਾਣਕਾਰੀ ਦੇਣਾ ਚਾਹੁੰਦੇ ਹੈਗੇ ਹਾਂ ਉਹ ਇਹ ਹੈਗੀ ਆ ਕਿ ਯੈਸ, ਜਗਤਾਰ ਸਿੰਘ ਜੋਹਲ ਉਹ ਯੂਕੇ ਦੇ ਰੈਜ਼ੀਡੈਂਟ ਨੇ, 31 ਸਾਲ ਇਹਨਾਂ ਦੀ ਉਮਰ ਹੈਗੀ ਹੈ। ਜਗਤਾਰ ਸਿੰਘ ਜੋਹਲ 18 ਅਕਤੂਬਰ ਨੂੰ ਰੀਸੈਂਟਲੀ ਜਿਹੜਾ ਜੀ ਇਹਨਾਂ ਦਾ ਵਿਆਹ ਹੋਇਆ, ਔਰ ਹੁਣ ਪੁਲਿਸ ਨੇ ਜਿਹੜਾ ਉਹ ਇਹਨਾਂ ਨੂੰ ਉੱਥੇ ਰਿਮਾਂਡ ਦੇ ਉੱਤੇ 17 ਤਰੀਕ ਤੱਕ ਭੇਜ ਦਿੱਤਾ। ਪਰਿਵਾਰ ਕਹਿ ਰਿਹਾ ਕਿ ਬਿਲਕੁਲ ਬੇਗੁਨਾਹ। ਅੱਛਾ, ਜਿਹੜੇ ਇੰਡੀਅਨ ਮੀਡੀਆ ਦੇ ਵਿੱਚ ਜਿਹੜੀਆਂ ਕੁਝ ਖਬਰਾਂ ਛਪੀਆਂ ਉਹਨਾਂ ਦੇ ਮੁਤਾਬਿਕ ਉਹ ਕਹਿੰਦੇ ਆ ਕਿ ਜਗਤਾਰ ਸਿੰਘ ਜਿਹੜਾ ਜੱਗੀ ਵੀ ਇਹਨੂੰ ਕਿਹਾ ਜਾਂਦਾ, ਇਹ ਇੰਗਲੈਂਡ ਦੇ ਵਿੱਚ ਬਿਲਕੁਲ ਐਗਜ਼ਾਮਪਲ ਇੰਗਲੈਂਡ ਦੀ ਹੈ। ਪੁਲਿਸ ਦੇ ਕੁਝ ਸੋਰਸਿਸ ਜਿਹੜੇ ਮੀਡੀਆ ਦੇ ਨਾਲ ਖਬਰ ਸਾਂਝੀ ਕਰ ਰਹੇ ਨੇ ਉਹ ਕਹਿੰਦੇ ਕਿ ਸਾਡੀ ਇਹਦੇ ਉੱਤੇ ਨਿਗਾਹ ਜਿਹੜੀ ਹੈ, ਸਾਡੇ ਰਡਾਰ ਦੇ ਉੱਤੇ ਤਕਰੀਬਨ 1 ਸਾਲ ਦਾ ਸੀਗਾ। ਇਹ ਕਾਫੀ ਸਾਰੀਆਂ ਜਿਹੜੀਆਂ ਐਂਟੀ ਇੰਡੀਆ ਐਕਟੀਵਿਟੀਜ਼ ਦੇ ਵਿੱਚ ਇਹ ਸ਼ਾਮਿਲ ਹੈ। ਇਹ ਪੁਲਿਸ ਦੇ ਐਲੀਗੇਸ਼ਨਸ ਨੇ, ਪੁਲਿਸ ਦਾ ਇਲਜ਼ਾਮ ਆ, ਉਹ ਕਹਿੰਦੇ ਤਾਂ ਹੀ ਅਸੀਂ ਇਹਨੂੰ ਉੱਥੇ ਪਕੜਿਆ ਹੈਗਾ, ਔਰ ਪੁਲਿਸ ਉੱਥੇ ਦੀ ਇਹ ਕਹਿ ਰਹੀ ਹੈਗੀ ਹੈ ਕਿ ਲੜਕਾ ਜਿਹੜਾ ਹੈਗਾ ਇੰਡੀਆ ਦੇ ਖਿਲਾਫ ਜਿਹੜੀਆਂ ਕਾਰਵਾਈਆਂ ਦੇ ਵਿੱਚ ਇਨਵੋਲਵ ਸੀਗਾ, ਸੋ ਇਸ ਕਾਰਨ ਇਹਦੀ ਜਿਹੜੀ ਹੈ ਉਹ ਗ੍ਰਿਫਤਾਰੀ ਹੋਈ ਹੈ। ਹੁਣ ਦੇਖਦੇ ਹਾਂ ਜੀ, ਦੋਨੋਂ ਪੱਖ ਅਸੀਂ ਤੁਹਾਡੇ ਸਾਹਮਣੇ ਜਿਹੜੇ ਨੇ ਉਹ ਰੱਖ ਦਿੱਤੇ ਨੇ। ਪਰਿਵਾਰਕ ਜਿਹੜੇ ਲੋਕ ਨੇ ਉਹ ਇਹਨਾਂ ਨੂੰ ਬੇਗੁਨਾਹ ਕਹਿ ਰਹੇ ਨੇ, ਔਰ ਜਿਹੜੇ ਇਹਨਾਂ ਦਾ ਭਰਾ ਬੇਗੁਨਾਹ ਕਹਿ ਰਿਹਾ, ਇਹਨਾਂ ਦੀ ਸੱਸ ਇਹਨਾਂ ਨੂੰ ਬੇਗੁਨਾਹ ਕਹਿ ਰਹੀ, ਇਹਨਾਂ ਦੇ ਸਹੁਰਾ ਸਾਹਿਬ ਇਹਨਾਂ ਨੂੰ ਬੇਗੁਨਾਹ ਕਹਿ ਰਹੇ ਨੇ। ਖੁਦ ਤਾਂ ਇਹਨਾਂ ਦੀ ਜ਼ੁਬਾਨੀ ਤਾਂ ਅਸੀਂ ਹਜੇ ਕੁਝ ਸੁਣਿਆ ਨਹੀਂ, ਕਿਉਂਕਿ ਲਗਾਤਾਰ ਪੂਰੀ ਸਿਰਾਸਤ 'ਚ ਸੀਗੇ। ਆਹ ਵਿਆਹ ਇਹਨਾਂ ਨੇ ਕਰਵਾਇਆ 18 ਅਕਤੂਬਰ ਨੂੰ ਉੱਥੇ ਇਹ, ਔਰ ਦੂਸਰਾ ਜਿਹੜੀ ਅਥਾਰਟੀਜ਼ ਨੇ, ਕੈਪਟਨ ਚੀਫ ਮਿਨਿਸਟਰ ਕੈਪਟਨ ਅਮਰਿੰਦਰ ਸਿੰਘ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਚੀਫ ਮਿਨਿਸਟਰ ਕੈਪਟਨ ਅਮਰਿੰਦਰ ਸਿੰਘ ਔਰ ਉਹਨਾਂ ਦੇ ਨਾਲ ਪੰਜਾਬ ਪੁਲਿਸ ਦੇ DGP ਮਿਸਟਰ ਸੁਰੇਸ਼ ਅਰੋੜਾ, ਇਹ ਦੋਨੋਂ ਬੈਠੇ ਸੀਗੇ ਉਸ ਪ੍ਰੈਸ ਕਾਨਫਰੰਸ 'ਚ ਜਿੱਥੇ ਕਿ ਉਹਨਾਂ ਨੇ ਕਿਹਾ ਕਿ ਸਾਰੀਆਂ ਅਸੀਂ ਗ੍ਰਿਫਤਾਰੀਆਂ ਕੀਤੀਆਂ ਨੇ। ਉੱਥੇ ਇਹਨਾਂ ਨੇ ਨਾਮ ਵੀ ਇਹਨਾਂ ਦੇ ਲਏ ਨੇ, ਔਰ ਉਸੇ ਜਗ੍ਹਾ ਇਹਨਾਂ ਨੇ ਸਾਰੀ ਇਹ ਗ੍ਰਿਫਤਾਰੀ ਦੇ ਬਾਰੇ ਗੱਲਬਾਤ ਕੀਤੀ ਹੈ। ਉੱਥੇ ਪੰਜਾਬ ਦੀ ਜਿਹੜੀਆਂ ਅਥਾਰਟੀਜ਼ ਨੇ ਉਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੀ ਜਿਹੜੀ ਗ੍ਰਿਫਤਾਰੀ ਹੋਈ ਹੈ ਉਹ ਗ੍ਰਿਫਤਾਰੀ ਅਸੀਂ ਪੂਰੇ ਇਹਨਾਂ ਨੂੰ ਸੋਚ ਸਮਝ ਕੇ, ਪੂਰੀ ਇਹਨਾਂ ਦੀ ਇਨਵੈਸਟੀਗੇਸ਼ਨ ਕਰਕੇ, ਬੜੇ ਸਾਰੀਆਂ ਜਿਹੜੀਆਂ ਸਾਡੀਆਂ ਇਨਵੈਸਟੀਗੇਟਿਵ ਆਫਿਸਰ ਸੀਗੇ ਉਹਨਾਂ ਨੇ ਇਹਨਾਂ ਦੀ ਕੀਤੀ ਹੈ। ਇਹ ਫੇਸਬੁੱਕ ਦੇ ਜ਼ਰੀਏ, ਸੋਸ਼ਲ ਮੀਡੀਆ ਦੇ ਜ਼ਰੀਏ ਇਹ ਇੰਡੀਆ ਦੇ ਖਿਲਾਫ ਐਂਟੀ ਇੰਡੀਆ ਜਿਹੜੀਆਂ ਕਾਰਵਾਈਆਂ ਸੀ ਉਹਨੂੰ ਭੜਕਾਉਂਦੇ ਸੀਗੇ, ਉਹਦੇ ਵਿੱਚ ਇਹ ਮੁਲਵਿਸ ਸੀ, ਉਹਦੇ 'ਚ ਸ਼ਾਮਿਲ ਸੀਗੇ। ਸੋ ਇਹ ਐਲੀਗੇਸ਼ਨ ਨੇ ਸਰਕਾਰ ਦੇ, ਇਹ ਐਲੀਗੇਸ਼ਨ ਨੇ ਪੰਜਾਬ ਦੇ ਚੀਫ ਮਿਨਿਸਟਰ ਦੇ, ਇਹ ਐਲੀਗੇਸ਼ਨ ਨੇ ਪੰਜਾਬ ਪੁਲਿਸ ਦੇ DGP ਦੇ। ਸੋ ਇਹ ਸਾਰੀ ਹੋ ਗਈ ਗੱਲ ਜੀ ਆਪਣੇ ਜਗਤਾਰ ਸਿੰਘ ਜੋਹਲ ਦੀ। ਸੋ ਇਹ ਸਾਰਾ ਇੰਸੀਡੈਂਟ ਹੈ। ਦੂਜੀ ਹੁਣ ਮੈਂ ਤੁਹਾਨੂੰ ਜਿਹੜੀ ਤਸਵੀਰ ਆ ਉਹ ਦਿਖਾਉਣ ਜਾ ਰਿਹਾ ਹੈਗਾ ਕਿ ਹਰਦੀਪ ਸਿੰਘ ਸ਼ੇਰਾ, ਹਰਦੀਪ ਸਿੰਘ ਸ਼ੇਰਾ ਇਹ ਲੜਕਾ ਕੌਣ ਹੈ ਜੀ? ਇਹ ਇਟਲੀ ਤੋਂ ਗਿਆ ਸੀਗਾ ਹਰਦੀਪ ਸਿੰਘ ਸ਼ੇਰਾ, ਇਹਦੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਇਹ ਇਟਲੀ ਤੋਂ ਗਿਆ ਸੀਗਾ ਲੜਕਾ, ਔਰ ਇਹ ਉੱਥੇ ਜਾ ਕੇ ਵਾਰਦਾਤਾਂ, ਪੰਜਾਬ ਪੁਲਿਸ ਦੇ ਕਹਿਣ ਦੇ ਮੁਤਾਬਿਕ, ਉਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਜਾ ਕੇ ਉੱਥੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ। ਹੋਇਆ ਕੀ ਹੈ ਕਿ ਜਦੋਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾਂਦਾ ਸੀ, ਇਹਨਾਂ ਦਾ ਜਿਹੜਾ ਸਾਥੀ ਹੈ ਹਰਦੀਪ ਸਿੰਘ ਸ਼ੇਰਾ ਦਾ ਸਾਥੀ ਰਮਨਦੀਪ ਸਿੰਘ, ਰਮਨਦੀਪ ਨੂੰ ਪਹਿਲਾਂ ਹੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀਗਾ। ਜਦੋਂ ਰਮਨਦੀਪ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਤਾਂ ਰਮਨਦੀਪ ਨੇ ਇਸ ਗੱਲ ਨੂੰ ਮੰਨਿਆ ਕਿ ਅਸੀਂ ਇੱਕ ਤੁਹਾਨੂੰ ਨਾ ਮੋਟਰਸਾਈਕਲ ਦਿਖਾਉਣ ਲੱਗੇ ਹਾਂ, ਹੁਣ ਤੁਹਾਡੀ ਸਕਰੀਨ ਦੇ ਉੱਤੇ ਤੁਹਾਨੂੰ ਇੱਕ ਅਸੀਂ ਦਿਖਾਉਂਦੇ ਹਾਂ, ਪਹਿਲਾਂ ਇੱਕ ਮੋਟਰਸਾਈਕਲ ਦਿਖਾਉਂਦੇ ਹਾਂ। ਇਹ ਮੋਟਰਸਾਈਕਲ ਜਦੋਂ ਚਲਾਉਂਦੇ ਸੀਗੇ ਤਾਂ ਮੋਟਰਸਾਈਕਲ ਦੇ ਉੱਤੇ ਰਮਨਦੀਪ ਸਿੰਘ ਦਾ ਕਹਿਣਾ ਸੀਗਾ, ਪੰਜਾਬ ਪੁਲਿਸ ਨੇ ਫੜੇ ਸੀ ਮੋਟਰਸਾਈਕਲ। ਸੋ ਰਮਨਦੀਪ ਦਾ ਕਹਿਣਾ ਸੀ ਮੈਂ ਸਿਰਫ ਮੋਟਰਸਾਈਕਲ ਚਲਾਉਂਦਾ ਸੀਗਾ, ਪਰ ਪਿੱਛੇ ਜਿਹੜਾ ਬੰਦਾ ਬੈਠਿਆ ਹੁੰਦਾ ਸੀ ਉਹਦਾ ਚਿਹਰਾ ਵੀ ਟਕਿਆ ਹੁੰਦਾ ਸੀ, ਉਹਦੇ ਕਹਿਣ ਤੱਕ ਉਹ ਕਹਿੰਦਾ ਜੀ ਮੈਂ ਉਹਨੂੰ ਚੰਗੀ ਤਰ੍ਹਾਂ ਪਛਾਣਦਾ ਵੀ ਨਹੀਂ ਸੀ, ਉਹਦੇ ਟੈਟੂ ਜ਼ਰੂਰ ਸੀਗਾ, ਸ਼ੇਰ ਦਾ ਟੈਟੂ ਸੀਗਾ, ਅਤੇ ਉਹ ਇਟਲੀ ਚਲਾ ਜਾਂਦਾ ਸੀ, ਇਟਲੀ ਤੋਂ ਆਉਂਦਾ ਸੀ ਉਹ ਪੰਜਾਬੀ ਲੜਕਾ ਔਰ ਇਟਲੀ ਵਾਪਸ ਚਲਾ ਜਾਂਦਾ ਸੀ। ਇਹ ਜਿਹੜੇ ਮੋਟਰਸਾਈਕਲ ਨੇ ਇਹ ਪੁਲਿਸ ਨੇ ਇਹ ਵੀ ਪਕੜ ਲਏ ਨੇ, ਔਰ ਇਹਨਾਂ ਮੋਟਰਸਾਈਕਲਾਂ ਦੇ ਉੱਤੇ ਹੀ ਜਿਹੜਾ ਉਹ ਰਮਨਦੀਪ ਸਿੰਘ ਸੀਗਾ ਉਹ ਕਹਿੰਦਾ ਜੀ ਮੈਂ ਚਲਾਉਂਦਾ ਜ਼ਰੂਰ ਸੀਗਾ ਮੋਟਰਸਾਈਕਲ, ਲੇਕਿਨ ਮੈਂ ਸ਼ੂਟਿੰਗ ਨਹੀਂ ਦੀਵਾਰ ਦਾ ਸ਼ਾਮਿਲ ਨਹੀਂ ਹੋਇਆ, ਮੈਂ ਕੋਈ ਸ਼ੂਟਿੰਗ ਜਿਹੜਾ ਉਹ ਨਹੀਂ ਕਰਦਾ ਸੀਗਾ। ਇਹ ਰਮਨਦੀਪ ਸਿੰਘ ਦੇ ਬਿਆਨ ਨੇ। ਸੋ ਹੁਣ ਰਮਨਦੀਪ ਸਿੰਘ ਕਹਿੰਦਾ ਹੈ ਕਿ ਜੀ ਮੈਂ ਤਾਂ ਮੋਟਰਸਾਈਕਲ ਚਲਾਉਂਦਾ ਸੀ, ਪਰ ਮੇਰੇ ਜਿਹੜੇ ਪਿੱਛੇ ਬੰਦਾ ਬੈਠਾ ਹੁੰਦਾ ਸੀ ਉਹ ਇਟਲੀ ਤੋਂ ਆਉਂਦਾ ਸੀ, ਇਟਲੀ ਚਲਾ ਜਾਂਦਾ ਸੀ, ਇੱਕ ਉਹਦੇ ਟੈਟੂ ਜਿਹੜਾ ਉਹ ਸ਼ੇਰਾ ਦਾ ਸੀਗਾ। ਪੁਲਿਸ ਨੇ ਇਨਵੈਸਟੀਗੇਸ਼ਨ ਲਾਂਚ ਕੀਤੀ ਔਰ ਪੁਲਿਸ ਨੇ ਫਿਰ ਟਰੇਸ ਕੀਤਾ ਕਿ ਇਹ ਜਿਹੜਾ ਹਰਦੀਪ ਸਿੰਘ ਸ਼ੇਰਾ ਆ ਇਹ ਵਾਰਦਾਤ ਤੋਂ ਬਾਅਦ ਇਟਲੀ ਜਿਹੜਾ ਜੀ ਉਹ ਜਾਂਦਾ ਸੀਗਾ, ਔਰ ਫਿਰ ਉੱਥੋਂ ਫਿਰ ਇਟਲੀ ਤੋਂ ਵਾਪਸ ਆ ਜਾਂਦਾ ਸੀ। ਇਸ ਵਾਰੀ ਇੰਟਰਸਟਿੰਗ ਗੱਲ ਇਹ ਹੈ ਕਿ ਜਿਹੜੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ
ਇਹ ਕਿਰਾਏ ਦੇ ਘਰ 'ਚ ਰਹਿੰਦਾ ਸੀਗਾ। ਹੁਣ ਮਦਰ ਦਾ ਬਿਆਨ ਆ ਕਿ ਜੀ ਲੜਕਾ ਸਾਡਾ ਵਾਪਸ ਆਇਆ ਇਟਲੀ ਤੋਂ ਪੰਜਾਬ, ਲੇਕਿਨ ਲੜਕਾ ਘਰ ਨਹੀਂ ਆਇਆ, ਕਿਰਾਏ ਦੇ ਘਰ ਦੇ ਵਿੱਚ ਰਹਿੰਦਾ ਸੀ। ਮਦਰ ਦਾ ਕਹਿਣਾ ਕਿ ਸਾਨੂੰ ਤਾਂ ਪਤਾ ਹੀ ਨਹੀਂ ਵੀ ਇਹ ਕਦੋਂ ਅਰੈਸਟ ਹੋ ਗਿਆ, ਕਦੋਂ ਇੰਡੀਆ ਆਇਆ, ਕੀ ਕੁਛ ਇਹ ਕਰ ਰਿਹਾ, ਸਾਨੂੰ ਇਹਦੇ ਬਾਰੇ ਇਹਨਾਂ ਦੀ ਮਦਰ ਦਾ ਕਹਿਣਾ ਕਿ ਸਾਨੂੰ ਇਹਦੇ ਬਾਰੇ ਕੁਛ ਨਹੀਂ ਪਤਾ। ਪੁਲਿਸ ਨੇ ਇਹਨੂੰ ਹਰਦੀਪ ਸਿੰਘ ਸ਼ੇਰਾ ਨੂੰ, ਜੋ ਕਿ ਇੱਕ ਟ੍ਰੇਨਡ ਸ਼ਾਰਪ ਸ਼ੂਟਰ ਆ ਇਹ, ਔਰ ਇੱਕ ਤੁਸੀਂ ਵੀਡੀਓ 'ਚ ਦੇਖਿਆ ਹੋਣਾ ਕਿ ਦੋਨੋਂ ਹੱਥਾਂ ਦੇ ਨਾਲ ਇਹਨੇ ਜਿਹੜੀਆਂ ਗੋਲੀਆਂ ਨੇ ਉਹ ਵੀ ਚਲਾਉਂਦਾ ਤੋਂ ਨਜ਼ਰ ਆਏਗਾ। ਸੋ ਪੁਲਿਸ ਦੇ ਐਲੀਗੇਸ਼ਨ ਨੇ ਕਿ ਇਹ ਬੰਦਾ ਹਰਦੀਪ ਸਿੰਘ ਸ਼ੇਰਾ ਜਿਹੜਾ ਇਹਨੇ ਗੋਲੀਆਂ ਚਲਾਈਆਂ ਨੇ, ਇਹਨੇ ਇਸ ਕਾਰਵਾਈ ਨੂੰ ਜਿਹੜਾ ਉਹ ਅੰਜਾਮ ਦਿੱਤਾ ਹੈਗਾ। ਸੋ ਇਹ ਪੁਲਿਸ ਦਾ ਕਹਿਣਾ ਹੈਗਾ। ਇਹਨਾਂ ਨੂੰ ਫਤਿਹਗੜ੍ਹ ਸਾਹਿਬ ਦੀ ਇੱਕ ਜਿਹੜਾ ਜਿਮ ਸੀਗਾ, ਇਹਨਾਂ ਨੇ ਜਿਮ ਦੀ ਸਾਲ ਦੀ ਮੈਂਬਰਸ਼ਿਪ ਲੈ ਲਈ ਸੀਗੀ। ਸੋ ਜਿਮ ਤੋਂ ਜਿਹੜਾ ਉੱਥੋਂ ਹੀ ਪੁਲਿਸ ਨੇ ਇਹਨਾਂ ਨੂੰ ਤਰਦ ਬੋਚਿਆ, ਔਰ ਪੁਲਿਸ ਨੇ ਉੱਥੋਂ ਹੀ ਇਹਨਾਂ ਨੂੰ ਜਿਮ ਦੇ ਵਿੱਚੋਂ ਜਿਹੜਾ ਉਹ ਗ੍ਰਿਫਤਾਰ ਕਰ ਲਿਆ। ਸੋ ਇਹ ਰਮਨਦੀਪ ਸਿੰਘ, ਹਰਦੀਪ ਸਿੰਘ ਸ਼ੇਰਾ ਔਰ ਜਗਤਾਰ ਸਿੰਘ ਦੀ ਇਹ ਕਹਾਣੀ ਹੈ ਤਿੰਨਾਂ ਜਣਿਆਂ ਦੀ। ਇੱਕ ਹੋਰ ਸ਼ਖਸ ਨੇ ਜਿਹਨਾਂ ਜਿਹੜੇ ਕਿ ਉੱਦਾਂ ਜੰਮੂ ਦੇ ਰਹਿਣ ਵਾਲੇ ਨੇ, ਪਰ ਵੈਸੇ ਉਹ ਇੰਗਲੈਂਡ ਵੀ ਜਾਂਦੇ ਆਉਂਦੇ ਰਹੇ ਨੇ, ਉਹਨਾਂ ਨੂੰ ਵੀ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਜਿਹੜਾ ਗ੍ਰਿਫਤਾਰ ਕੀਤਾ ਹੋਇਆ। ਇਸ ਤੋਂ ਇਲਾਵਾ ਪੁਲਿਸ ਦਾ ਇਹ ਵੀ ਕਹਿਣਾ ਹੈਗਾ ਕਿ ਇੱਕ ਮਿਸਟਰ ਹਰਮਿੰਦਰ ਸਿੰਘ ਮਿੰਟੂ ਹੈਗੇ ਨੇ, ਮਿੰਟੂ ਜਿਹੜੇ ਕਿ ਖਾਲਿਸਤਾਨ ਕਮਾਂਡੋ ਫੋਰਸ ਦੇ, ਖਾਲਿਸਤਾਨ ਜਿੰਦਾਬਾਦ ਫੋਰਸ ਦੇ ਜਿਹੜੇ ਮੈਂਬਰ ਨੇ। ਸੋ ਪੁਲਿਸ ਦਾ ਕਹਿਣਾ ਹੈ ਕਿ ਜੀ ਉਹ ਵੀ ਇਹਦੇ ਵਿੱਚ ਸ਼ਾਮਿਲ ਸੀਗੇ, ਔਰ ਉਹ ਵੀ ਕਿਤੇ ਨਾ ਕਿਤੇ ਇਹਨਾਂ ਨੂੰ ਰੈਡੀਕਲਾਈਜ਼ ਕਰਦੇ ਸੀ, ਕਿਤੇ ਨਾ ਕਿਤੇ ਇਹਨਾਂ ਨੂੰ ਭੜਕਾਉਂਦੇ ਸੀਗੇ, ਜਿਹਦੇ ਕਾਰਨ ਕਿ ਇਹ ਸਾਰਾ ਮਾਮਲਾ ਪੁਲਿਸ ਇਹ ਸਾਰੇ ਬੰਦਿਆਂ ਦੇ ਆਪਸ ਦੇ ਵਿੱਚ ਤਾਰ ਜੋੜ ਰਹੀ ਹੈ। ਪੁਲਿਸ ਦਾ ਕਹਿਣਾ ਹੈ ਕਿ ਜਿਹੜੀ ਸਾਜਿਸ਼ ਕੀਤੀ ਜਾਂਦੀ ਹੈ ਬਾਹਰੋਂ ਵੀ ਕੀਤੀ ਜਾਂਦੀ ਹੈ, ਪੁਲਿਸ ਇਸ ਮਾਮਲੇ 'ਚ ISI ਦੇ ਉੱਤੇ ਵੀ ਇਲਜ਼ਾਮ ਜਿਹੜੀ ਹੈ ਉਹ ਲਗਾ ਰਹੀ ਹੈ। ਸੋ ਇਹ ਹੈਗਾ ਜੀ ਸਾਰਾ ਦਾ ਸਾਰਾ ਐਪੀਸੋਡ ਇਸ ਵੇਲੇ। ਉਬਰੋਏ ਸਾਹਿਬ, ਇਹ ਸਾਰੇ ਐਪੀਸੋਡ ਬਾਰੇ ਤੁਹਾਡੇ ਕੀ ਕਮੈਂਟਸ? ਬੜੀ ਇੰਟਰਸਟਿੰਗ ਸਟੋਰੀ ਹੈਗੀ ਹੈ ਯੁਧਵੀਰ ਜੀ। ਤੁਸੀਂ ਇਹ ਦੇਖੋ ਕਿ ਜਿਹੜੇ ਵੀ ਹਾਈ ਪ੍ਰੋਫਾਈਲ ਮਰਡਰਸ ਹੋਏ ਨਾ ਪੰਜਾਬ ਵਿੱਚ, ਐਜ਼ ਪਰ ਚੀਫ ਮਿਨਿਸਟਰ ਅਮਰਿੰਦਰ ਸਿੰਘ ਕਿ ਉਹ ਸੋਲਵ ਹੋ ਗਏ, ਐਂਡ ਐਜ਼ ਪਰ ਦ ਐਲੀਗੇਸ਼ਨਸ ਇਹ ਲੋਕ ਇਨਵੋਲਵ ਹੈਗੇ। ਮੇਰਾ ਪਹਿਲਾ ਕੁਐਸਚਨ ਇਹ ਹੈਗਾ ਕਿ ਕੀ ਅਮਰਿੰਦਰ ਸਿੰਘ ਨੂੰ ਪੁਲਿਸ ਦੇ ਨਾਲ ਬੈਠ ਕੇ ਇਹ ਬਿਆਨ ਦੇਣੇ ਚਾਹੀਦੇ ਸੀ? ਟਿਲ ਦ ਟਾਈਮ ਹੀ ਇਜ਼ ਪ੍ਰੀਟੀ ਸ਼ੋਰ ਦੈਟ ਜਿਹੜੇ ਵੀ ਸਬੂਤ ਹੈਗੇ ਇਨ ਪੁਲਿਸ ਦੇ ਕੋਲ, ਦੇ ਆਰ ਸੋ ਕ੍ਰੈਡੀਬਲ ਕਿ ਹੀ ਵਿਲ ਪੁੱਟ ਹਿਜ਼ ਨੈਕ ਆਊਟ ਐਂਡ ਸਿਟ ਇਨ ਦ ਇਨ ਦ ਇਨ ਦ ਕਾਨਫਰੰਸ ਐਂਡ ਸੇ ਵਾਟ ਹੀ ਹੈਜ਼ ਸੈਡ। ਅਤੇ ਕੀ ਪਰੂਫਸ, ਸੀਲ ਪਰੂਫ ਹੈਗੇ ਨੇ? ਕਿਉਂਕਿ ਤੁਹਾਨੂੰ ਪਤਾ ਹੈ 50% ਆਫ ਦਾ ਟਾਈਮ ਜਿਹੜੇ ਪੁਲਿਸ ਸਬੂਤ ਇਕੱਠੇ ਕਰਦੀ ਹੈ ਉਹ ਕੋਰਟ ਵਿੱਚ ਜਾ ਕੇ ਖਾਰਿਜ ਹੋ ਜਾਂਦੇ ਨੇ। ਅਤੇ ਕੁਐਸਚਨ ਬੜਾ ਇੰਪੋਰਟੈਂਟ ਹੋਏਗਾ ਕਿ ਵੈਦਰ ਹੀ ਸੀਨ ਦੋਜ਼ ਪਰੂਫਸ, ਕੀ ਉਹ ਇੰਨੇ ਕ੍ਰੈਡੀਬਲ ਪਰੂਫ ਹੈਗੇ ਨੇ। ਨਾਓ ਵਿਦ ਦੀਸ ਟੂ ਪੀਪਲ ਐਟਲੀਸਟ, ਜਗਤਾਰ ਸਿੰਘ ਐਂਡ ਹਰਦੀਪ, ਵਨ ਇਜ਼ ਅ UK ਨੈਸ਼ਨਲ ਐਂਡ ਵਨ ਇਜ਼ ਇਟਾਲੀਅਨ, ਅਤੇ ਫੋਰਨ ਆਫਿਸਰਸ ਆਫ ਦੀਸ ਕੰਟਰੀਜ਼ ਵਿਲ ਆਲਸੋ ਗੈਟ ਇਨਵੋਲਵ। ਤੁਸੀਂ ਦੇਖੋ ਵੋਇਸਿਸ UK ਵਿੱਚ ਤਾਂ ਉੱਠਣੀ ਸ਼ੁਰੂ ਹੋ ਹੀ ਗਈਆਂ। 10 ਦੇਸੀ ਨੇ ਵੀ ਲੈਟਰ ਲਿਖ ਦਿੱਤੀ ਹੈਗੀ ਹੈ UK ਦੇ ਇੰਡੀਅਨ ਹਾਈ ਕਮਿਸ਼ਨਰ ਨੂੰ, ਪ੍ਰੀਤ ਕੌਰ ਗਿੱਲ ਉਹਨਾਂ ਨੇ ਵੀ ਆਪਣੀ ਵੋਇਸ ਇਸ਼ੂ ਕਰ ਦਿੱਤੀ ਹੈਗੀ ਹੈ, ਅਤੇ ਮਾਰਟਿਨ ਡੁਕਾਰਥੀ ਜਿੱਥੇ ਰਹਿੰਦੇ ਹੈਗੇ ਨੇ, ਜਿਸ ਕੋਨਸਟੀਚੁਐਂਸੀ ਦੇ ਉੱਥੇ MP ਹੈਗੇ ਨੇ ਉੱਥੇ ਦੇ, ਉਹਨਾਂ ਨੇ ਵੀ ਬ੍ਰਿਟਿਸ਼ ਫੋਰਨ ਸੈਕਟਰੀ ਦੇ ਨਾਲ ਇਹਦੇ ਬਾਰੇ ਵਿੱਚ ਗੱਲ ਕੀਤੀ ਹੈਗੀ ਹੈ। ਅਤੇ ਇਟ ਇਜ਼ ਇੰਪੋਰਟੈਂਟ ਟੂ ਸੀ ਕਿ ਇੱਕ ਫੈਕਟ ਹੈਗਾ ਕਿ ਠੀਕ ਹੈ ਇੰਡੀਆ ਦੇ ਬਾਹਰ ਕਈ ਲੋਕ ਹੈਗੇ ਨੇ ਜਿਹੜੇ ਐਂਟੀ ਸਬਵਰਟਿਵ ਐਕਟੀਵਿਟੀਜ਼ ਵਿੱਚ ਇਨਵੋਲਵ ਹੁੰਦੇ ਹੈਗੇ ਨੇ, ਬਟ ਵੈਦਰ ਦੀਜ਼ 4 ਪੀਪਲ ਆਰ ਲਿੰਕ ਟੂ ਦੀਜ਼ ਮਰਡਰਸ, ਵੈਦਰ ਦੇ ਹੈਵ ਕ੍ਰੈਡੀਬਲ ਪਰੂਫ ਆਫ ਦੀਜ਼ 4 ਪੀਪਲ ਦੈਟ ਦੇ ਨੋ ਈਚ ਅਦਰ ਐਂਡ ਦੇ ਆਰ ਇਨਵੋਲਵ, ਵੈਦਰ ਦੇ ਵਰ ਚੈਟਿੰਗ ਇਨ ਦ ਕਲੋਜ਼ ਗਰੁੱਪਸ, ਕਿਉਂਕਿ ਉਹਨਾਂ ਨੇ ਪੁਲਿਸ ਨੇ ਇਹ ਤਾਂ ਕਹਿ ਦਿੱਤਾ ਹੈ ਕਿ ਸਿਮਿਲਰ ਟਾਈਪ ਆਫ ਵੈਪਨ ਵਾਜ਼ ਯੂਜ਼ਡ ਇਨ ਆਲ ਮਰਡਰਸ, ਅਤੇ ਹੋਰ ਕੀ ਪਰੂਫ ਹੈਗਾ? ਇਹ ਤਾਂ ਸਾਰਾ ਕੋਰਟ ਵਿੱਚ ਹੀ ਜਾ ਕੇ ਪਤਾ ਚੱਲੇਗਾ, ਬਟ ਫੋਰ ਦ ਟਾਈਮ ਬੀਂਗਸ ਦੇ ਆਰ ਔਨ ਪੁਲਿਸ ਰਿਮਾਂਡ। ਐਂਡ ਜਿਹੜਾ ਮੈਂ ਸੋਚਦਾ ਹਾਂ ਕਿ ਅਗਰ ਅਮਰਿੰਦਰ ਸਿੰਘ ਨੇ ਕਾਨਫਰੰਸ ਵਿੱਚ ਬੈਠ ਕੇ ਇਹ ਗੱਲ ਕੀਤੀ ਹੈਗੀ ਹੈ, ਅਤੇ ਮੇ ਬੀ ਦੇਰ ਆਰ ਸਰਟਨ ਪਰੂਫਸ ਵਿੱਚ ਆਰ ਕ੍ਰੈਡੀਬਲ ਇਨ ਨੇਚਰ ਦੈਟ ਹੀ ਵੁੱਡ ਪੁੱਟ ਹਿਜ਼ ਨੈਕ ਆਊਟ। ਕਿਉਂਕਿ ਅਗਰ ਕੱਲ੍ਹ ਇਹ ਕੇਸ ਖਾਰਜ ਹੋ ਗਿਆ ਕੋਰਟ ਵਿੱਚ, ਅਤੇ ਪੁਲਿਸ ਤਾਂ ਫਿਰ ਵੀ ਬਾਹਰ ਨਿਕਲ ਜਾਏਗੀ। ਆਈ ਮੀਨ ਇਟਸ ਈਜ਼ੀ ਫੋਰ ਪੁਲਿਸ ਟੂ ਸੇ ਦੈਟ ਵੀ ਡਿਪੈਂਡਡ ਔਨ ਸਮ ਐਵੀਡੈਂਸ ਔਰ ਸਮਥਿੰਗ, ਬਟ ਫੋਰ ਅ ਚੀਫ ਮਿਨਿਸਟਰ ਟੂ ਪੁੱਟ ਹਿਜ਼ ਨੈਕ ਆਊਟ ਐਂਡ ਸੇ ਦੈਟ ਦੀਜ਼ ਆਰ ਦ ਪੀਪਲ ਹੂ ਆਰ ਇਨਵੋਲਵਡ, ਟਾਈਮ ਵਿਲ ਟੈਲ। ਬਿਲਕੁਲ ਜੀ, ਔਰ ਮੇਰੇ ਖਿਆਲ ਦੇ ਨਾਲ ਇੱਕ ਹੋਰ ਚੀਜ਼ ਬੜੀ ਇੱਥੇ ਇੰਪੋਰਟੈਂਟ ਹੈ, ਜਿਸ ਤਰ੍ਹਾਂ ਤੁਸੀਂ ਗੱਲ ਕਰ ਹੀ ਰਹੇ ਸੀਗੇ ਕਿ ਕੱਲ੍ਹ ਨੂੰ ਇਹ ਦਿੱਕਤ ਨਾ ਆ ਜਾਏ ਖੁਦ ਕੈਪਟਨ ਅਮਰਿੰਦਰ ਸਿੰਘ ਹੋਣਾ ਲਈ, ਬਟ ਐਨੀਵੇਜ਼ ਉਹ ਕਾਫੀ ਕੌਨਫੀਡੈਂਟ ਨਜ਼ਰ ਆ ਰਹੇ ਸੀ। ਕੈਪਟਨ ਅਮਰਿੰਦਰ ਸਿੰਘ ਵਾਜ਼ ਸੀਮਿੰਗਲੀ ਕੁਆਇਟ ਕੌਨਫੀਡੈਂਟ, ਔਰ ਉਹਨਾਂ ਦੇ ਨਾਲ ਉੱਥੇ ਉਹਨਾਂ ਦੇ ਮੀਡੀਆ ਐਡਵਾਈਜ਼ਰਸ ਵੀ ਬੈਠੇ ਸੀਗੇ, ਪੰਜਾਬ ਪੁਲਿਸ ਦੇ DG ਵੀ ਬੈਠੇ ਸੀਗੇ ਇਸ ਪ੍ਰੈਸ ਕਾਨਫਰੰਸ ਦੇ ਦਰਮਿਆਨ। ਦੇਖਦੇ ਹਾਂ ਸਾਡੇ ਅਗਲੇ ਕਾਲਰ ਕੀ ਕਹਿਣਾ ਚਾਹੁੰਦੇ ਨੇ। ਜੀ ਚੈਨਲ ਵਾਈ 'ਤੇ ਤੁਹਾਡਾ ਸਵਾਗਤ ਹੈ। ਹੈਲੋ, ਸੱਤਵੀਂ ਕਲਾਸ ਵਿੱਚ ਆ,
ਆਪਣਾ ਟੀਵੀ ਲਾਈਵ ਮੈਂ ਦੇਖ ਰਿਹਾ ਸੀਗਾ, ਸਡਨਲੀ ਮੈਂ ਕੰਮ ਤੋਂ ਆਇਆ ਸੀ ਲੇਟ, ਕਿਉਂਕਿ ਆਪਣੇ ਤੁਹਾਨੂੰ ਪਤਾ ਹੈ ਬ੍ਰੈਂਪਟਨ ਸਿਟੀ ਸਰ ਬਹੁਤ ਹੀ ਆਉਂਦੀ ਹੈ ਨਾ ਜੀ ਸਰ, ਬਹੁਤ ਹੀ ਬਰੀਫ ਦੇ ਵਿੱਚ, ਬਹੁਤ ਹੀ ਬਰੀਫ ਦੇ ਵਿੱਚ ਕਹਿ ਰਿਹਾ ਬਈ ਮੈਂ ਹੁਣੇ ਆਪਣੇ ਬੇਟਾ, ਮੈਂ ਤਾਂ ਦੇਖ ਰਿਹਾ ਟੀਵੀ ਤੁਹਾਡਾ, ਆਈ ਐਮ ਯੂਅਰ ਫੈਨ, ਪਰ ਮੇਰਾ ਬੇਟਾ ਮਤਲਬ ਕਲਾਸ ਤੋਂ ਆਇਆ ਸੀਗਾ, ਉਹ ਆ ਕੇ ਮੇਰੇ ਨਾਲ ਬੈਠਾ, ਉਹ ਮੈਨੂੰ ਪੁੱਛ ਰਿਹਾ ਵਾ ਬਈ ਸਰ ਜੀ ਕਿਸ ਟੋਪਿਕ ਤੇ ਗੱਲ ਹੋ ਰਹੀ ਹੈ। ਮੈਂ ਕਿਹਾ ਸਰ ਜੀ ਉਹਨੂੰ ਮੈਂ ਕਿਹਾ ਮੈਂ ਠੀਕ ਦੱਸਾਂ ਉਹਨੂੰ ਸਰ ਜੀ, ਉਹ ਇੱਥੇ ਸੈਵਨ ਗ੍ਰੇਡ ਚ ਪੜ੍ਹ ਰਿਹਾ ਹੁਣ। ਠੀਕ ਆ, ਤੁਹਾਨੂੰ ਲੱਗਦਾ ਨੀ ਪਾਸਵਰਡ ਆਪਣੇ ਇੱਥੇ ਦੇ ਵਿਸ਼ੇ ਬਾਰੇ ਬਈ ਗੱਲ ਕਰਨੀ ਚਾਹੀਦੀ, ਬੈਟਰ ਦੈਨ ਇੰਡੀਆ ਲਿਵ ਇਨ ਦੈਟ। ਠੀਕ ਹੈ ਜੀ, ਬਹੁਤ ਸ਼ੁਕਰੀਆ ਜੀ, ਥੈਂਕ ਯੂ। ਮੈਂ ਤੁਹਾਨੂੰ ਇਹਦਾ ਰੀਜ਼ਨ ਦੱਸਦਾ ਹਾਂ ਕਿ ਜਿਹੜੇ ਅੱਜ ਅਸੀਂ ਤੁਹਾਨੂੰ ਟੌਪਿਕਸ ਵੀ ਕਵਰ ਕਰ ਰਹੇ ਹਾਂ ਇਹ ਬਿਲਕੁਲ ਬਾਹਰਲੇ ਮੁਲਕਾਂ ਦੇ ਨਾਲ ਵੀ ਰਿਲੇਟਡ ਨੇ, ਔਰ ਕਿਉਂਕਿ ਅਸੀਂ ਇਹੀ ਗੱਲ ਅੱਜ ਵੱਡਾ ਸਵਾਲ ਅੱਜ ਅਸੀਂ ਇਹੀ ਖੜਾ ਕਰ ਰਹੇ ਹਾਂ ਕਿ ਜੇ ਤੁਹਾਨੂੰ ਹੁਣ ਮੈਂ ਬੈਕਗਰਾਊਂਡ ਦੇ ਵਿੱਚ ਇੱਕ ਲੜਕੇ ਦੀ ਤਸਵੀਰ ਦਿਖਾ ਰਿਹਾ ਹਾਂ, ਮਿਸਟਰ ਸ਼ੇਰਾ ਹਰਦੀਪ, ਜਿਹੜਾ ਹੁਣ ਤੁਸੀਂ ਤਸਵੀਰ ਇਸ ਵੇਲੇ ਦੇਖ ਰਹੇ ਹੋ ਇਹ ਹਰਦੀਪ ਸਿੰਘ ਸ਼ੇਰਾ, ਇਹ ਲੜਕਾ ਇਟਲੀ ਦੇ ਵਿੱਚ ਸੀਗਾ, ਯੰਗ ਨੌਜਵਾਨ ਲੜਕਾ ਜਿਹੜਾ ਇਟਲੀ ਦੇ ਵਿੱਚ ਹੈ ਉਹ ਪੰਜਾਬ ਦੇ ਵਿੱਚ ਕਿਉਂ ਗਿਆ, ਪਕੜਿਆ ਤਾਂ ਗਿਆ, ਗ੍ਰਿਫਤਾਰ ਤਾਂ ਹੋ ਗਿਆ, ਹੁਣ ਉਹ ਇਨਵੋਲਵਡ ਹੈ ਨਹੀਂ ਇਨਵੋਲਵਡ ਹੈ ਉਹ ਤਾਂ ਫੈਸਲਾ ਖੈਰ ਅਦਾਲਤ ਕਰੇਗੀ, ਉਹ ਤਾਂ ਆਉਣ ਵਾਲੇ ਟਾਈਮ 'ਚ ਪਤਾ ਲੱਗੇਗਾ, ਲੇਕਿਨ ਇੱਕ ਇਟਲੀ ਦੇ ਵਿੱਚ ਬੈਠਾ ਜਿਹੜਾ ਯੰਗ ਨੌਜਵਾਨ ਹੈ ਉਹ ਇੰਡੀਆ ਦੇ ਵਿੱਚ ਕਿਉਂ ਗਿਆ, ਕਿਉਂ ਗ੍ਰਿਫਤਾਰ ਹੋਇਆ, ਅੱਜ ਅਸੀਂ ਉਹਦੀ ਜਿਹੜੀ ਇੰਪੋਰਟੈਂਟ ਰਿਪੋਰਟ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪੁਆਇੰਟ ਨੰਬਰ 1, ਪੁਆਇੰਟ ਨੰਬਰ 2 ਇਹ ਹੈਗਾ ਕਿ ਹੁਣ ਜਿਹੜੀ ਅਗਲੀ ਤਸਵੀਰ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਜਗਤਾਰ ਸਿੰਘ ਉਹਨਾਂ ਦੀ, ਜਗਤਾਰ ਸਿੰਘ ਜੋਹਲ, ਇਹ ਲੜਕਾ ਇੰਡੀਆ ਜਾਂਦਾ, ਇਹਦਾ ਵਿਆਹ ਉੱਥੇ ਹੁੰਦਾ ਹੈ 18 ਅਕਤੂਬਰ ਨੂੰ, 2 ਹਫ਼ਤਿਆਂ ਬਾਅਦ ਹੀ ਲਗਭਗ ਇਹਨੂੰ ਵੀ ਗ੍ਰਿਫਤਾਰ ਕਰ ਲੈਂਦੀ ਹੈ ਪੁਲਿਸ। ਠੀਕ ਆ, ਔਰ ਇਹਦੇ ਉੱਤੇ ਵੀ ਬੜੇ ਸੀਰੀਅਸ ਚਾਰਜਸ ਨੇ, ਔਰ ਇਹ ਜਗਤਾਰ ਸਿੰਘ ਜੋਹਲ ਇੰਗਲੈਂਡ ਦੇ ਵਿੱਚ ਜੰਮਿਆ, ਇੰਗਲੈਂਡ 'ਚ ਪਲਿਆ, ਉੱਥੇ 31 ਸਾਲ ਦੀ ਉਮਰ ਹੈਗੀ ਹੈ, ਔਰ ਇਹ ਮੇਰਾ ਨਹੀਂ ਖਿਆਲ ਕਿ ਇਹ ਪੰਜਾਬ ਦੀ ਸਿਆਸਤ ਦੇ ਬਾਰੇ ਵੀ ਬਹੁਤ ਚੰਗੀ ਤਰ੍ਹਾਂ ਕੋਈ ਜਾਣਦਾ ਹੈ, ਕਿਆ ਇਹ ਉਹਨਾਂ ਲੀਡਰਸ ਦੀ ਕਿਲਿੰਗਸ ਦੇ ਵਿੱਚ ਹੈਗਾ ਨਹੀਂ ਹੈਗਾ, ਇਹਦਾ ਫੈਸਲਾ ਵੀ ਅਦਾਲਤ ਕਰੇਗੀ, ਲੇਕਿਨ ਅੱਜ ਇਹ ਲੜਕਾ ਗ੍ਰਿਫਤਾਰ ਹੋ ਗਿਆ। ਅੱਜ ਆਈ ਥਿੰਕ ਇਹਦੇ ਪਰਿਵਾਰ ਵਾਸਤੇ ਟ੍ਰਬਲ ਹੈ, ਲੜਕੀ ਜਿਸ ਨਾਲ ਇਹਦਾ ਵਿਆਹ ਹੋਇਆ ਉਸ ਲੜਕੀ ਦੇ ਪਰਿਵਾਰ ਵਾਲੇ ਲੋਕ ਵੀ ਇਸ ਵੇਲੇ ਬਹੁਤ ਜ਼ਿਆਦਾ ਪਰੇਸ਼ਾਨ ਨੇ, ਇਹ ਲੜਕੇ ਦੇ ਪਰਿਵਾਰ ਦੇ ਲੋਕ ਵੀ ਖੁਦ 'ਤੇ ਪਰੇਸ਼ਾਨ ਵਿਚਾਰਾ ਹੋਏਗਾ ਹੀ ਹੋਏਗਾ। ਸੋ ਕਿਉਂ ਹੋ ਰਿਹਾ ਹੈ, ਕੀ ਕਾਰਨ ਹੈ ਕਿ ਅੱਜ ਜੇ ਇਟਲੀ ਤੋਂ ਲੜਕਾ ਜਾ ਰਿਹਾ ਹੈ ਉਹਦੀ ਗ੍ਰਿਫਤਾਰੀ ਹੋ ਰਹੀ ਹੈ, ਇੰਗਲੈਂਡ ਤੋਂ ਦੋ ਲੜਕੇ ਜਾ ਰਹੇ ਉਹਨਾਂ ਦੀ ਗ੍ਰਿਫਤਾਰੀ ਹੋ ਰਹੀ ਹੈ, ਇਹ ਲੜਕਾ ਜੰਮਿਆ ਪਲਿਆ ਇੰਗਲੈਂਡ ਦੇ ਵਿੱਚ, ਇਹਦਾ ਪੰਜਾਬ ਦੇ ਨਾਲ ਕਿੰਨਾ ਕੁ ਉੱਥੇ ਦੀ ਰਾਜਨੀਤੀ ਦਾ ਇਹਦੇ ਨਾਲ ਸੰਬੰਧ ਹੈ, ਕਿਉਂ ਗਿਆ ਇੱਥੇ, ਦੈਟ ਇਜ਼ ਅ ਕੁਸ਼ਚਨ ਦੈਟ ਵੀ ਆਰ ਆਸਕਿੰਗ। ਸੋ ਮੇਰੇ ਖਿਆਲ ਨਾਲ ਤੁਹਾਡੇ ਜਿਹੜੇ ਸਵਾਲ ਦਾ ਜਵਾਬ ਹੈ ਕਿ ਜੇ ਕੋਈ ਬੱਚੇ ਯੰਗਸਟਰ ਪੁੱਛ ਰਹੇ ਨੇ ਤਾਂ ਬਿਲਕੁਲ ਤੁਸੀਂ ਯੰਗ ਬੱਚਿਆਂ ਨੂੰ ਦੱਸ ਸਕਦੇ ਹੋ ਆਪਣੇ ਅੰਦਾਜ਼ ਦੇ ਨਾਲ, ਉਹਨਾਂ ਨੂੰ ਦੱਸੋ ਕਿ ਕੀ ਅਸੀਂ ਕਰਨਾ, ਔਰ ਜੋ ਤੁਸੀਂ ਅਖੀਰ ਦੇ ਵਿੱਚ ਗੱਲ ਕਹੀ ਆ ਕਿ ਅਸੀਂ ਇੱਥੇ ਦੇ ਜਿਹੜੇ ਟੌਪਿਕਸ ਨੇ, ਇੱਥੇ ਦੇ ਜਿਹੜੇ ਮੁੱਦੇ ਆ ਉਹਨਾਂ ਬਾਰੇ ਜ਼ਿਆਦਾ ਗੱਲ ਕਰੀਏ, ਬਿਲਕੁਲ ਜੇ ਅਸੀਂ ਉਹਨਾਂ ਬਾਰੇ ਗੱਲ ਕਰਦੇ ਹਾਂ, ਮੇਰੇ ਖਿਆਲ ਦੇ ਨਾਲ ਜੇ ਤੁਸੀਂ ਚੈਨਲ ਵਾਈ ਲਗਾਤਾਰ ਦੇਖਦੇ ਹੋ ਤਾਂ ਸਾਡੇ ਇੱਥੇ ਮੇਅਰ ਹੁਣੇ ਆਏ ਸੀਗੇ, ਇਸੇ ਹਫ਼ਤੇ ਸਾਡੇ ਮੈਡਮ ਮੇਅਰ ਆਏ ਸੀਗੇ, 1.5 ਘੰਟਾ ਉਹਨਾਂ ਦੇ ਨਾਲ ਅਸੀਂ ਬ੍ਰੈਂਪਟਨ ਦੇ ਬਾਰੇ ਗੱਲਬਾਤ ਕੀਤੀ, ਸਾਡੇ ਇੱਥੇ ਦੇ ਡਿਫੈਂਸ ਮਿਨਿਸਟਰ ਹਰਜੀਤ ਸੱਜਣ ਉਹਨਾਂ ਦੇ ਨਾਲ ਅਸੀਂ ਰੀਸੈਂਟਲੀ ਬੜੀ ਡਿਟੇਲ ਦੇ ਵਿੱਚ ਗੱਲਬਾਤ ਕੀਤੀ, ਸਾਡੇ ਟਰਾਂਸਪੋਰਟ ਮਿਨਿਸਟਰ ਮਾਰਕ ਕਾਰਨੋ ਇੰਡੀਆ ਗਏ ਨੇ, ਉਹਨਾਂ ਦੇ ਨਾਲ ਅਸੀਂ ਡਿਟੇਲ 'ਚ ਗੱਲਬਾਤ ਕੀਤੀ, ਨਵਦੀਪ ਬੈਂਸ ਉਹਨਾਂ ਦੇ ਨਾਲ ਅਸੀਂ ਕੱਲ੍ਹ ਗੱਲਬਾਤ ਕਰਨ ਜਾ ਰਹੇ ਹਾਂ, ਤੁਹਾਨੂੰ ਪ੍ਰੋਗਰਾਮ ਦੇ ਵਿੱਚ ਗੱਲਬਾਤ ਮਿਲੇਗੀ, ਸਾਡੇ ਇੱਥੇ ਦੇ ਫਾਈਨੈਂਸ ਮਿਨਿਸਟਰ ਚਾਰਲ ਸੂਜ਼ਾ, ਜਿਹੜੀ ਇਕਨੋਮਿਕ ਅਪਡੇਟ ਆ ਉਹਨਾਂ ਦੇ ਨਾਲ ਅਸੀਂ ਇੰਟਰਵਿਊ ਕੀਤਾ, ਉਹ ਤੁਸੀਂ ਚੈਨਲ ਵਾਈ ਦੇ ਉੱਤੇ ਦੇਖੋਗੇ। ਸੋ ਇੱਥੇ ਦੇ ਤਕਰੀਬਨ ਡਿਫਰੈਂਟ ਲੀਡਰਸ ਦੇ ਨਾਲ ਅਸੀਂ ਲਗਾਤਾਰ ਗੱਲਬਾਤ ਕਰਦੇ ਹਾਂ, ਇਸੇ ਸੈਟਰਡੇ 2 ਜਾਂ 3 ਦਿਨ ਪਹਿਲਾਂ ਤੁਸੀਂ ਸਾਡੇ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਐਂਡਰੂ ਸ਼ੇਰ ਹੋਣਾ ਦਾ ਇੰਟਰਵਿਊ ਇੱਥੇ ਸਾਡੇ ਚੈਨਲ 'ਤੇ ਦੇਖਿਆ ਹੋਣਾ, ਇਮੀਗ੍ਰੇਸ਼ਨ ਮਿਨਿਸਟਰ ਦਾ ਅਸੀਂ ਇੰਟਰਵਿਊ ਹਜੇ ਪਿਛਲੇ ਹਫ਼ਤੇ ਹੀ ਕੀਤਾ ਹੈਗਾ ਸਾਡੇ ਇਮੀਗ੍ਰੇਸ਼ਨ ਮਿਨਿਸਟਰ ਅਹਿਮਦ ਹੁਸੈਨ ਹੋਣਾ ਦਾ। ਸੋ ਹਰੇਕ ਲੀਡਰ ਪ੍ਰੋਵਿੰਸ਼ੀਅਲ ਫੈਡਰਲ ਜਾਂ ਫਿਰ ਸਾਡੇ ਇੱਥੇ ਮਿਊਨਿਸਪਲ ਤਕਰੀਬਨ ਡਿਫਰੈਂਟ ਲੀਡਰਸ ਦੇ ਅਸੀਂ ਲਗਾਤਾਰ ਇੱਥੇ ਪ੍ਰੋਗਰਾਮ ਕਰਦੇ ਰਹਿੰਦੇ ਹਾਂ, ਲੇਕਿਨ ਇਹ ਜਿਹੜਾ ਮੁੱਦਾ ਹੈ ਇਹ ਵੀ ਸਾਡੇ ਲਈ ਡਿਸਕਸ ਕਰਨਾ ਬੜਾ ਉਨਾ ਹੀ ਜ਼ਰੂਰੀ ਹੈ, ਕਿਉਂਕਿ ਸਵਾਲ ਜੋ ਅਸੀਂ ਇੱਥੇ ਖੜਾ ਕਰ ਰਹੇ ਹਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਉਹ ਇਹ ਹੈ ਕਿ ਜਿਹੜੇ ਯੂਥ ਨੇ, ਜਿਹੜੇ ਯੰਗਸਟਰਸ ਨੇ, ਕੀ ਕਾਰਨ ਹੈ ਇੰਡੀਆ ਕਿਉਂ ਜਾ ਗਏ ਨੇ, ਔਰ ਅੱਜ ਇਹਨਾਂ ਨੂੰ ਉੱਥੇ ਗ੍ਰਿਫਤਾਰੀ ਇਹਨਾਂ ਦੀ ਹੋਈ ਹੈ, ਸਹੀ ਆ ਗਲਤ ਹੈ ਇਹਦਾ ਫੈਸਲਾ ਕੱਲ੍ਹ ਹੋਏਗਾ। ਜੀ ਓਬਰਾਏ ਸਾਹਿਬ ਕੀ ਕਹਿਣਾ ਚਾਹੋਗੇ? ਠੀਕ ਹੈ ਯੁਧਵੀਰ ਜੀ, ਕਿਉਂਕਿ ਜਿੱਥੇ ਤੁਸੀਂ ਪੈਦਾ ਹੋਏ ਹੁੰਦੇ ਆ ਨਾ ਉੱਥੇ ਉਸ ਕੰਟਰੀ ਦਾ ਇੰਟਰਸਟ ਰਹਿੰਦਾ ਹੀ ਰਹਿੰਦਾ, ਬੇਸ਼ੱਕ ਤੁਸੀਂ ਕਿੱਥੇ ਵੀ ਆ ਜਾਓ, ਬਾਕੀ ਜਿੱਥੇ ਜੰਮੇ ਪਲੇ ਹੋਏ ਹੋ ਉਹ ਕੰਟਰੀ ਤੁਹਾਡੇ ਦਿਲ ਵਿੱਚ ਹਰਕਤ ਰਹਿੰਦੀ ਰਹਿੰਦੀ ਹੈ। ਬਟ ਆਲਸੋ ਇਹ ਇੰਪੋਰਟੈਂਟ ਮੁੱਦਾ ਵੀ ਹੈਗਾ, ਐਂਡ ਜਿਹੜਾ ਅਸਾਂ ਸਾਡਾ ਪਲੈਟਫਾਰਮ ਹੈਗਾ ਇਹ ਵਰਲਡ ਵਿਊ ਦਾ ਪਲੈਟਫਾਰਮ ਹੈਗਾ, ਅਸੀਂ ਏਸ਼ੀਆਨ ਦੀ ਗੱਲ ਕੀਤੀ, ਉੱਥੇ ਕੈਨੇਡਾ ਵੀ ਸੀ, ਉੱਥੇ ਕੈਨੇਡਾ ਦੀ ਗੱਲ ਵੀ ਅਸੀਂ ਕੀਤੀ ਹੈਗੀ ਹੈ। ਅਤੇ ਬੱਚਿਆਂ ਨੂੰ ਸਿਰਫ ਆਪਣੀ ਕੰਟਰੀ ਦੀ ਹੀ ਇਨਫੋਰਮੇਸ਼ਨ ਨਹੀਂ ਹੋਣੀ ਚਾਹੀਦੀ ਹੈ, ਵਰਲਡ ਵਿਊ ਦੀ ਇਨਫੋਰਮੇਸ਼ਨ ਹੋਣੀ ਚਾਹੀਦੀ ਹੈ। ਨਾਓ ਦੇ ਆਰ ਗਰੋਇੰਗ ਇਫ ਹੀਜ਼ ਯੰਗ ਕਿਡ, ਤੁਸੀਂ ਜਿਸ ਤਰ੍ਹਾਂ ਕਹਿ ਰਹੇ ਸੀ ਕਿ 7ਵੀਂ ਕਲਾਸ ਵਿੱਚ ਹੈਗਾ, ਅਤੇ ਸਿਰਫ ਕੈਨੇਡਾ ਦੀ ਹੀ ਨੌਲੇਜ ਨਹੀਂ ਹੋਣੀ ਚਾਹੀਦੀ ਹੈ, ਵਰਲਡ ਵਿੱਚ ਵੀ ਕੀ ਹੋ ਰਿਹਾ ਔਨ ਡਿਫਰੈਂਟ ਇਸ਼ੂਜ਼, ਉਹਦੀ ਨੌਲੇਜ ਵੀ ਹੋਣੀ ਚਾਹੀਦੀ ਹੈ। ਇਫ ਦੇ ਆਰ ਨੋਟ ਇੰਟਰਸਟਡ ਬੀਇੰਗ ਪੇਰੈਂਟਸ, ਤੁਹਾਨੂੰ ਉਹਨਾਂ ਨੂੰ ਇਹ ਨੌਲੇਜ ਦੇਣੀ ਚਾਹੀਦੀ ਹੈ ਕਿ ਵਰਲਡ ਵਿੱਚ ਕੀ ਹੋ ਰਿਹਾ ਉਹਦੀ ਵੀ ਜਾਣਕਾਰੀ ਰੱਖੋ।
ਠੀਕ ਹੈ ਜੀ। ਔਰ ਜਿਹੜੀ ਅਸੀਂ ਪਹਿਲਾਂ ਗੱਲ ਕਰ ਹੀ ਰਹੇ ਸੀਗੇ ਕਿ ਇਹਨਾਂ ਦੇ ਖਿਲਾਫ਼ ਜੋ ਵੀ ਕੋਈ ਫੈਸਲੇ ਆਉਣਗੇ ਉਹ ਤਾਂ ਖੈਰ ਅਦਾਲਤੀ ਫੈਸਲੇ ਹੋਣਗੇ, ਪਰ ਇਸ ਟਾਈਮ ਜਿਹੜੇ ਇਹਨਾਂ ਦੇ ਫਰੈਂਡਸ ਨੇ, ਰਿਲੇਟਿਵਸ ਨੇ, ਇਹਨਾਂ ਦੇ ਪਰਿਵਾਰ ਦੇ ਜਿਹੜੇ ਲੋਕ ਨੇ, ਰਿਸ਼ਤੇਦਾਰ ਨੇ, ਉਹ ਬਹੁਤ ਜ਼ਿਆਦਾ ਇਸ ਵੇਲੇ ਪਰੇਸ਼ਾਨ ਨੇ। ਸੋ ਮੇਰੇ ਖਿਆਲ ਦੇ ਨਾਲ ਜਿਹੜੀ ਤੁਸੀਂ ਵੀ ਹੁਣੇ ਗੱਲ ਕੀਤੀ ਹੈਗੀ ਕਿ ਯੈਸ ਸਾਨੂੰ ਫੋਕਸ ਇੱਥੇ ਦੇ ਜਿਹੜੇ ਇਸ਼ੂਜ਼ ਨੇ ਉਹਨਾਂ ਦੇ ਉੱਤੇ ਡੈਫੀਨੇਟਲੀ ਜ਼ਿਆਦਾ ਕਰਨਾ ਚਾਹੀਦਾ, ਪਰ ਇਹ ਸਾਡੀ ਕਿਤੇ ਨਾ ਕਿਤੇ ਜਿਹੜੀ ਸਾਡੀ ਲੀਡਰਸ਼ਿਪ ਹੈ ਉਹਨੂੰ ਵੀ ਜ਼ਰੂਰ ਸਮਝਣਾ ਪਏਗਾ ਕਿ ਅਸੀਂ ਇੱਥੇ ਦੇ ਜਿਹੜੇ ਇਸ਼ੂਜ਼ ਨੇ ਉੱਤੇ ਫੋਕਸ ਕਰੀਏ ਜਾਂ ਉੱਥੇ ਜਾ ਕੇ ਉਹ ਇਸ਼ੂਜ਼ ਨੂੰ ਜ਼ਿਆਦਾ ਫੋਕਸ ਕਰੀਏ ਜਿਹਦੇ ਨਾਲ ਸਾਨੂੰ ਫਾਇਦਾ ਹੈ। ਜਿਸ ਤਰ੍ਹਾਂ ਸਾਡੇ ਹੁਣ ਇਸ ਵੇਲੇ ਜਿਹੜੀ ਇੱਕ ਡੈਲੀਗੇਸ਼ਨ ਇਸ ਵੇਲੇ ਇੰਡੀਆ ਗਈ ਹੋਈ ਹੈ, ਸਾਡੇ 3 ਕੈਬਨਿਟ ਮਿਨਿਸਟਰ ਗਏ ਨੇ, ਵਾਟ ਆਰ ਦੇ ਡੂਇੰਗ ਦੇ ਰਹੇ ਨੇ ਇੰਡੀਆ, ਸਾਡੇ 3 ਜਿਹੜੇ ਕੈਬਨਿਟ ਮਿਨਿਸਟਰ ਨੇ ਇੰਡੀਆ ਕਿਉਂ ਗਏ ਨੇ, ਸਾਡੇ ਇੱਕ ਮੈਂਬਰ ਪਾਰਲੀਮੈਂਟ ਵੀ ਨਾਲ ਨੇ, ਕਮਲ ਖਹਿਰਾ ਵੀ ਨਾਲ ਨੇ, ਕੈਨੇਡਾ ਤੋਂ ਬੜੀ ਵੱਡੀ ਬਿਜ਼ਨਸ ਡੈਲੀਗੇਸ਼ਨ ਇੰਡੀਆ ਕਿਉਂ ਗਈ ਹੈ, ਕੀ ਕਾਰਨ ਹੈ, ਉੱਥੇ ਜਿਹੜਾ ਟੈਕਸ ਸਮਿਟ ਹੈ ਉਹਨੂੰ ਅਟੈਂਡ ਕੀਤਾ ਉਹਨਾਂ ਨੇ। ਟੈਕਸ ਸਮਿਟ ਦੇ ਵਿੱਚ ਸਾਡੇ 3 ਕੈਬਨਿਟ ਮਿਨਿਸਟਰ, 1 ਸਾਡੇ ਮੈਂਬਰ ਪਾਰਲੀਮੈਂਟ, ਪਲੱਸ ਕੈਨੇਡਾ ਦੀ ਜਿਹੜੀ ਬਿਜ਼ਨਸ ਡੈਲੀਗੇਸ਼ਨ ਹੈ ਉਹਨਾਂ ਨੇ ਕੈਨੇਡਾ ਔਰ ਇੰਡੀਆ ਦੇ ਵਿੱਚ ਆਪਸ ਦੇ ਵਿੱਚ ਵਪਾਰ ਕਿਸ ਤਰ੍ਹਾਂ ਵਧਾਇਆ ਜਾ ਸਕਦਾ ਹੈ। $8 billion ਦਾ ਬਾਇਲੈਟਰਲ ਟ੍ਰੇਡ ਆ, ਕੈਨੇਡਾ ਨੇ $4 billion $2016 ਦੇ ਵਿੱਚ ਐਕਸਪੋਰਟ ਕੀਤਾ ਹੈ, ਹੋਰ ਜੇ ਇੱਥੋਂ ਐਕਸਪੋਰਟ ਵੱਧਦਾ ਹੈ, ਫਰਜ਼ ਕਰ ਲਓ $1 billion ਦਾ ਵੀ ਐਕਸਪੋਰਟ ਹੋਰ ਵੱਧ ਜਾਂਦਾ ਹੈ, ਕੈਨ ਯੂ ਇਮੈਜਿਨ ਕਿ 1 billion ਦਾ ਵੀ ਐਕਸਪੋਰਟ ਵੱਧਦਾ ਹੈ ਅਤੇ ਉਹਦੇ ਨਾਲ ਕਿੰਨੀਆਂ ਇੱਥੇ ਨੌਕਰੀਆਂ ਹੋਰ ਕ੍ਰੀਏਟ ਹੋ ਸਕਦੀਆਂ, ਕਿੰਨੀ ਸਾਡੀ ਇਕੋਨਮੀ ਹੋਰ ਮੂਵ ਹੋਊਗੀ। ਸੋ ਇਹਨਾਂ ਮੁੱਦਿਆਂ ਦੇ ਉੱਤੇ ਸਾਨੂੰ ਜਿਹੜਾ ਫੋਕਸ ਕਰਨ ਦੀ ਜ਼ਰੂਰਤ ਹੈ ਕਿ ਆਪਸ ਦੇ ਵਿੱਚ ਜਿਹੜਾ ਬਾਇਲੈਟਰਲ ਟ੍ਰੇਡ ਹੈ। ਥੋੜ੍ਹੀ ਦੇਰ ਪਹਿਲਾਂ ਅਬਰਾਏ ਸਾਹਿਬ ਇਹ ਗੱਲ ਕਰ ਰਹੇ ਸੀ ਔਰ ਮੈਂ ਵੀ ਹਮੇਸ਼ਾ ਇਹ ਗੱਲ ਕਰਦਾ ਕਿ ਜੇ ਤੁਸੀਂ ਸਿੰਗਲ ਵਰਡ ਦੇ ਵਿੱਚ ਅੱਜ ਡਿਸਾਈਡ ਕਰਨਾ ਹੈ ਵਰਲਡ ਲੈਵਲ ਦੇ ਉੱਤੇ ਕਿ ਯੈਸ ਫੋਰਨ ਪਾਲਿਸੀ ਕਿਸ ਤਰ੍ਹਾਂ ਡਿਸਾਈਡ ਹੋਏਗੀ, ਦ ਸਿੰਗਲ ਵਰਡ ਇਜ਼ ਟ੍ਰੇਡ। ਟ੍ਰੇਡ ਵਿਲ ਡਿਸਾਈਡ, ਕਿਉਂਕਿ ਟ੍ਰੇਡ ਦੇ ਨਾਲ ਹੀ ਤੁਹਾਡੀ ਇਕੋਨਮੀ ਚੱਲਣੀ ਹੈ, ਟ੍ਰੇਡ ਦੇ ਨਾਲ ਹੀ ਤੁਹਾਡੀਆਂ ਜਿਹੜੀਆਂ ਜੋਬਸ ਨੇ ਉਹ ਤੁਹਾਡੀਆਂ ਚੱਲਣੀਆਂ ਹੈਗੀਆਂ। ਸੋ ਸਿੰਗਲ ਚੀਜ਼ ਜਿਹੜੀ ਆ ਉਹ ਟ੍ਰੇਡ ਡਿਸਾਈਡ ਕਰੇਗਾ। ਤੁਸੀਂ ਇੱਕ ਰੀਸੈਂਟਲੀ ਹੁਣੇ ਫਿਰ ਰਿਪੋਰਟ ਆਈ ਸੀਗੀ ਜਿਸ ਦੇ ਵਿੱਚ ਕਿਹਾ ਗਿਆ ਸੀਗਾ 2028 ਦੇ ਵਿੱਚ ਇੰਡੀਆ ਵਿਲ ਬਿਕਮ ਦ 3rd ਲਾਰਜੈਸਟ ਇਕੋਨਮੀ। ਸੋ ਸਾਡਾ ਟ੍ਰੇਡ ਜਿਹੜਾ ਸਭ ਤੋਂ ਪਹਿਲਾਂ ਅਮੈਰੀਕਾ ਦੇ ਨਾਲ, ਬਿਕੋਜ਼ ਸਾਡਾ ਨੇਬਰ ਵੀ ਹੈ, ਟ੍ਰੇਡਿੰਗ ਪਾਰਟਨਰ ਵੀ ਹੈ, ਸਭ ਤੋਂ ਸਟਰੋਂਗ ਲਾਈਨ। ਸੋ ਸਭ ਤੋਂ ਸਟਰੋਂਗ ਸਾਡਾ ਫੋਕਸ ਹਮੇਸ਼ਾ ਹੀ ਅਮੈਰੀਕਾ 'ਤੇ ਹੈ ਔਰ ਰਹਿਣਾ ਵੀ ਚਾਹੀਦਾ, ਲੇਕਿਨ ਉਹਦੇ ਨਾਲ ਨਾਲ ਹੈਵਿੰਗ ਸੈਡ ਦੈਟ ਹੁਣ ਅਸੀਂ ਹੋਰ ਵੀ ਡਾਇਵਰਸੀਫਾਈ ਕਿੱਥੇ ਕਰੀਏ। ਸੋ ਚਾਈਨਾ, ਡਿਫਰੈਂਟ ਪਾਰਟਸ ਆਫ ਯੂਰਪ, ਯੂਰਪੀਅਨ ਯੂਨੀਅਨ ਦੇ ਨਾਲ, ਚਾਈਨਾ ਦੇ ਨਾਲ, ਪਲੱਸ ਇੰਡੀਆ ਦੇ ਨਾਲ ਜਾਂ ਸਾਊਥ ਅਫਰੀਕਾ, ਬ੍ਰਾਜ਼ੀਲ, ਇਹਨਾਂ ਕੰਟਰੀਜ਼ ਦੇ ਨਾਲ ਵੀ ਸਾਨੂੰ ਤੇਜ਼ੀ ਦੇ ਨਾਲ ਆਪਣਾ ਜਿਹੜਾ ਟ੍ਰੇਡ ਹੈ ਉਹ ਵਧਾਉਣਾ ਪਏਗਾ ਤਾਂ ਕਿ ਸਾਡਾ ਜਿਹੜਾ ਪੋਰਟਫੋਲੀਓ ਨੂੰ ਅਸੀਂ ਡਾਇਵਰਸੀਫਾਈ ਕਰੀਏ, ਅਸੀਂ ਇਕੱਲੇ ਅਮੈਰੀਕਾ ਦੇ ਉੱਤੇ ਰਿਲਾਇੰਟ ਨਾ ਰਹੀਏ। ਹਾਂ, ਲੇਕਿਨ ਜੇ ਤੁਸੀਂ 3 ਕੰਟਰੀਜ਼ ਪਿੱਕ ਕਰਨੀ ਹੈ ਤਾਂ ਅਮੈਰੀਕਾ, ਚਾਈਨਾ ਔਰ ਇੰਡੀਆ ਤੁਹਾਨੂੰ ਕਰਨੀਆਂ ਪੈਣਗੀਆਂ, ਬਿਕੋਜ਼ ਆਉਣ ਵਾਲੇ 10 ਸਾਲ ਲਗਾ ਲਓ, 15 ਸਾਲ ਲਾ ਲਓ, ਇਹ ਆਉਣ ਵਾਲੇ 10-15 ਸਾਲ ਵਿੱਚ ਦੀਜ਼ ਵਿਲ ਬੀ ਦ 3 ਆਫ ਦ ਬਿਗੈਸਟ ਇਕੋਨਮੀਜ਼, ਅਮੈਰੀਕਾ, ਚਾਈਨਾ ਐਂਡ ਇੰਡੀਆ, ਔਰ ਇੱਥੇ ਗਰੋਥ ਵੀ ਸਭ ਤੋਂ ਜ਼ਿਆਦਾ ਹੈ। ਚਾਈਨਾ ਖੁਦ ਇੰਗੇਜ ਕਰ ਰਿਹਾ ਅੱਜ ਇੰਡੀਆ ਦੇ ਨਾਲ, ਅਮੈਰੀਕਾ ਖੁਦ ਇੰਗੇਜ ਕਰ ਰਿਹਾ ਚਾਈਨਾ ਦੇ ਨਾਲ। ਸੋ ਸਾਡੀ ਇੰਗੇਜਮੈਂਟ ਇਹਨਾਂ ਦੇ ਨਾਲ ਇਨ ਟਰਮਸ ਆਫ ਟ੍ਰੇਡ ਬਹੁਤ ਤੇਜ਼ੀ ਦੇ ਨਾਲ ਵਧਣੀ ਪਏਗੀ। ਅੱਜ ਇੰਡੀਆ 10 ਬਿਲੀਅਨ ਬੈਰਲ ਤੋਂ ਉੱਪਰ ਜਿਹੜਾ ਤੇਲ ਹੈ ਉਹ ਲੈਣ ਲੱਗ ਪਿਆ ਜੀ ਅਮੈਰੀਕਾ ਤੋਂ। ਤੁਸੀਂ ਅੰਦਾਜ਼ਾ ਲਗਾਓ, ਹਾਫਵੇ ਥਰੂ ਦ ਵਰਲਡ, ਦੇ ਆਰ ਕੈਰਿੰਗ ਅ ਬਕਟ, ਯੂ ਨੋ, ਆਲਮੋਸਟ ਹਾਫਵੇ ਥਰੂ ਦ ਗਲੋਬ, ਕਿੱਥੇ ਉਹ ਉੱਥੋਂ ਲੈਂਦਾ ਸੀ ਮਿਡਲ ਈਸਟ ਤੋਂ, ਅੱਜ ਇੱਥੋਂ ਤੇਲ ਲੈਣ ਲੱਗ ਪਿਆ। ਤਾਂ ਸਾਡੇ ਕੋਲੋਂ ਵੀ ਤੇਲ ਲੈ ਸਕਦਾ, ਸਾਡੇ ਨਾਲ ਵੀ ਹੋਰ ਰਿਲੇਸ਼ਨਸ਼ਿਪ ਜਿਹੜਾ ਵਧਾ ਸਕਦਾ ਹੈ। $8 billion ਮੈਨੂੰ ਯਾਦ ਹੈ ਕਿ ਸਾਡੇ ਇੱਥੇ ਕਿਹਾ ਜਾਂਦਾ ਸੀਗਾ ਕਿ 15 billion ਅਸੀਂ ਜਲਦੀ ਟੱਚ ਕਰ ਲੈਣਾ ਹੈ। ਤੋ ਅਸੀਂ ਕਹਿੰਦੇ ਹੁੰਦੇ ਸੀ ਤੁਹਾਡਾ ਜੀ 5 billion ਹੈ, ਫਿਰ ਅਸੀਂ 6 ਕਹਿਣਾ ਸ਼ੁਰੂ ਕਰ ਦਿੱਤਾ, ਅੱਜ ਅਸੀਂ 8 billion ਕਹਿ ਰਹੇ ਹਾਂ। ਤੁਸੀਂ ਇਮੈਜਿਨ ਕਰੋ, ਹੋ ਸਕਦਾ ਹੋਰ 2-4 ਮਹੀਨੇ 'ਚ 4-500 million ਹੋਰ ਵੱਜ ਜਾਏ, $400-500 million ਮੈਨੂੰ ਲੱਗ ਰਿਹਾ ਆ 2-4 ਮਹੀਨੇ 'ਚ ਹੋਰ ਵੱਧ ਜਾਣਾ ਹੈਗਾ। ਸੋ 400-500 million ਹੁਣ ਵਧੇਗਾ, ਫਿਰ 15 billion ਤੱਕ ਅਸੀਂ ਹੌਲੀ ਹੌਲੀ ਜਿਹੜਾ ਉਹ ਟੱਚ ਕਰ ਲਵਾਂਗੇ। ਓਬਰਾਏ ਸਾਹਿਬ, ਯੋਰ ਕਮੈਂਟਸ। ਬਿਲਕੁਲ ਯੁਧਵੀਰ ਜੀ, ਡਾਇਵਰਸੀਫਿਕੇਸ਼ਨ ਇਜ਼ ਦ ਕੀ ਰਾਈਟ ਨਾਓ, ਕਿ ਤੁਸੀਂ ਆਪਣਾ ਹਾਲੇ ਤੱਕ 80% ਟ੍ਰੇਡ US ਦੇ ਨਾਲ ਕਰ ਰਹੇ ਹੋ, ਚਾਈਨਾ ਦਾ ਵੀ ਤੁਹਾਡਾ ਟ੍ਰੇਡ ਹੈਗਾ 4-5% ਦਾ, ਤਾਂ ਇੰਡੀਆ ਦਾ ਤਾਂ 0.7% ਹੈਗਾ, 8 billion ਦਾ ਟ੍ਰੇਡ ਤਾਂ ਕੁਛ ਵੀ ਨਹੀਂ ਹੁੰਦਾ। ਬਟ ਐਟ ਦ ਸੇਮ ਟਾਈਮ ਜਿੰਨਾ ਤੁਸੀਂ ਕਲੋਜ਼ਰ ਚਾਈਨਾ ਦੇ ਹੋਗੇ, ਉਨਾ ਹੀ ਤੁਸੀਂ ਦੂਰ US ਦੇ ਹੁੰਦੇ ਜਾਓਗੇ, ਕਿਉਂਕਿ ਪਿੱਛੇ ਵੀ ਜਿਹੜੀ ਕਿਹੜੀ ਰਿਪੋਰਟਸ ਆ ਰਹੀਆਂ ਸੀ, ਕੁਝ ਕੰਪਨੀਜ਼ ਜਿਹੜੀ ਚਾਈਨਾ ਖਰੀਦਣਾ ਚਾਹੁੰਦਾ ਸੀ ਕੈਨੇਡਾ ਵਿੱਚ, ਅਤੇ US ਦੀ ਓਬਜੈਕਸ਼ਨਸ ਸੀ। ਅਤੇ ਯੈਸ, ਯੂ ਹੈਵ ਟੂ ਡਾਇਵਰਸੀਫਾਈ ਦਾ ਟ੍ਰੇਡ, ਕੀਪਿੰਗ ਇਨ ਮਾਇੰਡ ਤੁਹਾਡੇ US ਰਿਲੇਸ਼ਨਸ ਬਹੁਤ ਇੰਪੋਰਟੈਂਟ ਹੈਗੇ ਇਨ ਕੈਨੇਡਾ ਵਾਸਤੇ। ਆਲਸੋ ਦੇਰ ਇਜ਼ ਐਨ ਆਲਟਰਨੇਟ ਮਾਰਕੀਟ, ਹੁਣ ਬ੍ਰਿਟੇਨ ਯੂਰੋਪ ਤੋਂ ਬਾਹਰ ਹੋ ਗਿਆ, ਬ੍ਰਿਟੇਨ ਦੇ ਨਾਲ ਤੁਹਾਡਾ ਬਾਇਲੈਟਰਲ ਐਗਰੀਮੈਂਟ ਹੋ ਜਾਏਗਾ, ਕਿਉਂਕਿ 2018 March ਵਿੱਚ ਆਈ ਥਿੰਕ UK ਇਜ਼ ਆਫਿਸ਼ਲੀ ਮੂਵਿੰਗ ਆਊਟ ਆਫ ਯੂਰੋਪੀਅਨ ਯੂਨੀਅਨ, ਦੈਨ ਯੂ ਕੈਨ ਹੈਵ ਅ ਬਾਇਲੈਟਰਲ ਟ੍ਰੇਡ ਐਗਰੀਮੈਂਟ, ਤੁਹਾਡਾ ਯੂਰੋਪੀਅਨ ਯੂਨੀਅਨ ਦੇ ਨਾਲ ਬਾਇਲੈਟਰਲ ਟ੍ਰੇਡ ਐਗਰੀਮੈਂਟ ਸੀਟਾਂ 'ਤੇ ਹੋ ਹੀ ਗਿਆ ਹੈਗਾ, ਬ੍ਰਿਟੇਨ ਦੇ ਨਾਲ ਤੁਹਾਡਾ ਬਾਇਲੈਟਰਲ ਟ੍ਰੇਡ ਐਗਰੀਮੈਂਟ ਦੀ ਜਿਹੜੀ ਗੱਲਾਂ ਚੱਲ ਰਹੀ ਹੈਗੀਆਂ, ਹਾਲੇ UK ਸਾਈਨ ਨਹੀਂ ਕਰ ਸਕਦਾ ਕਿਉਂਕਿ ਜਦ ਤੱਕ ਉਹ ਯੂਰੋਪੀਅਨ ਯੂਨੀਅਨ ਵਿੱਚ ਹੈਗਾ। That's an alternate market. Then India is a huge market and ASEAN is a huge, huge market. As we said, trade will define the future relationships and jithe bhi opportunities hegi hain, Canada has to explore them for the benefit of its people. Simple.
ਬਿਲਕੁਲ ਜੀ, ਔਰ ਇਹ ਸਾਰੀਆਂ ਜਿੱਥੇ ਓਪਰਚੁਨਿਟੀਜ਼ ਨੇ ਇਹਨਾਂ ਨੂੰ ਬਿਲਕੁਲ ਐਕਸਪਲੋਰ ਸਾਨੂੰ ਕਰਨਾ ਪਏਗਾ। ਔਰ ਇਸ ਤੋਂ ਇਲਾਵਾ ਇਸ ਹਫ਼ਤੇ ਜਿਹੜਾ ਲਗਾਤਾਰ ਇੱਕ ਟੋਪਿਕ ਜਿਹੜਾ ਹੋਰ ਕਾਫੀ ਡਿਸਕਸ਼ਨ ਦੇ ਵਿੱਚ ਰਿਹਾ ਹੈਗਾ ਉਹ ਹੈਗਾ ਹੈ ਪ੍ਰਚਾਰਕ ਰਣਜੀਤ ਸਿੰਘ ਢੰਡਰੀਆਂ ਵਾਲੇ। ਉਹਨਾਂ ਦਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਸਮਾਗਮ ਅਨਾਊਂਸ ਕੀਤਾ ਗਿਆ ਸੀ, ਬਾਅਦ ਦੇ ਵਿੱਚ ਉਹਨਾਂ ਨੇ ਖੁਦ ਹੀ ਕੈਂਸਲ ਕਰ ਦਿੱਤਾ, ਉਹਨਾਂ ਦਾ ਵਿਰੋਧ ਜਿਹੜਾ ਉਹ ਕੀਤਾ ਜਾ ਰਿਹਾ ਸੀਗਾ। ਸੋ ਉਹਨਾਂ ਨੇ ਕਿਹਾ ਕਿ ਜੀ ਠੀਕ ਹੈ ਜੀ, ਇਸ ਨੂੰ ਧਿਆਨ ਦੇ ਵਿੱਚ ਰੱਖਦੇ ਹਾਂ, ਅਸੀਂ ਇਸ ਸਮਾਗਮ ਨੂੰ ਜਿਹੜਾ ਕੈਂਸਲ ਕਰ ਰਹੇ ਹਾਂ। ਅੰਮ੍ਰਿਤਸਰ ਦੇ ਵਿੱਚ ਜਿਹੜਾ ਸਮਾਗਮ ਰਣਜੀਤ ਸਿੰਘ ਢੰਡਰੀਆਂ ਵਾਲੇ ਦਾ ਕੈਂਸਲ ਹੋਇਆ, ਇਹਦੇ ਨਾਲ ਇੱਕ ਵੱਡਾ ਵਿਵਾਦ ਜਿਹੜਾ ਹੈ ਉਹ ਸਾਰੇ ਹੀ ਅਸੀਂ ਕਹਿ ਸਕਦੇ ਹਾਂ ਕਿ ਪੰਜਾਬੀ ਭਾਈਚਾਰੇ ਦੇ ਵਿੱਚ ਖੜਾ ਹੋ ਗਿਆ। ਖਾਸ ਕਰ ਜੇ ਅਸੀਂ ਸਿੱਖ ਸਿਆਸਤ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਤਾਂ ਹੋਰ ਵੀ ਜ਼ਿਆਦਾ ਇਹ ਜਿਹੜਾ ਵਿਵਾਦ ਹੈ ਕਾਫੀ ਵੱਡਾ ਖੜਾ ਰਿਹਾ। ਇੱਕ ਦੂਸਰੇ ਦੇ ਖਿਲਾਫ ਜਿਹੜੀ ਬਿਆਨਬਾਜ਼ੀ ਹੈ ਉਹ ਅੱਜ ਦੀ ਨਹੀਂ, ਪਹਿਲਾਂ ਦੀ ਵੀ ਚੱਲ ਰਹੀ ਹੈ। ਰਣਜੀਤ ਸਿੰਘ ਢੰਡਰੀਆਂ ਵਾਲੇ ਉਹਨਾਂ ਦਾ ਜਿੱਥੇ ਕਹਿਣਾ ਹੈਗਾ ਕਿ ਜੀ ਮੇਰਾ ਜਿਹੜਾ ਇਹਨਾਂ ਨੇ ਸਮਾਗਮ ਕੈਂਸਲ ਕੀਤਾ, ਰਣਜੀਤ ਸਿੰਘ ਢੰਡਰੀਆਂ ਵਾਲੇ ਕਹਿ ਰਹੇ ਨੇ ਕਿ ਜੀ ਮੈਂ ਉੱਥੇ ਬਿਲਕੁਲ ਕਰ ਸਕਦਾ ਸੀ ਔਰ ਦੁਨੀਆ ਦੀ ਕੋਈ ਤਾਕਤ ਮੈਨੂੰ ਰੋਕ ਨਹੀਂ ਸਕਦੀ ਸੀਗੀ। ਲੇਕਿਨ ਮੈਂ ਸਿਰਫ ਇਹ ਸੋਚਿਆ ਕਿ ਜੀ ਅਸੀਂ ਉੱਥੇ, ਕਹਿੰਦੇ ਜੀ 3000 ਸਾਨੂੰ ਪ੍ਰਸ਼ਾਸਨ ਵੱਲੋਂ ਅਲਾਓ ਕਰ ਦਿੱਤਾ ਗਿਆ ਸੀਗਾ ਕਿ ਅਸੀਂ ਅੰਮ੍ਰਿਤਸਰ ਦੇ ਵਿੱਚ ਸਮਾਗਮ ਕਰਵਾ ਲਈਏ। ਰਣਜੀਤ ਸਿੰਘ ਢੰਡਰੀਆਂ ਵਾਲੇ ਬਿਆਨ ਦੇ ਰਹੇ ਨੇ ਕਿ ਜੀ ਹਾਂਜੀ ਅਸੀਂ ਇਹ ਜਦੋਂ ਇਹ ਸਮਾਗਮ ਕਰਾਉਣ ਦੀ ਉੱਥੇ ਗੱਲਬਾਤ ਕਰ ਰਹੇ ਸੀਗੇ ਅਤੇ ਉਸ ਵੇਲੇ ਸਾਨੂੰ 3000 ਸਿਕਿਉਰਿਟੀ ਮੈਂਬਰਸ ਵੀ ਅਲਾਓ ਕੀਤੇ ਜਾ ਰਹੇ ਸੀਗੇ, ਪਰ ਰਣਜੀਤ ਸਿੰਘ ਢੰਡਰੀਆਂ ਵਾਲੇ ਕਹਿ ਰਹੇ ਨੇ ਕਿ ਉਸ ਸਮੇਂ ਇਹ ਵੀ ਧਮਕੀ ਦਿੱਤੀ ਜਾ ਰਹੀ ਸੀਗੀ ਕਿ ਜੀ ਉੱਥੇ ਦੁਬਾਰਾ ਨਿਰੰਕਾਰੀ ਕਾਂਡ ਨਾ ਹੋ ਜਾਏ। ਸੋ ਉਹਨਾਂ ਨੇ ਕਿਹਾ ਇਸ ਤਰ੍ਹਾਂ ਦੀ ਧਮਕੀ ਆ ਰਹੀ ਸੀ, ਅਸੀਂ ਸਾਰਾ ਕੁਝ ਅਸੀਂ ਇਹ ਸਮਝਦਾਰੀ ਦਿਖਾਉਣ ਦੀ ਕੋਸ਼ਿਸ਼ ਕੀਤੀ ਕਿ ਇੱਥੇ ਨਾ ਕਰੀਏ। ਦੂਸਰਾ ਉਹਨਾਂ ਨੇ ਇਸ਼ਾਰਿਆਂ ਦੇ ਵਿੱਚ ਕਿਹਾ ਹੈਗਾ ਕਿ ਜੀ ਸਾਡੇ ਖਿਲਾਫ ਜੋ ਲੋਕ ਕੰਮ ਕਰ ਰਹੇ ਨੇ ਉਹ ਗਲਤ ਨੇ, ਉਹ ਅਸਲ ਦੇ ਵਿੱਚ ਅਸੀਂ ਇੰਪੋਰਟੈਂਟ ਇਸ਼ੂਜ਼ ਜਿਹੜੇ ਉਹਨਾਂ ਨੂੰ ਹਾਈਲਾਈਟ ਕਰਦੇ ਨੇ ਅਤੇ ਉਹ ਇਹਦੇ ਬਾਰੇ ਸਾਡੇ ਖਿਲਾਫ ਅਟੈਕ ਕਰਦੇ ਨੇ। ਜਿਹੜੇ ਰਣਜੀਤ ਸਿੰਘ ਢੰਡਰੀਆਂ ਵਾਲੇ ਉਹਨਾਂ ਦੇ ਵਿਰੋਧੀ ਨੇ, ਜਿਹੜੇ ਉਹਨਾਂ ਦੇ ਜਿਹੜਾ ਧਰਨਾ ਦੇ ਰਹੇ ਸੀ, ਜਿਹੜਾ ਉਹਨੂੰ ਅਪੋਜ਼ ਕਰ ਰਹੇ ਸੀ ਉਹਨਾਂ ਦੇ ਸਮਾਗਮ ਨੂੰ, ਉਹਨਾਂ ਦਾ ਕਹਿਣਾ ਹੈਗਾ ਕਿ ਪ੍ਰਚਾਰ ਤਾਂ ਕਰਦੇ ਨੇ ਲੇਕਿਨ ਪ੍ਰਚਾਰ ਦੇ ਵਿੱਚ ਇਹ ਕਿਤੇ ਨਾ ਕਿਤੇ ਜਿਹੜੀ ਸਿੱਖ ਰਹਿਤ ਮਰਿਆਦਾ ਉਹਦਾ ਖਿਆਲ ਨਹੀਂ ਰੱਖਦੇ, ਕੁਝ ਇਸ਼ੂਜ਼ ਉਹਨਾਂ ਦੇ ਸਮਾਗਮਾਂ 'ਚੋਂ ਕੱਢੇ ਨੇ। ਸੋ ਕਹਿੰਦੇ ਕੁਝ ਜਿਹੜੇ ਇਸ਼ੂਜ਼ ਨੇ ਇਹਨਾਂ ਨੇ ਉਹ ਇਹਨਾਂ ਨੇ ਸਹੀ ਨਹੀਂ ਬਿਆਨ ਕੀਤੇ, ਇਹ ਇਸ ਕਾਰਨ ਇਹ ਜਦੋਂ ਸਹੀ ਨਹੀਂ ਗੱਲ ਪ੍ਰਚਾਰ ਕਰ ਰਹੇ ਤਾਂ ਅਸੀਂ ਇਸ ਕਾਰਨ ਸਹੀ ਨਾ ਪ੍ਰਚਾਰ ਕਰਨ ਇਹਨਾਂ ਦਾ ਵਿਰੋਧ ਕਰ ਰਹੇ ਹਾਂ। ਰਣਜੀਤ ਸਿੰਘ ਢੰਡਰੀਆਂ ਵਾਲੇ ਦੇ ਇਸ ਉੱਤੇ ਬਿਆਨ ਹੈਗਾ ਕਿ ਜੀ ਜੇ ਤੁਹਾਨੂੰ ਕੋਈ ਇਸ਼ੂ ਠੀਕ ਨਹੀਂ ਲੱਗਦਾ ਤਾਂ ਤੁਸੀਂ ਸਾਨੂੰ ਦੱਸੋ ਜਾਂ SGPC ਨੂੰ ਕੰਪਲੇਂਟ ਕਰੋ ਜਾਂ ਕਿਸੇ ਨੂੰ ਕੰਪਲੇਂਟ ਕਰੋ ਔਰ ਸਾਨੂੰ ਆ ਕੇ ਦੱਸੋ, ਤੋੜ ਮਰੋੜ ਕੇ ਸਾਡੇ ਸਮਾਗਮਾਂ ਨੂੰ ਤੁਸੀਂ ਨਾ ਪੇਸ਼ ਕਰੋ। ਓਵਰਆਲ ਖੈਰ ਇਹਦੇ ਜ਼ਿਆਦਾ ਡਿਟੇਲ 'ਚ ਨਾ ਜਾਂਦਿਆਂ ਹੋਇਆ, ਇਸ ਵਿਵਾਦ ਬੜਾ ਆਲਰੇਡੀ ਇਹਦੇ 'ਤੇ ਬੜੀ ਸਾਰੀ ਡਿਸਕਸ਼ਨ ਹੋ ਚੁੱਕੀ ਹੈ, ਡਿਬੇਟ ਹੋ ਚੁੱਕੀ ਹੈ। ਇੱਕ ਸਵਾਲ ਜ਼ਰੂਰ ਅਸੀਂ ਅੱਜ ਵੀ ਖੜਾ ਕਰਨਾ ਚਾਹੁੰਦੇ ਹੈਗੇ ਹਾਂ ਕਿ ਅੱਜ ਅਸੀਂ ਗੱਲ ਕਰਦੇ ਹੈਗੇ ਹਾਂ ਧਰਮ ਪ੍ਰਚਾਰ ਦੀ, ਲੇਕਿਨ ਸਾਡੇ ਕੁਝ ਪ੍ਰਚਾਰਕਾਂ ਦੀ ਮੈਂ ਗੱਲ ਕਰਾਂਗਾ, ਸਾਰਿਆਂ ਦੀ ਤਾਂ ਨਹੀਂ, ਲੇਕਿਨ ਕੁਝ ਪ੍ਰਚਾਰਕ ਜਿਹੜੇ ਆ ਕਿਤੇ ਨਾ ਕਿਤੇ ਆਪਸ ਦੇ ਵਿੱਚ ਵਿਵਾਦ ਦੇ ਵਿੱਚ ਹਮੇਸ਼ਾ ਉਲਝਦੇ ਰਹਿੰਦੇ ਨੇ ਔਰ ਵਿਵਾਦ ਕਈ ਵਾਰ ਇਸ ਹੱਦ ਤੱਕ ਵੱਧ ਜਾਂਦਾ ਹੈ ਕਿ ਤੁਸੀਂ ਖੁਦ ਹੀ ਦੇਖਿਆ ਕਿ ਰਣਜੀਤ ਸਿੰਘ ਢੰਡਰੀਆਂ ਵਾਲੇ ਉਹਨਾਂ ਦੇ ਉੱਤੇ ਅਟੈਕ ਵੀ ਹੋਇਆ, ਨਿਸ਼ਾਨਾ ਤਾਂ ਉਹਨਾਂ ਨੂੰ ਬਣਾਇਆ ਗਿਆ ਸੀ, ਉਹਨਾਂ ਦਾ ਜਿਹੜਾ ਇੱਕ ਸਾਥੀ ਸੀ ਉਸ ਅਟੈਕ ਦੇ ਵਿੱਚ ਮਾਰਿਆ ਗਿਆ, ਹੀ ਵਾਜ਼ ਸ਼ੋਟ ਡੈਡ। ਔਰ ਉਹਨਾਂ ਨੇ ਕਿਹਾ ਵੀ ਹੈ ਕਿ ਜੀ ਮੇਰੇ ਉੱਤੇ ਪ੍ਰੈਸ਼ਰ ਆ, ਮੇਰੇ ਉੱਤੇ ਧੱਕਾ ਹੋ ਰਿਹਾ ਕਿ ਮੈਂ ਮਾਫੀ ਮੰਗਾਂ। ਆਖਿਰਕਾਰ ਇਹ ਮਾਮਲਾ ਪ੍ਰਚਾਰ ਦਾ ਜੇ ਹੈਗਾ, ਜੇ ਧਰਮ ਦਾ ਹੈਗਾ, ਅਸੀਂ ਕਿਸੇ ਨੂੰ ਗਲਤ ਜਾਂ ਸਹੀ ਨਹੀਂ ਠਹਿਰਾ ਰਹੇ, ਸਿਰਫ ਇੱਕ ਸਵਾਲ ਖੜਾ ਕਰ ਰਹੇ ਹਾਂ। ਜਦ ਧਰਮ ਪ੍ਰਚਾਰ ਦੀ ਗੱਲਬਾਤ ਹੋ ਰਹੀ ਹੈ, ਪਿਆਰ ਦੀ ਗੱਲਬਾਤ ਹੋ ਰਹੀ ਹੈ, ਜੋ ਗੁਰੂਆਂ ਨੇ ਸਾਨੂੰ ਫਲਸਫਾ ਸਿਖਾਇਆ ਉਹ ਤਾਂ ਪਿਆਰ ਮੁਹੱਬਤ ਦਾ ਹੀ ਸਿਖਾਇਆ ਨਾ, ਅਤੇ ਬਾਕੀ ਬਾਹਰੋਂ ਕੋਈ ਹਮਲਾ ਕਰੇ ਜਾਂ ਬਾਹਰੋਂ ਕੁਛ ਕਹੇ ਉਹ ਤਾਂ ਬਾਅਦ ਦੀ ਗੱਲ ਆ, ਲੇਕਿਨ ਆਪਣੇ ਸਾਡੇ ਸਿੱਖ ਜਗਤ ਦੇ ਜਿਹੜੇ ਪ੍ਰਚਾਰਕ ਨੇ ਇੱਕ ਦੂਸਰੇ ਦੇ ਖਿਲਾਫ ਜਿਸ ਤਰ੍ਹਾਂ ਦੀ ਸ਼ਬਦਾਵਲੀ ਦਾ ਇਸਤੇਮਾਲ ਕਰਦੇ ਨੇ, ਇੱਕ ਦੂਸਰੇ ਦੇ ਪ੍ਰਚਾਰ ਜਾਂ ਸਮਾਗਮਾਂ ਨੂੰ ਰੋਕਣ ਦੀ ਗੱਲ ਕਰਦੇ ਨੇ, ਧਰਨੇ ਲਗਾਉਣ ਦੀ ਗੱਲ ਕਰਦੇ ਨੇ, ਔਰ ਅਟੈਕ ਦੇ ਪਿੱਛੇ ਕੌਣ ਹੈ ਤਾਂ ਮੈਂ ਨਹੀਂ ਕਹਿ ਸਕਦਾ, ਲੇਕਿਨ ਇੱਕ ਪ੍ਰਚਾਰਕ ਦੇ ਉੱਤੇ ਅਟੈਕ ਇੰਨਾ ਕੁ ਵੱਡਾ ਹੁੰਦਾ ਹੈ ਕਿ ਉਹ ਜਾਨ ਤੋਂ ਮਾਰਿਆ ਜਾ ਸਕਦਾ ਸੀ, ਉਹਦਾ ਸਾਥੀ ਉਸ ਅਟੈਕ ਦੇ ਵਿੱਚ ਮਾਰਿਆ ਗਿਆ, ਹੀ ਵਾਜ਼ ਸ਼ੋਟ ਡੈਡ। ਸੋ ਆਖਿਰਕਾਰ ਇਹ ਮਾਮਲਾ ਇੱਥੇ ਤੱਕ ਕਿਉਂ ਪਹੁੰਚ ਗਿਆ? ਔਰ ਅੱਜ ਦੀ ਡੇਟ ਦੇ ਵਿੱਚ ਜਦੋਂ ਕਿ ਅਸੀਂ ਸਾਰੇ ਮੈਜੋਰਟੀ ਆਫ ਅਸ ਅਸੀਂ ਪੜ੍ਹੇ ਲਿਖੇ ਹੈਗੇ ਹਾਂ, ਅਸੀਂ ਖੁਦ ਗੁਰਬਾਣੀ ਜਿਹੜਾ ਪੜ੍ਹ ਸਕਦੇ ਹਾਂ, ਸਭ ਕੁਝ ਕਰ ਸਕਦੇ ਹਾਂ, ਤਾਂ ਫਿਰ ਜਿਹੜੇ ਧਰਮ ਪ੍ਰਚਾਰਕਾਂ ਦਾ ਕਿੰਨਾ ਕੁ ਰੋਲ ਹੈਗਾ? ਕਿਆ ਇਹਨਾਂ ਦਾ ਰੋਲ ਐਜੂਕੇਟਿਵ ਸੁਸਾਇਟੀ 'ਚ ਹੈ? ਐਜੂਕੇਸ਼ਨ ਦੇ ਕੋਈ ਬਹੁਤ ਵੱਡੇ ਅਦਾਰੇ ਇਹਨਾਂ ਨੇ ਪੰਜਾਬ 'ਚ ਖੜ੍ਹੇ ਕਰ ਦਿੱਤੇ ਨੇ। ਅੰਮ੍ਰਿਤਸਰ ਜਿੱਥੇ ਕਿ ਇਹ ਹੋ ਰਹੀ ਸੀ ਗੱਲਬਾਤ ਕਿ ਜੀ ਇਹ ਲਗਾਇਆ ਜਾਵੇ ਸਮਾਗਮ, ਮੈਂ ਨਹੀਂ ਕਹਾਂਗਾ ਕੌਣ ਸਹੀ ਹੈ ਕੌਣ ਗਲਤ ਹੈ, ਪਰ ਸਵਾਲ ਜ਼ਰੂਰ ਖੜ੍ਹਾ ਕਰਨਾ ਬਣਦਾ, ਕਿਆ ਉੱਥੇ ਅੰਮ੍ਰਿਤਸਰ ਦੇ ਵਿੱਚ ਕੋਈ ਕਰਪਸ਼ਨ ਘਟ ਗਈ ਹੈ? ਕਿਆ ਉੱਥੇ ਸਫਾਈ ਬਹੁਤ ਵਧੀਆ ਹੋ ਗਈ ਹੈ? ਪੋਲਿਊਸ਼ਨ ਅਸੀਂ ਬਿਲਕੁਲ ਖਤਮ ਕਰ ਦਿੱਤੀ ਹੈ? ਕਿਆ ਅੰਮ੍ਰਿਤਸਰ ਦੇ ਵਿੱਚ ਡਰੱਗਸ ਜਿਹੜੀ ਉਹ ਬਿਲਕੁਲ ਖਤਮ ਹੋ ਗਈ ਹੈ? ਜਾਂ ਫਿਰ ਉੱਥੇ ਕੋਈ ਜਿਹੜੀ ਸਾਡਾ ਅੱਜ ਨੌਜਵਾਨ ਹੈ ਉਹ ਲੜਕੀਆਂ ਦੇ ਨਾਲ ਕੋਈ ਬਦਤਮੀਜ਼ੀ ਉੱਥੇ ਨਹੀਂ ਕਰ ਰਿਹਾ, ਜਾਂ ਕੋਈ ਗਾਲੀ ਗਲੌਚ ਅਬਿਊਸਿਵ ਲੈਂਗੁਏਜ ਹੀ ਕਿਸੇ ਨੇ ਬੰਦ ਕਰ ਦਿੱਤੀ? ਮਤਲਬ ਕੁਛ ਤਾਂ ਅਸੀਂ ਸੁਧਾਰ ਕਰ ਦਿੱਤਾ ਹੋਵੇ ਕਿ ਜੀ ਅੰਮ੍ਰਿਤਸਰ 'ਚ ਬੜਾ ਸੁਧਾਰ ਹੋ ਗਿਆ, ਜਾਂ ਕਿਸੇ ਪਰਟੀਕੁਲਰ ਮੁੱਦੇ 'ਤੇ ਹੀ ਬਹੁਤ ਬੜਾ ਸੁਧਾਰ ਹੋ ਗਿਆ? ਸੋ ਇਹ ਸਵਾਲ ਜ਼ਰੂਰ ਅੱਜ ਕਰਨੇ ਬਣਦੇ ਨੇ ਕਿ ਅਸੀਂ ਇਹ ਸਾਡਾ ਓਬਜੈਕਟਿਵ ਕੀ ਹੈ, ਅਸੀਂ ਕੀ ਪਾ ਰਹੇ ਹਾਂ, ਔਰ ਇਹ ਸਾਰੀ ਜਿਹੜੀ ਆਪਸੀ ਖਿੱਚੋਤਾਣ ਹੈ ਇੱਕ ਦੂਸਰੇ ਦੇ ਨਾਲ ਸਾਡੀ
ਸਰ ਅੱਜ ਵਿਦ ਦਾ ਐਡਵਾਂਸਮੈਂਟ ਆਫ ਟੈਕਨੋਲੋਜੀ ਜਿਹੜਾ ਹੈ ਨਾ ਉਹ ਕੀ ਹੈਗਾ ਹੈ ਕਿ ਅੱਜ ਟੈਕਨੋਲੋਜੀ ਦੇ ਐਡਵਾਂਸਮੈਂਟ ਦੇ ਨਾਲ ਇੰਗਲਿਸ਼ ਟ੍ਰਾਂਸਲੇਸ਼ਨ ਉਹਨਾਂ ਦੀ ਅਵੇਲੇਬਲ ਹੈ। ਮੈਂ ਤੁਹਾਨੂੰ ਸਵਾਲ ਪੁੱਛਦਾ ਕਿ ਜਿਹੜੀਆਂ ਚੀਜ਼ਾਂ ਸਾਨੂੰ ਅੱਜ ਸਮਝ ਆ ਗਈਆਂ ਅਸੀਂ ਉਹਨਾਂ ਨੂੰ ਕਿੰਨਾ ਕੁ ਫੋਲੋ ਕਰ ਰਹੇ ਹਾਂ। ਪਹਿਲੀ ਚੀਜ਼ ਤਾਂ ਵਿਦ ਦਾ ਐਡਵਾਂਸਮੈਂਟ ਆਫ ਟੈਕਨੋਲੋਜੀ ਤੁਹਾਨੂੰ ਅੱਜ ਇੰਗਲਿਸ਼ 'ਚ ਅਵੇਲੇਬਲ ਹੈ, ਹਿੰਦੀ 'ਚ ਅਵੇਲੇਬਲ ਹੈ, ਪੰਜਾਬੀ 'ਚ ਅਵੇਲੇਬਲ, ਤੁਸੀਂ ਜਿਸ ਲੈਂਗੁਏਜ ਕਹਿਣਾ ਚਾਹੋ ਤੁਹਾਨੂੰ ਉਸ ਲੈਂਗੁਏਜ ਦੇ ਵਿੱਚ ਅੱਜ ਤਕਰੀਬਨ ਸਾਰੀਆਂ ਜਿਹੜੀਆਂ ਰਿਲੀਜੀਅਸ ਟੈਕਸਟ ਬੁੱਕਸ ਨੇ ਉਹ ਮਿਲ ਜਾਣਗੀਆਂ। ਤੁਸੀਂ ਕਹੋ ਜੀ ਮੈਨੂੰ ਕੁਰਾਨੇ ਪਾਕ ਜਿਹੜਾ ਇੰਗਲਿਸ਼ ਚਾਹੀਦਾ ਬਿਲਕੁਲ ਮਿਲ ਜਾਏਗਾ, ਤੁਸੀਂ ਕਹੋ ਜੀ ਮੈਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਇੰਗਲਿਸ਼ ਚਾਹੀਦਾ ਬਿਲਕੁਲ ਇੰਗਲਿਸ਼ ਤੁਹਾਨੂੰ ਉਹਦੀ ਟ੍ਰਾਂਸਲੇਸ਼ਨ ਜਿਹੜੀ ਮਿਲ। ਲੇਕਿਨ ਸਵਾਲ ਇਹ ਹੈ ਕਿ ਜਿਹੜੀ ਉਹਨਾਂ ਦੀਆਂ ਬੇਸਿਕ ਚੀਜ਼ਾਂ ਨੇ ਉਹ ਅਸੀਂ ਕਿੰਨੀਆਂ ਕੁ ਹਜੇ ਤੱਕ ਲਾਗੂ ਕਰ ਰਹੇ ਹਾਂ, ਉਹ ਕਿੰਨੀਆਂ ਕੁ ਅਸੀਂ ਫੋਲੋ ਕਰ ਰਹੇ ਹਾਂ। ਔਰ ਜਦੋਂ ਅਸੀਂ ਗੱਲ ਕਰਦੇ ਹਾਂ ਜੀ ਪ੍ਰਚਾਰਕ ਆ ਗਏ, ਅੱਜ ਉਹਨਾਂ ਦੇ ਬੜੇ ਬੜੇ ਸਮਾਗਮ ਲੱਗ ਰਹੇ ਨੇ, ਬੜਾ ਕੁਛ ਅੱਜ ਹੋ ਰਿਹਾ, ਉਹਦੇ ਨਾਲ ਕਿੰਨਾ ਕੁ ਸੁਧਾਰ ਹੋ ਰਿਹਾ? ਇਹ ਡੈਫੀਨੇਟਲੀ ਕੁਐਸਚਨ ਹੈ, ਹੋ ਸਕਦਾ ਹੋ ਰਿਹਾ ਹੋਵੇ, ਮੇਰਾ ਤਾਂ ਸਿਰਫ ਸਵਾਲ ਹੀ ਹੈ, ਸਾਡਾ ਕੰਮ ਸਿਰਫ ਸਵਾਲ ਖੜਾ ਕਰਨਾ ਹੈ। ਸਮੇਂ ਜਦ ਰਹੇ ਦਿੰਦੇ ਜੀ ਓਬਰਾਏ ਸਾਹਿਬ, ਇਸ ਦੇ ਉੱਤੇ ਤੁਹਾਡੇ ਕਮੈਂਟਸ ਲਵਾਂਗੇ ਔਰ ਰੈਪ ਅਪ ਕਰੀਏ। ਯੁਧਵੀਰ ਜੀ, ਐਟ ਦ ਐਂਡ ਆਫ ਦ ਡੇ ਜਿਹੜੀ ਡਿਸਕਸ਼ਨ ਹੈ, ਜਿਹੜੀ ਹੈ ਲੜਾਈ ਹੈਗੀ ਹੈ, ਇਹ ਪਾਵਰ ਅਤੇ ਇਨਫਲੂਐਂਸ ਦੀ ਹੈਗੀ ਹੈ ਐਟ ਦ ਐਂਡ ਆਫ ਦ ਡੇ। ਮੈਂ ਹਰਕਤ ਇਹ ਕਹਿੰਦਾ ਕਿ ਰਿਲੀਜਨ ਜਦ ਸਿੱਖਿਜ਼ਮ ਜਦ ਸ਼ੁਰੂ ਹੋਇਆ ਅਤੇ ਇਹ ਲੋਕਾਂ ਨੂੰ ਯੂਨਾਈਟ ਕਰਨ ਵਾਸਤੇ ਸ਼ੁਰੂ ਹੋਇਆ ਹੈ। ਰਿਲੀਜਨ ਜਿਹੜੇ ਭੇਦਭਾਵ, ਜਿਹੜੇ ਸੁਪਰਸਟੀਸ਼ਨਸ ਜਿਹੜੇ ਸੀ ਉਹਨਾਂ ਨੂੰ ਖਤਮ ਕਰਨ ਵਾਸਤੇ ਬਣਿਆ, ਅਤੇ ਅੱਜ ਤੁਸੀਂ ਦੇਖੋ ਜਿਹੜਾ ਰਿਲੀਜਨ ਯੂਨਿਟੀ ਦੇ ਯੂਨਾਈਟ ਕਰਨ ਵਾਸਤੇ ਬਣਿਆ, ਉਹੀ ਰਿਲੀਜਨ ਡਿਵਾਈਡ ਵੀ ਕਰ ਰਿਹਾ ਹੈਗਾ। ਕਿਉਂਕਿ ਗੇਮ ਪਾਵਰ ਦੀ ਹੈਗੀ ਹੈ, ਗੇਮ ਇਨਫਲੂਐਂਸ ਦੀ ਹੈਗੀ ਹੈ। ਠੀਕ ਹੈ, ਧਰਮ ਪ੍ਰਚਾਰਕ ਵੀ ਹੋਣੇ ਚਾਹੀਦੇ ਹਨ ਅਤੇ ਧਰਮ ਨੂੰ ਫੋਲੋ ਕਰਨ ਵਾਲੇ ਬੰਦੇ ਵੀ ਹੋਣੇ ਚਾਹੀਦੇ ਹਨ, ਬਟ ਐਟ ਦ ਐਂਡ ਆਫ ਦ ਡੇ ਸਾਨੂੰ ਇਹ ਦੇਖਣਾ ਪਏਗਾ ਕਿ ਜਿਹੜੀ ਸਿੱਖੀ ਅਸੀਂ ਫੋਲੋ ਕਰ ਰਹੇ ਹੈਗੇ ਹਾਂ, ਜਿਹੜੇ ਗੁਰੂਆਂ ਦੀ ਅਸਲੀ ਬਾਣੀ ਹੈਗੀ ਹੈ, ਅਸੀਂ ਉਹਨੂੰ ਕਿੰਨਾ ਫੋਲੋ ਕਰ ਰਹੇ ਹਾਂ ਆਪਣੀ ਡੇਲੀ ਲਾਈਫ ਵਿੱਚ? ਅਤੇ ਅਗਰ ਅਸੀਂ ਉਹ ਬੇਸਿਕ ਚੀਜ਼ਾਂ ਹੀ ਨਹੀਂ ਫੋਲੋ ਕਰ ਰਹੇ, ਤਾਂ ਫਿਰ ਧਰਮ ਪ੍ਰਚਾਰਕ ਵੀ ਕੁਛ ਨਹੀਂ ਕਰਨਗੇ ਅਤੇ ਰਿਲੀਜਨ ਵੀ ਕੁਛ ਨਹੀਂ ਕਰੇਗਾ। ਰਿਲੀਜਨ ਇਜ਼ ਇੰਟਰਨਲ। ਆਈ ਆਲਵੇਜ਼ ਬਿਲੀਵ ਦੈਟ ਦਿਸ ਇਜ਼ ਯੋਰ ਬਿਲੀਫ, ਰਿਲੀਜਨ ਇਜ਼ ਯੋਰ ਬਿਲੀਫ, ਹਾਊ ਯੂ ਫੋਲੋ ਇਟ ਇਜ਼ ਇਟਸ ਅਪ ਟੂ ਯੂ। ਅਤੇ ਰਿਲੀਜਨ ਸ਼ੁੱਡ ਬੀ ਦੇਅਰ ਟੂ ਯੂਨਾਈਟ ਪੀਪਲ, ਨੋਟ ਡਿਵਾਈਡ ਪੀਪਲ। ਅਤੇ ਅਗਰ ਆਪਣੇ ਬੰਦੇ ਹੀ ਇਨਫਲੂਐਂਸ ਅਤੇ ਪਾਵਰ ਦੀ ਗੇਮ ਵਿੱਚ ਇੱਕ ਦੂਸਰੇ ਨੂੰ ਮਾਰਨ ਦੀ ਕੋਸ਼ਿਸ਼ ਕਰਨਗੇ, ਤਾਂ ਫਿਰ ਰਿਲੀਜਨ ਦਾ ਕੀ ਫਾਇਦਾ? ਇਹਦੇ ਬਾਰੇ ਵੀ ਦੇਖੋ ਹੁਣ ਕਈ ਤਰ੍ਹਾਂ ਦੇ ਬਿਆਨ ਤਾਂ ਆਉਂਦੇ ਨੇ, ਪਰ ਅਸੀਂ ਉਹਦੀ ਜ਼ਿਆਦਾ ਡਿਟੇਲ ਦੇ ਵਿੱਚ ਨਹੀਂ ਜਾਵਾਂਗੇ। ਇਹਦੇ ਬਾਰੇ ਬਿਆਨ ਤਾਂ ਕਈ ਵਾਰੀ ਆਉਂਦੇ ਨੇ ਕਿ ਕਿਤੇ ਨਾ ਕਿਤੇ ਜਿਹੜੇ ਕੋਈ ਜਿਹੜੇ ਪ੍ਰਚਾਰਕ ਹੈਗੇ ਨੇ, ਕੁਛ ਅਸੀਂ ਸਾਰੇ ਦੇ ਕੁਛ ਜਿਹੜੇ ਐਸੇ ਪ੍ਰਚਾਰਕ ਨੇ ਜਿਨ੍ਹਾਂ ਦੇ ਉੱਤੇ ਕਿਤੇ ਨਾ ਕਿਤੇ ਸਿਆਸੀ ਇਨਫਲੂਐਂਸ ਹੈਗਾ। ਸੋ ਇਸ ਗੱਲ ਦੇ ਉੱਤੇ ਸਵਾਲ ਹਮੇਸ਼ਾ ਖੜ੍ਹੇ ਹੁੰਦੇ ਰਹੇ ਨੇ। SGPC ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਆ, ਘੱਟੋ ਘੱਟ ਬਕਾਇਦਾ ਇਲੈਕਸ਼ਨਸ ਲੜੀਆਂ ਜਾਂਦੀਆਂ ਨੇ, ਪੋਲੀਟੀਕਲ ਪਾਰਟੀਜ਼ ਇਹਦੇ ਵਿੱਚ ਇਨਵੋਲਵ ਹੁੰਦੀਆਂ ਨੇ। ਕੁਛ ਪੋਲੀਟੀਕਲ ਪਾਰਟੀਜ਼ ਦਾ ਕਹਿਣਾ ਹੈ ਜੀ ਸਾਡੇ ਧਰਮ ਵੱਲੋਂ ਧਰਮ ਅਤੇ ਰਾਜਨੀਤੀ ਅਸੀਂ ਇਕੱਠੇ ਚਲਾਉਂਦੇ ਹੈਗੇ ਹਾਂ, ਲੇਕਿਨ ਉਹ ਕਿਹਾ ਉਸ ਅਸਲ ਦੇ ਵਿੱਚ ਤਾਂ ਕੀ ਹੈ ਕਿ ਰਾਜਨੀਤੀ ਨੂੰ ਧਰਮ ਤੋਂ ਸੇਧ ਲੈਣੀ ਚਾਹੀਦੀ ਹੈ। ਠੀਕ ਹੈ ਕਿ ਧਰਮ ਸਾਨੂੰ ਚੰਗੀਆਂ ਚੀਜ਼ਾਂ ਸਿਖਾਉਂਦਾ ਔਰ ਅਸੀਂ ਵਧੀਆ ਤਰੀਕੇ ਦੇ ਨਾਲ ਰਾਜਨੀਤੀ ਕਰੀਏ, ਪਰ ਜੇ ਜਿਹੜੇ ਪੋਲੀਟੀਸ਼ੀਅਨਸ ਨੇ ਜਾਂ ਜੇ ਸਿਆਸੀ ਦਬਾਅ ਕਿਤੇ ਨਾ ਕਿਤੇ ਰਿਲੀਜੀਅਸ ਲੀਡਰਸ ਦੇ ਉੱਤੇ ਹੋਏਗਾ, ਤਾਂ ਫਿਰ ਡੈਫੀਨੇਟਲੀ ਉਹਦਾ ਕਿਤੇ ਨਾ ਕਿਤੇ ਨੁਕਸਾਨ ਹੋਏਗਾ। ਔਰ ਜਿਹੜੇ ਧਾਰਮਿਕ ਲੀਡਰਸ ਨੇ ਉਹ ਖੁਦ ਆਪਣੇ ਆਪ ਨੂੰ ਸਟਰੈਂਥਨ ਕਰਨ, ਜਿਹੜੇ ਸਾਡੇ ਧਾਰਮਿਕ ਲੀਡਰਸ ਨੇ, ਤਾਂ ਕਿ ਉਹ ਸਿਆਸੀ ਜਿਹੜੇ ਲੀਡਰਸ ਨੇ ਪੋਲੀਟੀਸ਼ੀਅਨਸ ਨੇ ਉਹਨਾਂ ਦਾ ਉਹਨਾਂ ਦੇ ਉੱਤੇ ਜਿਹੜਾ ਦਬਾਅ ਹੈ ਉਹ ਨਾ ਹੋਏ, ਉਹਨਾਂ ਦੇ ਉੱਤੇ ਉਹ ਪ੍ਰੈਸ਼ਰ ਜਿਹੜਾ ਉਹਦਾ ਨਾ ਹੋਏ। ਅਦਰਵਾਈਜ਼ ਫਿਰ ਵੱਡੇ ਸਵਾਲ ਜਿਹੜੇ ਨੇ ਉਸੇ ਤਰ੍ਹਾਂ ਖੜ੍ਹੇ ਹੁੰਦੇ ਰਹਿਣਗੇ। ਔਰ ਜਿਹੜੀ ਫਿਰ ਇਹ ਵੀ ਸਵਾਲ ਹੁੰਦਾ ਹੈ ਕਿ ਜੀ ਪੰਥ ਤੋਂ ਇਹਨੂੰ ਬਾਹਰ ਕੱਢ ਦਿਓ, ਮੈਂ ਕੱਲ੍ਹ ਵੀ ਦੇਖ ਰਿਹਾ ਸੀਗਾ ਕਿ ਇੱਕ ਜਿਹੜੇ ਲੀਡਰ ਹੈਗੇ ਨੇ ਰਿਲੀਜੀਅਸ ਲੀਡਰ ਕਹਿ ਲਓ ਉਹਨਾਂ ਨੂੰ, ਉਹਨਾਂ ਨੇ ਅਦਾਲਤ ਦੇ ਵਿੱਚ ਜਾ ਕੇ ਕੇਸ ਦਿੱਤਾ ਹੈ ਕਿ SGPC ਨੇ ਮੈਨੂੰ ਪੰਥ ਤੋਂ ਛੇਕ ਦਿੱਤਾ, ਹੁਣ ਉਹ ਮੈਨੂੰ ਦੱਸਣ ਕਿ ਮੇਰੀ ਕਿਹੜੀ ਕਿਤਾਬ ਗਲਤ ਹੈ, ਮੈਂ ਕਿਹੜੀ ਕਿਤਾਬ 'ਚ ਕੀ ਗਲਤ ਲਿਖਿਆ ਹੈਗਾ। ਸੋ ਔਰ ਉਹਨਾਂ ਦਾ ਵੀ ਇਹੀ ਇੱਕ ਤਰ੍ਹਾਂ ਦਾ ਐਲੀਗੇਸ਼ਨ ਸੀਗਾ ਕਿ ਸਿਆਸੀ ਪ੍ਰੈਸ਼ਰ ਦੇ ਹੇਠ ਮੈਨੂੰ ਬਾਹਰ ਕੱਢਿਆ ਗਿਆ। ਸੋ ਜਦੋਂ ਤੱਕ ਇਸ ਤਰ੍ਹਾਂ ਦੇ ਸਵਾਲ ਖੜ੍ਹੇ ਹੁੰਦੇ ਰਹਿਣਗੇ, ਆਈ ਥਿੰਕ ਜਿਹੜਾ ਧਰਮ ਦਾ ਕੰਮ ਆ, ਧਰਮ ਪ੍ਰਚਾਰ ਦਾ ਕੰਮ ਹੈ, ਇਟ ਅਗੇਨ ਮਾਈ ਓਪੀਨੀਅਨ ਹੈ ਕਿ ਉਹ ਸਟ੍ਰਿਕਟਲੀ ਇੰਡੀਪੈਂਡੈਂਟ ਆਫ ਜਿਹੜੇ ਪੋਲੀਟੀਸ਼ੀਅਨਸ ਹੋਣਾ ਚਾਹੀਦਾ ਤਾਂ, ਔਰ ਪੋਲੀਟੀਸ਼ੀਅਨਸ ਜਿਹੜੇ ਨੇ ਉਹ, ਔਰ ਜਦੋਂ ਪੋਲੀਟਿਕਸ ਦੀ ਗੱਲ ਕਰਨ, ਉਹਨਾਂ ਨੂੰ ਧਰਮ ਦੇ ਵਿੱਚ ਦਖਲਅੰਦਾਜ਼ੀ ਜਿਹੜੀ ਹੈ ਨਹੀਂ ਕਰਨੀ ਚਾਹੀਦੀ। ਔਰ ਜਿਹੜੇ ਧਾਰਮਿਕ ਲੀਡਰਸ ਨੇ, ਦੇ ਸ਼ੁੱਡ ਬੀ ਫੋਕਸਿੰਗ ਮੋਰ ਔਨ ਦ ਰਿਲੀਜੀਅਸ ਐਂਡ ਸੋਸ਼ਲ ਕੌਜ਼ਸ। ਜੀ ਓਬਰਾਏ ਸਾਹਿਬ, ਤੁਸੀਂ ਦੇਖੋ ਯੁਧਵੀਰ ਜੀ, ਜਦੋਂ ਸਾਡਾ ਜਦ ਰਿਲੀਜਨ ਸਿੱਖਿਜ਼ਮ ਬਣਿਆ ਸੀ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੀ ਗੱਲ ਕੀਤੀ ਸੀ ਕਲੈਕਟਿਵ ਵਿਜ਼ਡਮ ਦੀ, ਜਿਹੜੇ ਪੰਜ ਪਿਆਰੇ ਬਣਾਏ ਸੀ ਉਹਨਾਂ ਨੇ ਕਿਹਾ ਸੀ ਜਿਹੜੇ ਪੰਜ ਪਿਆਰੇ ਡਿਸੀਜਨ ਲੈਣਗੇ ਉਹੀ ਡਿਸੀਜਨ ਹੋਏਗਾ। ਅਤੇ ਆਈ ਥਿੰਕ ਇਟਸ ਵੈਰੀ ਇੰਪੋਰਟੈਂਟ, ਜਿਹੜੀ ਵੀ ਰਿਲੀਜੀਅਸ ਲੀਡਰਸ ਹੈਗੇ ਦੇ ਸ਼ੁੱਡ ਥਿੰਕ ਅਬਾਊਟ ਕਲੈਕਟਿਵ ਵਿਜ਼ਡਮ, ਜਿਹੜੀ ਕੌਮ ਵਾਸਤੇ ਫਾਇਦੇਮੰਦ ਹੋਏ। ਐਂਡ ਕਲੈਕਟਿਵ ਵਿਜ਼ਡਮ ਇਜ਼ ਆਲਵੇਜ਼ ਗੁੱਡ, ਬਿਕੋਜ਼ ਇੱਕ ਫੈਸਲਾ ਜਿਹੜੇ ਕੁਛ ਲੋਕਾਂ ਨੇ ਮਿਲ ਕੇ ਲਿੱਤਾ ਹੋਇਆ ਹੁੰਦਾ ਹੈ, ਰਾਦਰ ਦੈਨ ਕੀਪਿੰਗ ਇਨ ਮਾਇੰਡ ਪੋਲੀਟੀਕਲ ਐਫੀਲੀਏਸ਼ਨਸ, ਜਿਹੜਾ ਅਨਫੋਰਚੁਨੇਟਲੀ ਕੁਛ ਸਾਲਾਂ ਤੋਂ ਜਾਂ ਕੁਛ ਦੇਰ ਤੋਂ ਚੱਲਦਾ ਆ ਰਿਹਾ ਹੈ ਸਾਡੀ ਕੌਮ ਵਿੱਚ ਜਾਂ ਸਪੈਸ਼ਲੀ ਪੰਜਾਬ ਪੋਲੀਟਿਕਸ ਵਿੱਚ। ਆਈ ਥਿੰਕ ਇਹਨੂੰ ਖਤਮ ਹੋਣਾ ਬਹੁਤ ਬਹੁਤ
ਸਤਿ ਸ਼੍ਰੀ ਅਕਾਲ ਜੀ, ਕੌਣ ਸਾਹਿਬ ਬੋਲ ਰਹੇ ਜੀ? ਜਦੋਂ ਜੀ ਮੈਂ ਸਰ ਸਤਿ ਸ਼੍ਰੀ ਅਕਾਲ, ਮੈਂ ਬਲਜੀਤ ਸਿੰਘ ਬੋਲਦਾ ਸੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਲਜੀਤ ਸਿੰਘ ਜੀ, ਗੋ ਅਹੈਡ ਜੀ। ਹਾਂਜੀ, ਮੈਂ ਤਾਂ ਇੱਕ ਥੋੜ੍ਹੇ ਵਿਚਾਰ ਦੇਣਾ ਚਾਹੁੰਦਾ ਸੀ ਆਪਣੇ ਹਿਸਾਬ, ਜਿਹੜਾ ਆਪਣੇ ਦਮਦਮੀ ਟਕਸਾਲ ਬਾਰੇ ਤੁਸੀਂ ਗੱਲ ਕੀਤੀ ਸੀ। ਜੀ ਜੀ ਜੀ। ਚਲੋ, ਹੈਗਾ ਤਾਂ ਧਾਰਮਿਕ ਵਿਸ਼ਾ ਸ਼ਾਮ ਦਾ ਟਾਈਮ ਆ, ਤੇ ਮੈਂ ਤਾਂ ਇਹੀ ਦੱਸਣਾ ਵੀ ਜਿਹੜੀ ਇਹ ਤਾਂ ਇਹ ਬਿਲਕੁਲ ਹੀ ਧਾਰਮਿਕ ਯੂਨੀਵਰਸਿਟੀ ਇਹਨੂੰ ਕਿਹਾ ਜਾਂਦਾ ਸੀ, ਜਿਹੜੀ ਮਤਲਬ ਪੰਜਾਬ ਦੇ ਵਿੱਚ ਇਹ ਪ੍ਰਚਾਰ ਕਰਦੀ ਸੀ, ਈਵਨ ਸਾਰੇ ਇੰਡੀਆ ਦੇ ਵਿੱਚ ਇਹ ਕਰਦੀ ਸੀ। ਜੀ ਜੀ ਜੀ। ਤੇ ਇਹ ਜਿਹੜੀ ਆਪਣੇ ਦਮਦਮੀ ਟਕਸਾਲ ਆ, ਇਹਦੀ ਬਹੁਤ ਪੁਰਾਣੀ ਮਿਸਾਲ ਆ ਆਪਣੇ ਇੰਡੀਆ ਦੇ ਵਿੱਚ। ਤੇ ਸੰਤ, ਮੇਰਾ ਖਿਆਲ ਵੀ ਸ਼ਾਇਦ ਮੈਂ ਜੇ ਗਲਤ ਨਾ ਹੋਵਾਂ, ਮਤੀ ਦਾਸ ਜੀ ਤੋਂ ਇਹ ਪਰੰਪਰਾ ਚੱਲੀ ਹੋਈ ਹੈ। ਜੀ ਜੀ ਜੀ। ਤੇ ਬਹੁਤ ਤਕੜਾ ਇਹਦਾ ਇਤਿਹਾਸ ਆ, ਤੇ ਮੈਂ, ਮੇਰਾ 1958 ਦਾ ਜਨਮ ਆ। ਅੱਛਾ ਜੀ। ਤੇ ਮੈਂ 1900 ਆਪਣੇ ਕਹਿ ਲਓ ਵੀ 65 ਤੱਕ ਇਹ ਜਿਹੜੀ ਦਮਦਮੀ ਟਕਸਾਲ ਹੁੰਦੀ ਸੀ, ਜਿਹੜੇ ਇਹਨਾਂ ਦੇ ਮੁਖੀ ਹੁੰਦੇ ਸੀ ਸੰਤ ਸੁੰਦਰ ਸਿੰਘ ਸੀ, ਮੈਨੂੰ ਮੇਰੇ ਬਾਪੂ ਜੀ ਦੇ ਮਾਂ ਬਾਪ ਨੇ ਦੱਸਿਆ ਸੀ ਵੀ ਸਾਡੇ ਜਿਹੜਾ ਪਿੰਡ ਦਾ ਗੁਰਦੁਆਰਾ ਸਾਹਿਬ ਸੀ ਉਹਦੀ ਇਹਨਾਂ ਨੇ ਉਹ ਨੀਂਹ ਪੱਥਰ ਰੱਖਿਆ ਜੀ, ਸਾਡੇ ਪਿੰਡ ਆਉਂਦੇ ਸੀ ਕਹਿਣ ਦਾ ਮਤਲਬ ਜੀ। ਠੀਕ ਹੈ ਜੀ, ਠੀਕ ਹੈ ਜੀ। ਤੇ ਫਿਰ ਇਹਦੇ ਵਿੱਚ ਇੱਕ ਸਾਡਾ, ਮੇਰਾ ਪਿੰਡ ਘੜਾਣੀ ਹੈ, ਤੇ ਉਹਦੇ ਵਿੱਚ ਸਾਡੇ ਨਾ ਘੜਾਣੀ ਕਲਾਂ ਪਿੰਡ ਤੋਂ ਬੰਦੇ, ਇੱਕ ਉਹਨਾਂ ਦੀ ਜਮਾਂ ਨਿਗਾਹ ਹੈ ਨਹੀਂ ਸੀ, ਉਹ ਜਮੀ ਦੇਖ ਨਹੀਂ ਸਕਦੇ, ਉਹ ਇਸ ਸੰਸਥਾ ਦੇ ਵਿੱਚ ਦਾਖਲਾ ਲੈ ਕੇ ਭਰਤੀ ਹੋ ਗਏ। ਠੀਕ ਹੈ। ਤੇ ਉਹਨਾਂ ਨੇ ਯੁੱਧਵੀਰ ਜੀ ਬਿਨਾਂ ਨਿਗਾਹ ਹੋਣ ਤੋਂ ਇਸ ਸੰਸਥਾ ਦੇ ਵਿੱਚ ਇੰਨੀ ਵਿਦਿਆ ਪ੍ਰਾਪਤ ਕੀਤੀ ਕਿ ਉਹ ਇੱਕ ਧਾਰਮਿਕ ਵਿਦਵਾਨ ਬਣ ਗਏ ਇਹਨਾਂ ਦੀ ਸੰਸਥਾ ਦੇ ਵਿੱਚ। ਠੀਕ ਹੈ। ਤੇ ਉਹਨਾਂ ਨੂੰ ਬਾਅਦ ਦੇ ਵਿੱਚ ਸ਼੍ਰੋਮਣੀ ਕਮੇਟੀ ਨੇ, ਉਹਨਾਂ ਦਾ ਨਾਮ ਸੀ ਮੇਵਾ ਸਿੰਘ ਜੀ। ਠੀਕ ਹੈ ਜੀ। ਉਹਨਾਂ ਨੇ ਇਹ ਚੀਜ਼ ਲੈ ਕੇ, ਉਹਨਾਂ ਨੂੰ ਧਰਮ ਪ੍ਰਚਾਰ ਕਮੇਟੀ ਨੇ, 5 ਮੈਂਬਰ ਹੁੰਦੇ ਸੀ ਉਸ ਵੇਲੇ ਆਪਣੇ ਸ਼੍ਰੋਮਣੀ ਕਮੇਟੀ ਦੇ, ਉਹਨਾਂ ਨੂੰ ਮੈਂਬਰ ਬਣਾਇਆ, ਉਹਨਾਂ ਨੇ ਸਾਰੇ ਇੰਡੀਆ ਦੇ ਵਿੱਚ ਪ੍ਰਚਾਰ ਕੀਤਾ। ਤੇ ਉਹ ਜੀ ਜਦਵੀਰ ਜੀ, ਉਹ ਸਾਡੇ ਪਿੰਡ, ਹੈਲੋ, ਹਾਂਜੀ ਹਾਂਜੀ ਹਾਂਜੀ, ਤੁਸੀਂ ਗੱਲ ਪੂਰੀ ਕਰੋ। ਹਾਂਜੀ ਹਾਂਜੀ। ਉਹਨਾਂ ਦਾ ਇਸ ਸੰਸਥਾ ਨੇ ਇੰਨਾ ਪ੍ਰੇਮ ਸੀ, ਉਹ ਫਿਰ ਉਹ ਸਾਡੇ ਪਿੰਡ ਇਹ ਮਤਲਬ ਪ੍ਰੋਗਰਾਮ ਰੱਖਦੇ ਸੀ 1900 ਦੀ ਸੰਸਥਾ, 1965 ਦੀ ਮੈਂ ਤੁਹਾਨੂੰ ਗੱਲ ਕਰਦਾ। ਉਸ ਵੇਲੇ ਸੰਤ ਇਹਦੇ ਵਿੱਚ ਸੰਤ ਗੁਰਬਚਨ ਸਿੰਘ ਜੀ ਸੰਸਥਾ ਦੇ ਮਤਲਬ ਇਹਨੂੰ ਪ੍ਰਧਾਨਗੀ ਕਰਦੇ ਸੀ, ਉਹ ਇਹਨੂੰ ਚਲਾਉਂਦੇ ਸੀ। ਠੀਕ ਹੈ। ਉਹ ਸਾਡੇ ਪਿੰਡ 60 ਦਿਨ ਦਾ ਸੀ ਪ੍ਰੋਗਰਾਮ ਲੈ ਕੇ ਉਹਨਾਂ ਤੋਂ ਆਉਂਦੇ ਸੀ, ਤੇ ਉਹ 60 ਦਿਨ ਸਾਡੇ ਪਿੰਡ ਦੇ ਵਿੱਚ ਰਹਿੰਦਾ ਸੀ। ਸਾਰਾ ਪਿੰਡ ਉਹਦਾ, ਉਹਨਾਂ ਦਾ ਜੱਥਾ ਹੁੰਦਾ ਸੀ, 100-125 ਬੰਦੇ ਦਾ ਹੁੰਦਾ ਸੀ। ਠੀਕ ਹੈ। ਤੇ ਸਾਡੇ ਪਿੰਡ ਦੇ ਵਿੱਚ ਉਹ ਮਹਿਮਾਨਵਾਜੀ ਕਰਕੇ ਇੰਨਾ ਇਹੋ ਜਿਹਾ ਵਧੀਆ ਮਾਹੌਲ ਬਣ ਜਾਂਦਾ ਸੀ ਧਰਮ ਦਾ, ਸਾਰੀ ਧਾਰਮਿਕ ਪਿੰਡ ਦੀ ਜਿਹੜੀ ਸਾਰੀ ਚੀਜ਼ ਧਾਰਮਿਕ ਲਹਿਰ ਦੇ ਵਿੱਚ ਬਦਲ ਜਾਂਦੀ ਸੀ। ਜੀ ਜੀ ਜੀ। ਜਿਹੜੇ ਉਹਨਾਂ ਦੇ ਯੁੱਧਵੀਰ ਜੀ ਹੁੰਦੇ ਸੀ, ਸਵੇਰ ਵੇਲੇ ਉੱਠ ਕੇ 4-5 ਪਾਠ ਪੜ੍ਹਨਾ, ਤੇ 6 ਮਤਲਬ ਉਹਦਾ ਕੀਰਤਨ ਕਰਨਾ, ਫਿਰ 8-9 ਜਿਹੜੇ ਸੰਤ ਜੀ ਹੁੰਦੇ ਸੀ ਆਪਣੇ ਗੁਰਬਚਨ ਸਿੰਘ ਜੀ, ਉਹਨਾਂ ਨੇ ਇਹ ਕਥਾ ਕਰਨੀ। ਜੀ ਜੀ ਜੀ। ਤੇ ਇਹ ਚੱਲਦਾ ਰਹਿੰਦਾ ਸੀ, ਤੇ ਉਹ ਤੋਂ ਬਾਅਦ ਫਿਰ ਜੋ ਲੰਗਰ ਦੀ ਪ੍ਰਥਾ ਸੀ ਉਹ ਛਕਣਾ, ਤੇ ਬਹੁਤ ਧਾਰਮਿਕ ਸੀ। ਜੇ ਅਸੀਂ ਪਿੰਡ ਦੇ ਵਿੱਚ ਵੀ ਕਿਸੇ ਬੰਦੇ ਨੇ ਆਪਣੇ ਘਰ ਦੇ ਵਿੱਚ ਲੰਗਰ ਦੀ ਸੇਵਾ ਕਰਨੀ, ਤੇ ਉਹਦੇ ਵਿੱਚ ਇਹ ਹੁੰਦਾ ਸੀ ਜੀ, ਆਪਣੇ ਜਿਹੜੇ ਇਹ ਜੱਥਾ ਹੁੰਦਾ ਸੀ, ਜਿਹੜੇ ਇਹਦੇ ਵਿੱਚ ਲੰਗਰ ਹੀ ਹੁੰਦੇ ਸੀ, ਇਹਨਾਂ ਜੀ ਈਵਨ ਮੇਰਾ ਮਾਮਾ ਜੀ ਵੀ ਹੁੰਦਾ ਸੀ। ਠੀਕ ਹੈ, ਠੀਕ ਹੈ ਜੀ। ਤੇ ਉਹ ਬਾਲਿਓ ਪਿੰਡ ਸੀ ਸਮਰਾਲੇ ਦੇ ਕੋਲ, ਤੇ ਉਹਨਾਂ ਨੇ ਜਾ ਕੇ ਹਰੇਕ ਦੇ ਘਰ ਦੀ ਕਿਚਨ ਕੰਟਰੋਲ ਕਰ ਲੈਣੀ, ਤੇ ਉਹਨਾਂ ਨੇ ਉਹਨੇ ਸਾਰਿਆਂ ਦੇ ਬਰਤਨ ਬਾਹਰ ਰੱਖਣੇ, ਤੇ ਸਾਰਾ ਕੁਛ ਆਪਦਾ ਤਿਆਰ ਕਰਨਾ। ਠੀਕ। ਹਾਂ, ਤੇ ਗੁੱਸਾ ਨਾ ਕਰਨਾ, ਮੈਂ ਗੱਲ ਲੰਬੀ ਲੈ ਜਾਣੀ, ਮੈਂ ਇਹ ਗੱਲ ਨੂੰ ਥੋੜੀ ਡਿਟੇਲ ਦੇ ਵਿੱਚ ਲੈ ਕੇ ਜਾਊਂ। ਤੇ ਉਹ ਇਹ ਇਹਨਾਂ ਦੀ ਪ੍ਰਥਾ ਸੀ, ਤੇ ਜਦੋਂ ਉਹ ਲੰਗਰ ਤਿਆਰ ਹੋ ਜਾਂਦਾ ਸੀ, ਫਿਰ ਇਹ ਜਿਹੜੀ ਆਪਣੇ ਦਮਦਮੀ ਟਕਸਾਲ ਦੀ ਮਹਿਤਾ ਚੌਂਕ ਤੋਂ ਪਿੰਡ ਵਾਲਾ ਜੱਥਾ ਸੀ, ਇਹਨਾਂ ਨੇ ਕੀਰਤਨ ਕਰਦਿਆਂ ਨੇ ਸਾਡੇ ਪਿੰਡ 'ਚ ਉਸ ਘਰ ਦੇ ਪਰਿਵਾਰ 'ਚ ਜਾਣਾ, ਲੰਗਰ ਛਕ ਕੇ ਆਉਣਾ, ਤੇ ਲੰਗਰ ਛਕ ਕੇ ਆ ਕੇ ਫਿਰ ਉੱਥੇ ਧੰਨਵਾਦ ਅਗਲੇ ਦਾ ਕਰਕੇ ਆ ਕੇ ਮੁੜ ਕੇ ਕੀਰਤਨ ਕਰਦੇ ਨੇ ਵਾਪਸ ਆਉਣਾ ਜੀ। ਠੀਕ ਹੈ। ਇਹ ਬਹੁਤ ਇੱਕ ਯੂਨੀਵਰਸਿਟੀ ਸੀ, ਧਰਮ ਦਾ ਪ੍ਰਚਾਰ ਕਰਦੀ ਸੀ, ਫਿਰ 4-5 ਇਹਨਾਂ ਨੇ ਪਿੰਡ ਦੇ ਵਿੱਚ ਉਸ ਦੇ ਵਿੱਚ ਕਥਾ ਕਰਨੀ, ਲੋਕਾਂ ਨੇ ਸੁਣਨਾ, ਆਲੇ ਦੁਆਲੇ ਦੇ ਪਿੰਡਾਂ ਨੇ ਲੋਕਾਂ ਨੇ ਆਉਣਾ, ਤੇ ਫਿਰ ਸ਼ਾਮ ਨੂੰ ਫਿਰ 8-9 ਜਿਹੜੇ ਪ੍ਰੋਗਰਾਮ ਹੋਣੇ ਉਹ ਸਾਰਾ ਕੁਛ ਕਰਨਾ ਜੀ। ਮੇਰਾ ਦੱਸਣ ਦਾ ਮਤਲਬ ਇਹ ਆ ਵੀ ਇਹ ਇੱਕ ਸਿੱਖ ਧਰਮ ਦੀ ਯੂਨੀਵਰਸਿਟੀ ਸੀ, ਤੇ ਜਿਹੜਾ ਹੁਣ ਉਹਦੇ ਵਿੱਚ ਸੰਤ ਗੁਰਬਚਨ ਸਿੰਘ ਤੋਂ ਬਾਅਦ ਸੰਤ ਜਦੋਂ ਸਵਰਗਵਾਸ ਹੋ ਗਏ, ਉਸ ਤੋਂ ਬਾਅਦ ਜਿਹੜੀ ਗੁਰਗੱਦੀ ਸੀ ਸੰਤ ਕਰਤਾਰ ਸਿੰਘ ਨੇ ਲੈ ਲਈ, ਤੇ
ਕਰਤਾਰ ਸਿੰਘ ਤੋਂ ਬਾਅਦ ਜਿਨ੍ਹਾਂ ਦੇ ਬੇਟੇ ਅਮਰੀਕ ਸਿੰਘ ਤੇ ਆਪਣੇ ਮੈਨੂੰ ਦੂਸਰੇ ਬੱਚਿਆਂ ਨੌਜਵਾਨ ਸੀ ਉਹ ਜਦੋਂ 1965 ਦੇ ਵਿੱਚ ਮੈਂ ਤੁਹਾਨੂੰ ਦੱਸਦਾ ਜੀ ਜਦੋਂ ਉਹ ਸੰਸਥਾ ਦੇ ਨਾਲ ਹੀ ਹੁੰਦੇ ਸੀ ਉਹ ਸਾਡੇ ਜਦੋਂ ਆਉਣਾ ਪਿੰਡਾਂ ਦੇ ਵਿੱਚ ਲੋਕਾਂ ਨੇ ਬੈਠਕਾਂ ਸਾਫ ਕਰਕੇ ਰੱਖਣੀਆਂ ਗੁਰਦੁਆਰੇ ਦੇ ਕਮਰੇ ਹੋਣੇ ਉੱਥੇ ਇਹ ਸੰਗਤ ਰਹਿੰਦੀ ਰਹੀ ਹੈ ਤੇ ਅਮਰੀਕ ਸਿੰਘ ਜੀ ਤੇ ਆਪਣੇ ਜਿਹੜੇ ਸੰਤ ਕਰਤਾਰ ਸਿੰਘ ਦੇ ਬੇਟੇ ਸੀ ਤੇ ਦੂਸਰੇ ਉਹ ਤਾਂ ਖੈਰ ਸ਼ਹੀਦ ਹੋ ਗਏ ਤੇ ਦੂਸਰੇ ਵੀ ਨਾਲ ਸੀ ਉਹ ਸਾਡੇ ਨਾਲ ਦੇ ਘਰ ਦੀ ਬੈਠਕ ਦੇ ਵਿੱਚ ਰਹਿੰਦੇ ਹੁੰਦੇ ਸੀ ਮੈਨੂੰ ਇੰਨਾ ਮਾਣ ਪ੍ਰਾਪਤ ਆ ਤੇ ਉਹ ਤੋਂ ਬਾਅਦ ਚਲੋ ਉਹਨਾਂ ਦੀ ਸ਼ਹੀਦ ਹੋ ਗਈ ਤੇ ਜਦੋਂ ਜਦੋਂ ਸੰਤ ਕਰਤਾਰ ਸਿੰਘ ਜੋਤੀ ਜੋਤ ਸਮਾ ਗਏ ਤੇ ਉਹ ਤੋਂ ਬਾਅਦ ਫਿਰ ਇਹ ਜਿਹੜੀ ਦਮਦਮੀ ਟਕਸਾਲ ਆ ਇਹ ਦੋ ਹਿੱਸਿਆਂ ਚ ਵੰਡੀ ਗਈ ਉਹਦੇ ਵਿੱਚ ਇੱਕ ਪਾਸੇ ਸੰਤ ਆਪਣੇ ਜਰਨੈਲ ਸਿੰਘ ਭਿੰਡਰਾਂ ਵਾਲੇ ਹੋ ਗਏ ਤੇ ਇੱਕ ਪਾਸੇ ਸੰਤ ਮੋਹਨ ਸਿੰਘ ਜੀ ਰਹਿ ਗਏ ਜਿਹੜੇ ਮੋਹਨ ਸਿੰਘ ਸੰਤ ਸੀ ਉਹ ਉਹ ਤਾਂ ਉੱਦਾਂ ਹੀ ਪ੍ਰਚਾਰ ਉੱਦਾਂ ਕਰਦੇ ਰਹਿ ਗਏ ਤੇ ਇਹ ਫਿਰ ਜਿਹੜੇ ਸੰਤ ਜਰਨੈਲ ਸਿੰਘ ਸੀ ਇਹ ਮਹਿਤਾ ਦਾ ਜਿਹੜਾ ਆਪਣੇ ਗੁਰਦੁਆਰਾ ਮਹਿਤਾ ਚੌਂਕ ਆ ਜੀ ਉਹਦਾ ਕੰਟਰੋਲ ਇਹਨਾਂ ਕੋਲ ਆ ਗਿਆ ਤੇ ਉਸ ਤੋਂ ਬਾਅਦ ਇਹ ਜਿਹੜੀ ਸੰਸਥਾ ਸੀ ਇਹਦੇ ਵਿੱਚ ਫਿਰ ਉਹ 1978 ਦੇ ਵਿੱਚ ਨਿਰੰਕਾਰੀ ਕਾਂਡ ਹੋ ਗਿਆ ਤੇ ਫਿਰ ਹੋਰ ਗੱਲਾਂ ਹੋ ਗਈਆਂ ਫਿਰ ਇਹ 1982 ਦੇ ਵਿੱਚ ਆਪਣੇ ਉਹ ਨਹਿਰ ਦਾ ਮਾਮਲਾ ਹੋ ਗਿਆ ਅਕਾਲੀਆਂ ਨੇ ਮੋਰਚਾ ਲਾਇਆ ਤੇ ਇਹ ਜਿਹੜੀ ਸੰਸਥਾ ਮੇਰਾ ਕਹਿਣ ਦਾ ਮਤਲਬ ਇਹ ਹੈਗਾ ਵੀ ਜਿਹੜੀ ਇਹ ਆਪਣੇ ਸੰਸਥਾ ਸੀ ਫਿਰ ਇਹ ਸੰਤ ਜਰਨੈਲ ਸਿੰਘ ਜੀ ਨੇ ਬਹੁਤ ਪ੍ਰਚਾਰ ਕੀਤਾ ਸਾਰੇ ਇੰਡੀਆ 'ਚ ਪ੍ਰਚਾਰ ਕੀਤਾ ਤੇ ਉਹ ਬਹੁਤ ਤਕੜੇ ਮਤਲਬ ਪ੍ਰਚਾਰ 'ਚ ਇਸ ਹੋ ਗਿਆ ਤੇ ਲਹਿਰਾਂ ਜਿਹੜੀਆਂ ਉਹਨਾਂ ਦੇ ਵਿੱਚ ਉਹਨਾਂ ਨੂੰ ਇਨਵੋਲਵਮੈਂਟ ਕਰਨੀ ਪੈ ਗਈ ਕਿ ਉਹ ਜਿਹੜੀ ਆਪਣੇ ਗੌਰਮੈਂਟ ਸੀ ਉਹ ਕਪੂਰੀ ਦਾ ਮੋਰਚਾ ਲਾਇਆ ਤੇ ਉਹ ਕਪੂਰੀ ਦਾ ਮੋਰਚਾ ਲਾਉਣ ਕਰਕੇ ਅਖੀਰ ਸੰਤ ਜਰਨੈਲ ਸਿੰਘ ਉਹ ਇਨਵੋਲਵ ਹੋ ਗਏ ਉਹ ਤਾਂ ਆਪਾਂ ਨੂੰ ਪਤਾ ਹੀ ਆ ਵੀ ਉਸ ਤੋਂ ਬਾਅਦ 1984 ਦੇ ਵਿੱਚ ਕੀ ਹੋਇਆ ਤੇ ਮੇਰਾ ਮਤਲਬ ਕਹਿਣ ਦਾ ਮਤਲਬ ਇਹੀ ਸੀ ਵੀ ਉਹ ਪੜ੍ਹੇ ਲਿਖੇ ਵਿਦਵਾਨ ਸੀ ਉਹਨਾਂ ਨੂੰ ਕੋਈ ਸਿਆਸਤ ਨਹੀਂ ਸੀ ਆਉਂਦੀ ਤੇ ਉਹ ਇਸ ਗੱਲ ਕਰਕੇ ਹੋ ਗਿਆ ਹੁਣ ਗੱਲ ਮੁੱਕਦੀ ਇਹ ਆਉਂਦੀ ਆ ਵੀ ਇੱਥੇ ਟੌੜਾ ਸਾਹਿਬ ਵੀ ਆਏ ਤੇ ਟੌੜਾ ਸਾਹਿਬ ਨੇ ਵੀ ਸੰਤ ਝੰਡਰੀ ਵਾਲੇ ਦੀ ਮੇਰੇ ਕੋਲ ਪ੍ਰਸ਼ੰਸਾ ਕੀਤੀ ਤੇ ਮੈਂ ਵੀ ਥੋੜੀ ਜਿਹੀ ਚੀਜ਼ ਨਾਲ ਸੰਬੰਧਿਤ ਹੈਗਾ ਤੇ ਉਹ ਕਹਿੰਦੇ ਵੀ ਇਹ ਪੰਜਾਬ ਦੇ ਵਿੱਚ ਧਰਮ ਪ੍ਰਚਾਰ ਕਰਦਾ ਕਿ ਟੌੜਾ ਸਾਹਿਬ ਵੀ ਪਟਿਆਲੇ ਡਿਸਟ੍ਰਿਕਟ ਨੂੰ ਬਿਲੋਂਗ ਕਰਦੇ ਸੀ ਸੰਤ ਝੰਡਰੀ ਵਾਲੇ ਵੀ ਕਰਦੇ ਸੀ ਇਹਨਾਂ ਨੇ ਮਤਲਬ ਬਹੁਤ ਇਸ ਚੀਜ਼ ਨੂੰ ਪ੍ਰਚਾਰ ਕਰਕੇ ਅੱਜ ਤੋਂ 14-15 ਸਾਲ ਪਹਿਲਾਂ ਇਹਨਾਂ ਨੇ ਪੰਜਾਬ ਪਟਿਆਲਾ ਡਿਸਟ੍ਰਿਕਟ ਹੋਇਆ ਲੁਧਿਆਣਾ ਹੋਇਆ ਜਿਹੜੇ ਪੰਜਾਬ ਦੇ ਵਿੱਚ ਚੰਗੀ ਚੜ੍ਹਤ ਕਰ ਲਈ ਉਹ ਕਰਨ ਦੇ ਨਾਲ ਉਹਨਾਂ ਦੀ ਵਧੀਆ ਚੜ੍ਹਤ ਹੋ ਗਈ ਤੇ ਪ੍ਰਚਾਰ ਕਰਦੇ ਰਹੇ ਨੇ ਪਰ ਅਖੀਰ ਨੂੰ ਜਿਹੜੀ ਹੁਣ ਗੱਲ ਮੈਂ ਸ਼ੋਰਟ ਕਰਨੀ ਚਾਹੁੰਦਾ ਵੀ ਜਿਹੜੀ ਰਣਜੀਤ ਸਿੰਘ ਢੰਡੀ ਵਾਲਿਆਂ ਨੇ ਇਹਨਾਂ ਨੂੰ ਗੱਲ ਕਹਿ ਦਿੱਤੀ ਵੀ ਜਿਹੜੀ ਦਮਦਮੀ ਟਕਸਾਲ ਦਾ ਆਪਣੇ ਮੁਖੀ ਨੇ ਵੀ ਤੇਰੇ ਤੇ ਸਿਰ ਤੇ ਜਿਹੜੀ ਪੱਗ ਆ ਉਸ ਆਪਣੇ ਦਮਦਮੀ ਟਕਸਾਲ ਦੀ ਰੱਖੀ ਹੋਈ ਹੈ ਬਈ ਤੂੰ ਧਰਮ ਪ੍ਰਚਾਰ ਕਰ ਉਹਨੇ ਇਹ ਜਿਹੜੀ ਦਮਦਮੀ ਟਕਸਾਲ ਆ ਇਹ ਪ੍ਰਚਾਰ ਧਰਮ ਪੰਜਾਬ ਦੇ ਵਿੱਚ ਬਿਲਕੁਲ ਕਰ ਰਹੀ ਨਹੀਂ ਰਹੀ ਇਹਦੇ ਨਾਲ ਡੇਰਾਵਾਦ ਵੱਧ ਗਿਆ ਹੈ ਜੀ ਜਿਹੜਾ ਜੇ ਹੁਣ ਤੁਸੀਂ ਹੁਣ ਮੀਡੀਆ ਦੇ ਵਿੱਚ ਹੋ ਤੁਸੀਂ ਆਪਦੀ ਜੋਬ ਨੂੰ ਪ੍ਰੋਪਰ ਕਰੇਂਗੇ ਹੋ ਤਾਂ ਅਸੀਂ ਤੁਹਾਨੂੰ ਸਹੀ ਕਰਾਂਗੇ ਜੇ ਤੁਸੀਂ ਆਪਦੀ ਜੋਬ ਨਹੀਂ ਕਰਾਵਾਂਗੇ ਫਿਰ ਤੁਸੀਂ ਮੀਡੀਆ ਕਾਹਦਾ ਹੋਇਆ ਜੀ ਠੀਕ ਹੈ ਤੇ ਆਪਣੇ ਜਦਵੀਰ ਜੀ ਇਹ ਗੱਲ ਦਾ ਕਲੈਪਸ ਪੈ ਗਿਆ ਤੇ ਉਹ ਇਹਨਾਂ ਨੇ ਇਹ ਗੱਲ ਕਹਿੰਦੀ ਸੀ ਝੰਡੀਆਂ ਨੇ ਵੀ ਜਿਹੜੀ ਤੇਰੇ ਸਿਰ ਤੇ ਪੱਗ ਰੱਖੀ ਹੋਈ ਹੈ ਵੀ ਉਹ ਆਪਣੇ ਕਿਸੇ ਮਤਲਬ ਕਿਸੇ ਉਹ ਚੀਜ਼ ਦੀ ਕੋਈ ਵਿਰਸਾ ਕੋਈ ਵਿਰਾਸਤ ਹੈਗੀ ਆ ਇਹ ਚੀਜ਼ ਦਾ ਜਿਹੜੀ ਦਮਦਮੀ ਟਕਸਾਲ ਦਾ ਅੱਜ ਕੱਲ੍ਹ ਮੁਖੀ ਆ ਮੈਂ ਤਾਂ ਖੈਰ ਉਹਦਾ ਨਾਮ ਨਹੀਂ ਲੈਣਾ ਚਾਹੁੰਦਾ ਵੀ ਉਹਨੇ ਇਹ ਚੀਜ਼ ਦਾ ਗੁੱਸਾ ਮੰਨਿਆ ਜਿਹੜਾ ਕਿ ਸਾਡੇ ਅਸੀਂ ਉਹਨੂੰ ਬਾਪ ਧਰਮ ਹੋਇਆ ਉਹਦੇ ਬਾਪ ਬਰਾਬਰ ਸਮਝਦੇ ਸੀ ਹੈਂਜੀ ਇਹ ਚੀਜ਼ ਦਾ ਪੰਗਾ ਪੈ ਗਿਆ ਹੁਣ ਇਹ ਦੇਖੋ ਵੀ ਜਿਹੜਾ ਬੰਦਾ ਆਪਦੀ ਡਿਊਟੀ ਦੀ ਜੋਬ ਨਾ ਕਰੇ ਬੰਦਾ ਉਹਨੂੰ ਕੀ ਹੱਕ ਕੀਤਾ ਕਰੇਗਾ ਜੇ ਉਹ ਜੋਬ ਨਾ ਕਰੇ ਪਰ ਜਿਹੜਾ ਬੰਦਾ ਉਹਦੀ ਜੋਬ ਕਰਨ ਦੀ ਝੰਡਰੀ ਵਾਲਾ ਕਰਨ ਦੀ ਕੋਸ਼ਿਸ਼ ਕਰਦਾ ਉਹਨੂੰ ਇਹ ਰੋਕਦੇ ਨੇ ਆਹ ਸਾਡੀ ਸਿੱਖੀ ਵਿਰਾਸਤ ਦੇ ਵਿੱਚ ਸਿੱਖ ਧਰਮ ਦੇ ਵਿੱਚ ਇਹ ਬੜੀ ਚੀਜ਼ ਅੱਜ ਕੱਲ੍ਹ ਮੇਨ ਚੱਲੀ ਆ ਇਹਦੇ ਨਾਲ ਵੀ ਡੇਰਾਵਾਦ ਵਧਿਆ ਬਾਕੀ ਮਤਲਬ ਇਹੀ ਗੱਲ ਆ ਵੀ ਲੋਕ ਜਿਹੜੇ ਪੰਜਾਬ ਦੇ ਲੋਕ ਨੇ ਜਦੋਂ ਵੀ ਉਹਨਾਂ ਨੂੰ ਤਾਂ ਕੁਛ ਕਰਨ ਦੇਣ ਨੂੰ ਚਾਹੀਦਾ ਸਕੂਲ ਜਾਂਦਾ ਜੇ ਟੀਚਰ ਨਹੀਂ ਪੜ੍ਹਾਉਂਦਾ ਤਾਂ ਟੀਚਰ ਦਾ ਤੇ ਕਸੂਰ ਆ ਬੱਚਾ ਤਾਂ ਪੜ੍ਹਨ ਜਾਂਦਾ ਬੱਚੇ ਨੂੰ ਤਾਂ ਹੋਮਵਰਕ ਪੜ੍ਹਾਈ ਚਾਹੀਦੀ ਉਹਨੂੰ ਤਾਂ ਹੋਮਵਰਕ ਕਰਨਾ ਹੀ ਕਰਨਾ ਇਹਨਾਂ ਲੋਕਾਂ ਨੇ ਸਾਨੂੰ ਕੁਛ ਨਹੀਂ ਦਿੱਤਾ ਇਹ ਸਾਡੀ ਦੁਰਦਸ਼ਾ ਮੈਂ ਇਸ ਚੀਜ਼ ਤੋਂ ਮਾਫ਼ੀ ਮੰਗਦਾ ਜੇ ਕੋਈ ਵੱਧ ਘੱਟ ਲਾਓ ਚ ਬੋਲਿਆ ਜਾਵੇ ਠੀਕ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਬਲਜੀਤ ਜੀ ਵਾਹਿਗੁਰੂ ਜੀ ਫਤਿਹ ਮੇਰੇ ਖਿਆਲ ਦੇ ਨਾਲ ਉਹਨਾਂ ਦਾ ਕਹਿਣ ਦਾ ਜਿਹੜਾ ਸੈਂਸੀ ਦਾ ਆਫ ਇਸ ਹੋਲ ਡਿਸਕਸ਼ਨ ਵਾਜ਼ ਕਿ ਉਹ ਇਹ ਕਹਿਣਾ ਚਾਹ ਰਹੇ ਸੀਗੇ ਕਿ ਜਦੋਂ ਤੱਕ ਤਾਂ ਜਿਹੜੇ ਧਾਰਮਿਕ ਪ੍ਰਚਾਰਕ ਸੀਗੇ ਉਹ ਧਰਮ ਦੀ ਗੱਲ ਜ਼ਿਆਦਾ ਕਰਦੇ ਸੀਗੇ ਜਿੱਥੇ ਪਿੰਡਾਂ ਜਾਂਦੇ ਸੀਗੇ ਤਾਂ ਉਸ ਵੇਲੇ ਤੱਕ ਤਾਂ ਮਾਮਲਾ ਕੋਈ ਐਸਾ ਨਹੀਂ ਖਰਾਬ ਹੋਇਆ ਪਰ ਜਦੋਂ ਥੋੜ੍ਹਾ ਜਿਹਾ ਸਿਆਸਤ ਦੀ ਦਖਲਅੰਦਾਜ਼ੀ ਇਹਦੇ 'ਚ ਹੋ ਗਈ ਔਰ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਕਿਤੇ ਨਾ ਕਿਤੇ ਸਵਾਲਾਂ ਦੇ ਘੇਰੇ ਦੇ ਵਿੱਚ ਚਾਹੇ ਦਮਦਮੀ ਟਕਸਾਲ ਆ ਜਾਂ ਹੋਰ ਵੀ ਜਿਹੜੇ ਡਿਫਰੈਂਟ ਹੈਗੇ ਨੇ ਰਣਜੀਤ ਸਿੰਘ ਟੰਡਰੀਆਂ ਵਾਲੇ ਵੀ ਹਰ ਕੋਈ ਸਵਾਲਾਂ ਦੇ ਘੇਰੇ ਦੇ ਵਿੱਚ ਤਾਂ ਡੈਫੀਨੇਟਲੀ ਆ ਗਿਆ ਕਿਉਂਕਿ ਕਿਤੇ ਨਾ ਕਿਤੇ ਸਿਆਸਤ ਦੀ ਦਖਲਅੰਦਾਜ਼ੀ ਇਹਨਾਂ ਚੀਜ਼ਾਂ ਦੇ
ਵੱਜ ਗਈ ਔਰ ਉਹਨਾਂ ਨੂੰ ਵੀ ਲੱਗਾ ਕਿ ਜੇ ਲੋਕ ਜਿਹੜੇ ਇਹਨਾਂ ਦੇ ਪਿੱਛੇ ਲੱਗ ਰਹੇ ਨੇ ਤਾਂ ਫਿਰ ਸਿਆਸਤਦਾਨਾਂ ਨੂੰ ਵੀ ਲੱਗਦਾ ਕਿ ਅਸੀਂ ਇਹਨਾਂ ਦੇ ਪਿੱਛੇ ਲੱਗ ਕੇ ਅਸੀਂ ਵੀ ਕਿਤੇ ਨਾ ਕਿਤੇ ਫਾਇਦਾ ਲਈਏ, ਚਾਹੇ ਉਹ ਦਮਦਮੀ ਟਕਸਾਲ ਆ, ਚਾਹੇ ਰਣਜੀਤ ਸਿੰਘ ਜੀ ਟੰਡਰੀਆਂ ਵਾਲੇ ਆ, ਜਾਂ ਹੋਰ ਕੋਈ ਹੈ, ਕੋਈ ਵੀ ਧਰਮ ਪ੍ਰਚਾਰਕ ਹੈ, ਜਾਂ ਫਿਰ ਕਈ ਡੇਰੇ ਵੀ ਹੈਗੇ ਨੇ. ਈਵਨ ਅੱਜ ਤੁਸੀਂ ਦੇਖਿਆ ਹੀ ਹੈ ਕਿ ਵੈਸੇ ਤਾਂ ਉਹ ਤਾਂ ਉਹਨੇ ਤਾਂ ਬਹੁਤ ਹੀ ਜ਼ਿਆਦਾ ਖਰਾਬ ਕੰਮ ਕੀਤਾ ਕਿ ਜਿਹੜਾ ਗੁਰਮੀਤ ਹੈਗਾ ਡੇਰਾ ਸੱਚਾ ਸੌਦਾ ਵਾਲਾ ਗੁਰਮੀਤ, ਉਹਦੇ ਪਿੱਛੇ ਵੀ ਲੋਕ ਲੱਗ ਗਏ ਔਰ ਇਸੇ ਤਰ੍ਹਾਂ ਉਹਨਾਂ ਉਹਦੇ ਵਿੱਚ ਵੀ ਸਿਆਸਤ ਜਿਹੜੀ ਹੈ ਉਹ ਆ ਗਈ. ਆਖਰੀ ਕਾਲ ਲਵਾਂਗੇ ਔਰ ਫਿਰ ਰੈਪ ਅਪ ਕਰਾਂਗੇ. ਹੈਲੋ ਹੈਲੋ ਜੀ, ਹਾਂਜੀ ਕੌਣ ਸਾਹਿਬ ਬੋਲ ਰਹੇ ਜੀ? ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ, ਸੁਰਿੰਦਰਪਾਲ ਸਿੰਘ ਬੋਲ ਰਿਹਾ ਜੀ. ਹਾਂਜੀ ਸੁਰਿੰਦਰਪਾਲ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਕਹਿਣਾ ਚਾਹੋ? ਸਤਿ ਸ਼੍ਰੀ ਅਕਾਲ. ਮੈਂ ਇਹ ਕਹਿਣਾ ਚਾਹੁੰਦਾ ਕਿ ਪਿਛਲੇ ਸਮੇਂ ਦੇ ਵਿੱਚ ਜਿਹੜੇ ਧਾਰਮਿਕ ਆਗੂ ਸੀ ਉਹਨਾਂ ਦਾ ਆਚਰਣ, ਜ਼ਮੀਰ ਔਰ ਉਹਨਾਂ ਦੀ ਗੱਲ ਤੇ ਪਹਿਰਾ ਦੇਣਾ, ਉਹ ਗੱਲਾਂ ਉਹਨਾਂ ਚ ਹੁੰਦੀਆਂ ਸੀਗੀਆਂ ਤੇ ਉਹ ਧਰਮ ਦੇ ਅਨੁਸਾਰ ਚੱਲਦੇ ਸੀਗੇ. ਬਟ ਪਿਛਲੇ ਸਮੇਂ ਤੋਂ ਜਿਹੜੇ ਸਾਡੇ ਧਾਰਮਿਕ ਆਗੂ ਆ ਇਹ ਸਿਆਸਤਦਾਨਾਂ ਦੇ ਮਗਰ ਜ਼ਿਆਦਾ ਲੱਗ ਗਏ ਤੇ ਸਾਡੀ ਸ਼੍ਰੋਮਣੀ ਕਮੇਟੀ ਵੀ ਜਿਹੜੀ ਆ ਉਹ ਇਹਨਾਂ ਨੂੰ ਜਥੇਦਾਰਾਂ ਨੂੰ ਅਪੁਆਇੰਟ ਕਰਦੀ ਆ ਤੇ ਇਹ ਆਪਣੇ ਨਿੱਜੀ ਫਾਇਦੇ ਲੈਣ ਲਈ ਕਈ ਗੱਲਾਂ ਜਿਹੜੀਆਂ ਆ ਉਹ ਪਹਿਰਾ ਨਹੀਂ ਦਿੰਦੇ ਔਰ ਇਹਨਾਂ 'ਚ ਆਪਣੀਆਂ ਬਹੁਤ ਸਾਰੀਆਂ ਗਲਤੀਆਂ ਆ ਜਿਹਦੇ ਕਰਕੇ ਇਹ ਲੋਕ ਜਿਹੜੇ ਆ ਉਹ ਇਹਨਾਂ ਤੋਂ ਦੂਰ ਹੁੰਦੇ ਜਾਂਦੇ ਆ ਤੇ ਉਹ ਜਿਹੜੇ ਐਕਚੁਅਲੀ ਸਾਨੂੰ ਗੁਰੂ ਸਾਹਿਬਾਨ ਜਿਹੜੇ ਕਹਿ ਗਏ ਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਅਮਲ ਕਰਨਾ, ਉਹ ਲੋਕ ਉਹ ਚਾਹੁੰਦੇ ਆ ਗੁਰਬਾਣੀ ਦੀ ਅਸਲੀਅਤ ਨੂੰ, ਜਿਹੜੀਆਂ ਪੁਰਾਣੀਆਂ ਸਾਖੀਆਂ ਸੀਗੀਆਂ ਐਵੇਂ ਦੱਸੀ ਦੁੱਸੀ ਜਾਣੀਆਂ ਕਹਾਣੀਆਂ ਆਪਣੇ ਡੇਰਿਆਂ ਨੂੰ ਚਲਾਉਣ ਵਾਸਤੇ, ਆਪਣੇ ਆਪਣੇ ਆਪ ਨੂੰ ਚਲਾਉਣ ਵਾਸਤੇ, ਮਾਨਤਾ ਵਧਾਉਣ ਵਾਸਤੇ, ਉਹ ਲੋਕ ਹੁਣ ਥੋੜਾ ਜਿਹਾ ਅਨਪੜ੍ਹਤਾ ਖਤਮ ਹੁੰਦੀ ਜਾਂਦੀ ਆ, ਤੁਹਾਡੇ ਮੀਡੀਆ ਦਾ ਚੈਨਲ ਸਾਰਾ ਕੁਛ ਆ ਰਿਹਾ, ਉਹ ਗੁਰਬਾਣੀ ਵੱਲ ਜ਼ਿਆਦਾ ਧਿਆਨ ਦਿੰਦੇ ਆ ਤੇ ਇਹ ਜਥੇਦਾਰ ਸਾਹਿਬਾਨ ਜਿਹੜੇ ਕਿੰਤੂ ਪਰੰਤੂ ਕਰਨ ਤੋਂ ਪਹਿਲਾਂ ਇਹਨਾਂ ਨੂੰ ਆਪਣਾ ਵਾਚਣਾ ਚਾਹੀਦਾ. ਇੱਕ ਜਥੇਦਾਰ ਸਾਹਿਬ ਪੱਟਾ ਸਾਹਿਬ ਵਾਲਿਆਂ ਨੇ ਕੁਛ ਹੋਰ ਗਈ ਜਾਂਦੇ ਆ, ਉਹਨਾਂ ਦੇ ਆਪਣੇ ਦੇ ਐਲੀਗੇਸ਼ਨ ਲੱਗਦੇ ਪਏ ਆ, ਸ਼੍ਰੋਮਣੀ ਕਮੇਟੀ ਨੇ ਕੋਈ ਬੁੱਕਸ ਛਾਪ ਦਿੱਤੀਆਂ ਗਲਤ ਮਲਤ, ਉਹਨਾਂ ਦਾ ਕੋਈ ਜਵਾਬ ਨਹੀਂ ਹੈਗਾ. ਰਾਮ ਰਹੀਮ ਨੂੰ ਮਾਫ ਕਰ ਦੇਣਾ ਪੋਲੀਟੀਕਲ ਕਰਕੇ, ਕਿਉਂਕਿ ਇਹ ਜੇ ਸੱਚੀ ਮੁੱਚੀ ਇਹ ਧਾਰਮਿਕ ਹੋਣ, ਜਦੋਂ ਇਹਨਾਂ ਨੂੰ ਕੋਈ ਗਲਤ ਕੰਮ ਕਰਨ ਲਈ ਕਵੇ ਭਾਵੇਂ ਉਹ ਕਿੱਡਾ ਵੀ ਪੋਲੀਟੀਕਲ ਵੱਡਾ ਹੋਵੇ, ਆਪਣੇ ਅਹੁਦੇ ਨੂੰ ਲੱਤ ਮਾਰ ਕੇ ਪਰੇ ਚੱਲ ਜਾਣ, ਕਹਿਣ ਵੀ ਅਸੀਂ ਤਾਂ ਅਸਲੀਅਤ ਆ ਆ, ਠੀਕ ਹੈ ਜੀ, ਅਸੀਂ ਅਸਲੀਅਤ ਤੇ ਖੜੇ ਹਾਂ ਤੇ ਲੋਕ ਬਿਲਕੁਲ ਇਹਨਾਂ ਦੀ ਰਿਸਪੈਕਟ ਕਰਨਗੇ, ਉਹ ਇਹਨਾਂ ਦਾ ਹੁਕਮਨਾਮਾ ਮੰਨਣਗੇ ਔਰ ਇਹਨਾਂ ਦੀਆਂ ਇਹਨਾਂ ਗੱਲਾਂ ਕਰਕੇ ਅੱਜ ਬਹੁਤ ਸਾਰੀ ਸਾਡੀ ਜਿਹੜੀ ਆ ਕੌਮ ਦੀ ਬੇਅਦਬੀ ਹੋ ਰਹੀ ਆ ਕਿ ਲੋਕ ਸੁਪਰੀਮ ਕੋਰਟ 'ਚ ਜਾ ਰਹੇ ਆ. ਇਹਨਾਂ ਨੂੰ ਦੇਖਣਾ ਪਏਗਾ ਵੀ ਇਹਨਾਂ 'ਚ ਕਿੰਨਾ ਗਲਤੀਆਂ ਹੈ, ਜੇ ਇਹਨਾਂ 'ਚ ਆਪਣਾ ਕੋਈ ਅਕਸ਼ ਹੋਵੇ ਜਾਂ ਇਹਨਾਂ ਦੀ ਧਾਰਮਿਕ ਇਹਨਾਂ 'ਚ ਕੋਈ ਜ਼ਰੂਰਤ ਹੋਵੇ. ਅੱਜ ਦੀ ਛੋਟ ਸ਼ਾਰਟ ਦੇ ਵਿੱਚ ਮੈਂ ਕਹਿ ਦਿਆਂ ਕਿ ਅੱਜ ਧਰਮ ਦੇ ਉੱਪਰ ਜਿਹੜਾ ਕੁੰਡਾ ਆ ਉਹ ਸਿਆਸਤ ਦਾ ਪੈ ਗਿਆ ਤੇ ਜੇ ਸਿਆਸਤ ਦੇ ਉੱਪਰ ਧਰਮ ਦਾ ਕੁੰਡਾ ਹੋਵੇ ਤੇ ਬਹੁਤ ਵਧੀਆ ਹੁੰਦਾ ਤੇ ਅੱਜ ਸੁਪਰੀਮ ਕੋਰਟ ਦੇ ਵਿੱਚ ਇਹ ਕੇਸ ਨਾ ਜਾਂਦਾ. ਸਾਨੂੰ ਬਹੁਤ ਸ਼ਰਮ ਆ ਇਸ ਗੱਲ ਦੀ ਔਰ ਸ਼ਾਇਦ ਇਹਨਾਂ ਜਥੇਦਾਰਾਂ ਨੂੰ ਹੋਵੇ ਜਾਂ ਨਾ ਹੋਵੇ. ਵਾਹਿਗੁਰੂ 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 ਕਾ ਖਾਲਸਾ ਵਾਹਿਗੁਰੂ ਜੀ ਫਤਿਹ. ਜੀ ਸੁਰਿੰਦਰ ਜੀ ਨੇ ਬੜੇ ਇੰਪੋਰਟੈਂਟ ਪੁਆਇੰਟਸ ਹਾਈਲਾਈਟ ਕੀਤੇ ਨੇ ਔਰ ਜੋ ਗੱਲ ਅਸੀਂ ਵੀ ਕਰਨਾ ਚਾਹ ਰਹੇ ਸੀ ਮੇਰੇ ਖਿਆਲ ਦੇ ਨਾਲ ਉਹਨਾਂ ਅਖੀਰ, ਕਿਉਂਕਿ ਪ੍ਰੋਗਰਾਮ ਵੀ ਸਮਾਪਤੀ ਵੱਲ ਵੱਧ ਰਿਹਾ, ਉਹਨਾਂ ਨੇ ਸਮਪਕਾਰੀ ਦਿੱਤੀ ਹੈਗੀ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਜਿਹੜੀ ਤੁਸੀਂ ਗੱਲ ਕਹੀ ਹੈ ਅਸੀਂ ਇਸ ਗੱਲ ਦੇ ਨਾਲ ਸਹਿਮਤ ਹੈ ਕਿ ਅਸ ਕਿਤੇ ਨਾ ਕਿਤੇ ਜਿਹੜੇ ਸਾਡੇ ਪ੍ਰਚਾਰਕ ਨੇ ਜਾਂ ਕੁਛ ਰਿਲੀਜੀਅਸ ਲੀਡਰਸ ਨੇ, ਕੁਛ ਅਸੀਂ ਫਿਰ ਕਹਾਂਗੇ, ਸਾਰੇ ਤਾਂ ਨਹੀਂ ਐਸੇ ਹੈਗੇ, ਬਹੁਤ ਸਾਰੇ ਲੋਕ ਅਜੇ ਵੀ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜਾਗਦੀ ਜ਼ਮੀਰ ਵਾਲੇ ਹੈਗੇ ਨੇ, ਉਹ ਨਹੀਂ ਕਿਸੇ ਚੀਜ਼ ਦੀ ਪਰਵਾਹ ਕਰਦੇ, ਪਰ ਕੁਛ ਸ਼ਾਇਦ ਹੋ ਸਕਦਾ ਹੈ ਕਿ ਜਿਹੜੇ ਸਾਡੇ ਲੀਡਰਸ ਹੈਗੇ ਨੇ ਰਿਲੀਜੀਅਸ ਲੀਡਰਸ ਨੇ ਉਹ ਕਿਤੇ ਨਾ ਕਿਤੇ ਇਹਨਾਂ ਜ਼ਾਤੀ ਜਿਹੜੇ ਫਾਇਦੇ ਆ ਉਹਦਾ ਫਾਇਦਾ ਲੈਂਦਿਆਂ ਹੋਇਆ ਕਿਤੇ ਨਾ ਕਿਤੇ ਸਿਆਸਤਦਾਨਾਂ ਦੇ ਨਾਲ ਉਹਨਾਂ ਦਾ ਮੇਲਜੋਲ ਜਿਹੜਾ ਉਹ ਵੱਧ ਰਿਹਾ. ਇਸ ਚੀਜ਼ ਦੇ ਬਾਰੇ ਸਾਨੂੰ ਇੱਥੇ ਕੈਨੇਡਾ ਦੇ ਵਿੱਚ ਵੀ ਬਹੁਤ ਜ਼ਿਆਦਾ ਧਿਆਨ ਰੱਖਣਾ ਪਏਗਾ ਕਿ ਸਾਡੇ ਇੱਥੇ ਕੈਨੇਡਾ ਦੇ ਵਿੱਚ ਵੀ ਕਿਤੇ ਇਸ ਤਰ੍ਹਾਂ ਤਾਂ ਨਹੀਂ ਕਿ ਅਸੀਂ, ਮੈਨੂੰ ਰਣਜੀਤ ਸਿੰਘ ਢੰਡਰੀ ਵਾਲਿਆਂ ਉਹਨਾਂ ਦੀ ਇੱਕ ਗੱਲ ਜ਼ਰੂਰ ਠੀਕ ਲੱਗੀ ਹੈ, ਸਾਰਾ ਐਪੀਸੋਡ ਮੈਂ ਦੇਖ ਰਿਹਾ ਸੀ ਬੜੀ ਕਲੋਜ਼ਲੀ, ਉਹਨਾਂ ਦੇ ਬਿਆਨ ਵੀ ਸਾਰਾ ਕੁਝ ਵਾਚ ਕਰ ਰਿਹਾ ਸੀ. ਉਹਨਾਂ ਨੇ ਗੱਲ ਕਹੀ ਕਿ ਜੀ ਜਿਹੜੀ ਗੱਲ ਤੁਸੀਂ ਕਿਸੇ ਲੀਡਰ ਦੇ ਪਿੱਛੇ ਛੁੱਪ ਕੇ ਜਿਹੜੀ ਤੁਸੀਂ ਗੱਲ ਕਰਨੀ ਹੈ ਨਾ ਕਿ ਠੀਕ ਹੈ ਜੀ ਕੋਈ ਲੀਡਰ ਸੀਗਾ ਅਤੇ ਉਹ ਤਾਂ ਹੋਏਗਾ, ਲੇਕਿਨ ਤੁਸੀਂ ਕਿਸੇ ਲੀਡਰ ਦੇ ਪਿੱਛੇ ਛੁੱਪ ਕੇ ਰਣਜੀਤ ਸਿੰਘ ਢੰਡਰੀ ਵਾਲਾ ਕਹਿੰਦੇ ਕਿ ਵਾਰ ਕਰਨਾ, ਉਹ ਗੱਲ ਠੀਕ ਨਹੀਂ ਹੈ. ਸੋ ਮੈਂ ਕਹਿੰਦਾ ਕਿ ਧਰਮ ਦੀ ਆੜ ਲੈ ਕੇ, ਧਰਮ ਦੀ ਆੜ ਲੈ ਕੇ ਲੀਡਰਸ ਨੂੰ ਪ੍ਰੋਪਅਪ ਕਰਨਾ ਠੀਕ ਹੈ ਨਹੀਂ, ਔਰ ਅਸਲ ਦੇ ਵਿੱਚ ਤਾਂ ਤੁਸੀਂ ਕੀ ਲੀਡਰਸ ਨੂੰ ਪ੍ਰੋਪਅਪ ਕਰਨਾ, ਲੀਡਰਸ ਨੇ ਹੀ ਤੁਹਾਨੂੰ ਖੜਾ ਕੀਤਾ ਹੁੰਦਾ, ਜਿਹੜੇ ਪੋਲੀਟੀਸ਼ੀਅਨਸ ਨੇ ਉਹਨਾਂ ਨੇ ਕਈ ਧਾਰਮਿਕ ਆਗੂਆਂ ਨੂੰ ਖੜਾ ਕੀਤਾ ਹੁੰਦਾ, ਚੱਲ ਭਾਈ ਤੂੰ ਖੜਾ ਹੋ ਜਾ, ਉਹਨਾਂ ਨੂੰ ਪ੍ਰੋਪਅਪ ਕਰਦੇ ਰਹਿੰਦੇ, ਚੱਲ ਭਾਈ ਉਹਨੂੰ ਥਾਪੜਾ ਦੇਈ ਜਾਂਦੇ ਆ ਔਰ ਉਹ ਫਿਰ ਕਹਿੰਦੇ ਜੀ ਠੀਕ ਹੈ ਜੀ ਆਹ ਜਿਹੜਾ ਲੀਡਰ ਹੈ ਬੜਾ ਚੰਗਾ. ਸੋ ਆਪਸ ਜਿਹੜਾ ਇਹਨਾਂ ਦਾ ਗੱਠਜੋੜ ਆ, ਜਿਹੜਾ ਇਹਨਾਂ ਦਾ ਨੈਕਸਸ ਹੈ, ਮੇਰੇ ਖਿਆਲ ਦੇ ਨਾਲ ਜੇ ਉਹ ਬ੍ਰੇਕ ਕੀਤਾ ਜਾਵੇ ਔਰ ਉਹਨੂੰ ਨਾ ਮੰਨਿਆ ਜਾਵੇ, ਬ੍ਰੇਕ ਕਰਨ ਦਾ ਤਰੀਕਾ ਅਸੀਂ ਤੁਹਾਨੂੰ ਬੜਾ ਸਾਫ਼ ਦੱਸ ਰਹੇ ਹਾਂ, ਬੜਾ ਖੁੱਲ੍ਹ ਕੇ ਦੱਸ ਰਹੇ ਹਾਂ ਕਿ ਜਦੋਂ ਤੁਸੀਂ ਕਿਸੇ ਪੋਲੀਟੀਸ਼ੀਅਨ ਨੂੰ ਚੁਣਨਾ ਹੈਗਾ, ਜਦੋਂ ਤੁਸੀਂ ਕਿਸੇ ਪੋਲੀਟੀਸ਼ੀਅਨ ਨੂੰ ਚੁਣਨਾ ਹੈ, ਅਗੇਨ ਮੇਰਾ ਜ਼ਾਤੀ ਓਪੀਨੀਅਨ ਹੈ, ਕੋਈ ਇਹਨਾਂ ਐਗਰੀ ਕਰੇ ਜਾਂ ਨਾ ਕਰੇ, ਕਿ ਉਸ ਵੇਲੇ ਤੁਸੀਂ ਕਿਸੇ ਵੀ ਰਿਲੀਜੀਅਸ ਲੀਡਰ ਦੀ ਗੱਲ ਨਾ ਸੁਣੋ, ਕਿਸੇ ਵੀ ਰਿਲੀਜੀਅਸ ਲੀਡਰ ਦੀ ਗੱਲ ਨਾ ਸੁਣੋ. ਤੁਸੀਂ ਜਸਟਿਨ ਟਰੂਡੋ ਹੋਣਾ ਨੂੰ ਇਸ ਲਈ ਨਹੀਂ ਚੁਣਿਆ ਕਿਉਂਕਿ ਤੁਹਾਡੇ ਕਿਸੇ
ਤੁਸੀਂ ਇੱਥੇ ਐਂਡਰੂ ਸ਼ੇਰ ਨੂੰ ਜਾਂ ਕੱਲ੍ਹ ਪਹਿਲਾਂ ਕੰਜ਼ਰਵੇਟਿਵ ਪਾਰਟੀ ਦੇ ਸਾਡੇ ਪ੍ਰਧਾਨ ਮੰਤਰੀ ਰਹਿ ਚੁੱਕੇ ਨੇ ਸਟੀਫਨ ਹਾਰਪਰ, ਉਹਨਾਂ ਨੂੰ ਇਸ ਲਈ ਨਹੀਂ ਸੀ ਚੁਣਿਆ ਕਿ ਜੀ ਕੋਈ ਤੁਹਾਨੂੰ ਧਾਰਮਿਕ ਲੀਡਰ ਨੇ ਕਿਹਾ ਸੀਗਾ। ਤੁਸੀਂ ਜਦੋਂ ਤੱਕ ਇਹ ਜਿਹੜੇ ਫੈਸਲੇ ਨੇ ਤੁਸੀਂ ਆਪ ਕਰੋ, ਧਾਰਮਿਕ ਲੀਡਰਸ ਨੇ ਤਾਂ ਜਿਹੜੇ ਉੱਥੇ ਲੀਡਰ ਸਾਡੇ ਪ੍ਰੋਪਅਪ ਕੀਤੇ ਸੀਗੇ, ਚਾਹੇ ਉਹ ਅਕਾਲੀ ਦਲ ਦੇ ਲੀਡਰ ਕੀਤੇ, ਕਾਂਗਰਸ ਦੇ, ਕੋਈ ਵੀ ਲੀਡਰ ਕੀਤੇ ਹੋਣ, ਜਿਹੜੇ ਧਾਰਮਿਕ ਪਾਰਟੀਆਂ ਨੇ ਖੜ੍ਹੇ ਕੀਤੇ ਹੋ ਸੀ ਉੱਥੇ ਲੀਡਰਸ, ਉਹਨਾਂ ਨੂੰ ਤਾਂ ਛੱਡ ਕੇ ਅਸੀਂ ਇੱਥੇ ਆਏ ਹਾਂ। ਸੋ ਅਸੀਂ ਇੱਕ ਗੱਲ ਤਾਂ ਇਹ ਅਸੀਂ ਜ਼ਰੂਰ ਸੋਚੀਏ, ਦਿਸ ਇਜ਼ ਵੈਰੀ ਵੈਰੀ ਇੰਪੋਰਟੈਂਟ। ਸੈਕਿੰਡ ਥਿੰਗ, ਅਗੇਨ ਸਟ੍ਰਿਕਟਲੀ ਮਾਈ ਓਪੀਨੀਅਨ, ਕਿ ਜਿਹੜੀ ਸਾਡੀਆਂ ਧਾਰਮਿਕ, ਜਿਹੜੀ ਸਾਡੇ ਗੁਰੂਆਂ ਨੇ ਸਾਨੂੰ ਜਿਹੜੀਆਂ ਧਾਰਮਿਕ ਸ਼ਿਕਸ਼ਾਵਾਂ ਦਿੱਤੀਆਂ ਨੇ, ਉਹ ਬੇਸਿਕ, ਜੇ ਤੁਸੀਂ 8-10 ਜਿਹੜੀ ਸਾਨੂੰ, ਜਿਹਦੇ ਲਈ ਸਾਨੂੰ ਇਹ ਸਮਝਣ ਦੀ ਲੋੜ ਨਹੀਂ, ਅਸੀਂ ਕਹਿ ਦਈਏ ਕਿ ਜੀ ਹਾਂਜੀ ਸਾਨੂੰ ਸਮਝ ਨਹੀਂ ਆ ਰਹੀ, ਇੱਕ ਪ੍ਰਚਾਰਕ ਲਿਆ ਕੇ ਕੋਲ ਮੈਂ ਬਿਠਾ ਲਵਾਂ, ਸਰ ਉਹਨਾਂ ਨੇ 10 ਗੱਲਾਂ ਬੇਸਿਕ ਜਿਹੜੀਆਂ ਕਹੀਆਂ, ਉਹ 10 ਗੱਲਾਂ ਹੀ ਜਿਹੜਾ ਅਡੋਪਟ ਕਰ ਲਏਗਾ, ਬੇਸਿਕ 10 ਗੱਲਾਂ, 2% ਕਿਸੇ ਵੀ ਧਾਰਮਿਕ, ਉਹ ਬੰਦਾ ਕਰੋੜਾਂ ਦੀ ਗਿਣਤੀ, ਜੇ 1 ਕਰੋੜ ਬੰਦਾ ਖੜਾ ਕਰ ਦਿਉ, ਉਹ ਬੰਦਾ ਅਲੱਗ, ਬਿਲਕੁਲ ਡਿਸਟਿੰਕਟ ਨਜ਼ਰ ਆਏਗਾ। ਜਿਹਨੇ ਬੇਸਿਕ 10 ਚੀਜ਼ਾਂ, ਤੁਸੀਂ ਕਹੋ ਜੀ ਸਦਾ ਸੱਚ ਬੋਲਣਾ, ਬਿਲਕੁਲ ਕਦੇ ਝੂਠ ਨਹੀਂ ਬੋਲਣਾ, ਕਦੇ ਕਿਸੇ ਦੇ ਨਾਲ ਤੁਸੀਂ ਈਰਖਾ ਨਹੀਂ ਕਰਨੀ, ਸਾਡੇ ਅੰਦਰ ਕੁੱਟ ਕੁੱਟ ਕੇ ਜਿਹੜੀ ਹੈ ਈਰਖਾ ਭਰੀ ਹੋਈ ਹੈ। ਹਰ ਕਿਤਾਬ, ਹਰ ਜਿਹੜੀ ਰਿਲੀਜੀਅਸ ਟੈਕਸਟ ਬੁੱਕ ਆ, ਹਰ ਧਰਮ ਸਿਖਾ ਰਿਹਾ ਜੀ ਤੁਸੀਂ ਅਹੰਕਾਰ ਨਹੀਂ ਕਰਨਾ, ਈਗੋ ਨਹੀਂ ਲੈ ਕੇ ਆਉਣੀ, ਸਾਡੇ ਅੰਦਰ ਮਰਨ ਤੱਕ ਜਿਹੜੀ ਹੈ ਈਗੋ ਜਿਹੜੀ ਆ ਉਹ ਭਰੀ ਹੋਈ ਆ। ਲੋਕਾਂ ਦਾ ਭਲਾ ਕਰਨ ਦੀ ਗੱਲ ਹਰ ਧਰਮ ਕਹਿੰਦਾ, ਹਰ ਧਰਮ, ਮੈਨੂੰ ਦੱਸ ਦਿਓ ਕਿਹੜਾ ਧਰਮ ਨਹੀਂ ਕਹਿੰਦਾ, ਇਹਦੇ 'ਚ ਕਿਹੜਾ ਤੁਹਾਨੂੰ ਪ੍ਰਚਾਰਕ ਨੇੜੇ ਲਿਆ ਕੇ ਬਿਠਾਉਣ ਦੀ ਲੋੜ ਆ, ਕਿਹੜਾ ਮੈਂ ਕਹਿ ਦਵਾਂ ਕਿ ਜੀ ਮੈਂ ਇਸ ਧਰਮ ਤੋਂ ਹਾਂ ਤਾਂ ਹੀ ਮੈਂ ਇਹ ਕੰਮ ਕਰਾਂਗਾ। ਤੁਹਾਨੂੰ 4-5 ਚੀਜ਼ਾਂ ਦੱਸ ਦਿੱਤੀਆਂ, ਇਸ ਤੋਂ ਇਲਾਵਾ ਮੈਂ 10 ਦੀ ਗਿਣਤੀ ਕਿ 20 ਦੀ ਗਿਣਤੀ ਵੀ ਇੱਥੇ ਪੜ੍ਹ ਸਕਦਾ ਹੈਗਾ। ਤੁਸੀਂ ਗਰੀਬਾਂ ਦੀ ਭਲਾਈ ਕਰਨੀ ਹੈ, ਤੁਸੀਂ ਫਰਜ਼ ਕਰ ਲਓ ਜੀ ਕੋਈ ਦੁੱਖ ਹੈਗਾ, ਕੋਈ ਜੀ ਹੋਸਪਿਟਲ 'ਚ ਬੈਠਾ, ਇੱਥੇ ਤੁਸੀਂ ਜਾ ਕੇ ਦੇਖੋ, ਡਾਊਨਟਾਊਨ ਚਲੇ ਜਾਓ, ਉੱਥੇ ਹੋਮਲੈਸ ਬੈਠੇ ਨੇ, ਉਹ ਕਹਿੰਦੇ ਠੰਡ ਲੱਗ ਰਹੀ ਜੀ, ਬੁਰੀ ਹਾਲਤ ਹੈ ਸਾਨੂੰ, ਜੇ ਤੁਸੀਂ ਕੋਈ ਖਾਣ ਨੂੰ ਹੀ ਦੇ ਦਿਓ। ਆਈ ਡੋਂਟ ਵਾਂਟ ਟੂ ਹਾਈਲਾਈਟ ਦੈਟ, ਲੇਕਿਨ ਉਸ ਦਿਨ ਮੈਂ ਉੱਥੇ ਡਾਊਨਟਾਊਨ ਗਿਆ ਅਤੇ ਆਈ ਵਾਜ਼ ਵਿਦ ਮਾਈ ਵਾਈਫ, ਬਾਹਰ ਮੈਂ ਗੈਸ ਭਰਾ ਰਿਹਾ ਸੀ, ਅੰਦਰ ਵਾਜ਼ ਅ ਲੇਡੀ, ਉਹ ਇੱਕ ਔਰਤ ਆਈ ਅਤੇ ਉਹ ਕਹਿਣ ਲੱਗੀ ਜੀ ਮੈਨੂੰ $2 ਦੇ ਦਿਓ। ਮੈਂ ਕਿਹਾ ਜੀ ਕਦ ਲਈ ਚਾਹੀਦੇ ਤੁਹਾਨੂੰ? ਉਹ ਕਹਿੰਦੀ ਜੀ ਕਿ ਯੂ ਨੋ ਆਈ ਐਮ ਅ ਹੋਮਲੈਸ ਲੇਡੀ ਐਂਡ ਆਈ ਵੁੱਡ ਹੈਵ ਸਮਥਿੰਗ ਟੂ ਈਟ। ਮੈਂ ਕਿਹਾ ਤੁਸੀਂ ਗੈਸ ਸਟੇਸ਼ਨ, ਮੈਂ ਗੈਸ ਭਰਾ ਰਿਹਾ, ਮੈਂ ਕਿਹਾ ਤੁਸੀਂ ਅੰਦਰ ਚਲੇ ਜਾਓ, ਜੋ ਤੁਸੀਂ ਖਾਣਾ ਤੁਸੀਂ ਲੈ ਲਓ, ਮੈਂ ਪੇ ਕਰ ਦੂੰਗਾ, ਮੈਂ ਤੁਹਾਨੂੰ ਪੈਸੇ ਕਿਉਂ ਦੇਵਾਂ। ਉਹ ਅੰਦਰ ਗਈ ਵਿਚਾਰੀ, ਦੌੜੀ ਗਈ, ਉਹਨੇ ਕਿੰਨਾ ਜਿਹਾ ਸਮਾਨ, ਉਹਨੇ ਚਿਪਸ, ਕੋਕ ਵਗੈਰਾ ਉਹਨੇ ਹੋਰ ਲੈ ਲਿਆ, ਅਤੇ ਮੈਂ ਅੰਦਰ ਗਿਆ ਅਤੇ ਮੈਂ ਕਿਹਾ ਜੀ ਠੀਕ ਹੈ। ਉਹ ਕਹਿੰਦੀ ਜੀ ਮੈਂ ਜੇ ਮਾਈਨਾ ਕਰੂੰਗਾ, ਕਹਿੰਦੀ ਮੈਂ ਚੋਕਲੇਟ ਵੀ ਲੈ ਲਾਂ। ਮੈਂ ਕਿਹਾ ਚੋਕਲੇਟ ਵੀ ਲੈ ਲਓ। ਉਹਨੇ ਇੱਕ ਚੋਕਲੇਟ ਲੈ ਲਈ ਤਾਂ ਬਾਹਰ ਜਾ ਕੇ ਜ਼ਮੀਨ 'ਤੇ ਨਾ, ਉਹ ਮੈਂ ਬੇਕਰਤਾ, ਉਹ ਬਾਹਰ ਜਾ ਕੇ ਜ਼ਮੀਨ ਦੇ ਉੱਤੇ ਬੈਠ ਕੇ, ਉਹ ਘਰ ਨਹੀਂ ਸੀ ਉਹਦੇ ਕੋਲ ਵਿਚਾਰੀ ਕੋਲ, ਉਹ ਜ਼ਮੀਨ 'ਤੇ ਬੈਠ ਕੇ ਉਹ ਖਾਣ ਲੱਗ ਪਏ। ਤੁਸੀਂ ਡਾਊਨਟਾਊਨ ਚਲੇ ਜਾਓ, ਜਗ੍ਹਾ ਜਗ੍ਹਾ ਲੋਕਾਂ ਦੀ ਤੁਸੀਂ ਮਦਦ ਕਰ ਸਕਦੇ ਹੋ। ਇੱਥੇ ਹੋਸਪਿਟਲ ਚਲ ਜਾਓ, ਲੋਕਾਂ ਨੂੰ ਲੋਕ ਮਿਲਣ ਨਹੀਂ ਆਉਂਦੇ। ਕਿਹੜੇ ਧਰਮ 'ਚ ਨਹੀਂ ਲਿਖਿਆ, ਕਿਹੜੇ ਧਰਮ 'ਚ ਨਹੀਂ ਲਿਖਿਆ ਕਿ ਜਾ ਕੇ ਤੁਸੀਂ ਇੱਥੇ ਬ੍ਰੈਮਟਨ ਹੋਸਪਿਟਲ ਆ, ਇਟੂਬੇਕਾ, ਆਪਣੇ ਟੋਰੋਂਟੋ ਜਨਰਲ ਹੋਸਪਿਟਲ ਆ, ਸਿਕਿਡਸ ਆ, ਹਰੇਕ ਬੰਦਿਆਂ ਨੂੰ ਵਲੰਟੀਅਰਸ ਦੀ ਜ਼ਰੂਰਤ ਆ, ਹਰੇਕ ਬੰਦੇ ਨੂੰ ਮਦਦ ਦੀ ਜ਼ਰੂਰਤ ਹੈ। ਤੁਸੀਂ ਲਿਆ ਕੇ ਪ੍ਰਚਾਰਕ ਬਿਠਾ ਕੇ ਵੱਡੀਆਂ ਗੱਲਾਂ ਕਰਨ ਲੱਗੇ ਹੋ ਕਿ ਜੀ ਅਸੀਂ ਪਤਾ ਨਹੀਂ ਕਿੱਡੇ ਵੱਡੇ ਧਾਰਮਿਕ ਬੰਦੇ ਹੋਣ ਲੱਗ ਪਏ ਹਾਂ, ਅਸੀਂ ਠੀਕ ਹੈ, ਸਾਰੀਆਂ ਚੀਜ਼ਾਂ ਆਪਣੀ ਜਗ੍ਹਾ ਸਹੀ ਹੈ, ਮੈਡੀਟੇਸ਼ਨ ਜ਼ਰੂਰੀ ਹੈ, ਰੱਬ ਦਾ ਨਾਮ ਲੈਣਾ ਜ਼ਰੂਰੀ ਹੈ, ਸਿਮਰਨ, ਉਹ ਸਾਰੀਆਂ ਚੀਜ਼ਾਂ ਆਪਣੀ ਜਗ੍ਹਾ ਸਹੀ ਹੈ, ਪਰ ਆ ਹਰ ਧਰਮ ਦੇ ਵਿੱਚ ਬੇਸਿਕ 10 ਗੱਲਾਂ ਲਿਖੀਆਂ, 10 ਗੱਲਾਂ ਤੁਸੀਂ ਫੋਲੋ ਕਰਨਾ ਸ਼ੁਰੂ ਕਰ ਦਿਓ, ਦੇਖੋ ਤਾਂ ਕਿਆ ਤੁਸੀਂ ਖਿੜ ਜਾਓਗੇ, ਤੁਹਾਡੇ ਅੰਦਰੋਂ ਬੰਦਾ ਦੇਖੇਗਾ ਕਿ ਇਸ ਕਿਆ ਚੀਜ਼ ਤੁਹਾਡੇ ਅੰਦਰ ਟਰਾਂਸਫੋਰਮੇਸ਼ਨ ਆਈ ਹੈ। ਗੱਲਾਂ ਅਸੀਂ ਬੜੀਆਂ ਬੜੀਆਂ ਸਾਰੇ ਕਰਦੇ ਹਾਂ ਜੀ। ਨੈਕਸਟ ਕਾਲ ਜੀ, ਚੈਨਲ ਵਾਇਜ਼ 'ਤੇ ਸਵਾਗਤ ਹੈ। ਹੈਲੋ, ਹੈਲੋ ਜੀ, ਹਾਂਜੀ ਹਾਂਜੀ, ਤੁਸੀਂ ਆਉਂਦੇ ਹੋ ਜੀ, ਹੈਰੀ ਸਾਹਿਬ ਬੋਲੋ ਜੀ। ਸਤਿ ਸ਼੍ਰੀ ਅਕਾਲ ਜੀ, ਹੈਰੀ ਮਿੰਟ ਤੋਂ, ਹਾਂਜੀ ਗੋ ਹੈਡ ਜੀ। ਹਾਂਜੀ, ਮੈਂ ਨਾ ਤੁਹਾਡੇ ਸਾਰੀ ਕਾਫੀ ਜਲਦੀ ਤੁਹਾਡੀ ਇੰਟਰਵਿਊ ਜਿਹੜੀ ਵੀ ਭਾਜੀ ਹੁਣ ਕਰ ਰਿਹਾ ਉਹ ਵੀ ਸੁਣ ਰਿਹਾ, ਤੇ ਜਿਹੜੀ ਤੁਸੀਂ ਅੱਜ ਗੱਲਾਂ ਕੀਤੀਆਂ ਬਹੁਤ ਵਧੀਆ ਲੱਗੀਆਂ ਮੈਨੂੰ ਸਾਰੀਆਂ। ਇੱਕ ਭਾਜੀ ਹੁਣਾਂ ਨੇ ਬੜੀ ਵਧੀਆ ਦਮਨੀਤਿਕ ਸਾਲ ਦੀ ਗੱਲ ਕੀਤੀ, ਬੜੀ ਵਧੀਆ ਸੀਗੀ। ਮੈਂ 1984 ਦੇ ਵਿੱਚ ਹਰਿਮੰਦਰ ਸਾਹਿਬ ਸੀਗਾ ਜੀ, 29 ਮਈ ਨੂੰ ਜਿੱਦਣ ਮੈਂ ਉਹਦਾ ਢਿੰਡਾਵਾਲਾ ਸਾਹਿਬ ਨੂੰ ਵੀ ਮਿਲਿਆ ਜੀ, ਸਾਰਿਆਂ ਨੂੰ ਮਿਲਿਆ ਜੀ ਉੱਥੇ, ਠੀਕ ਹੈ ਜੀ, ਉੱਥੇ ਹੀ ਸੀਗਾ ਜੀ ਉਦੋਂ। ਮੈਂ ਮਤਲਬ ਮੈਂ ਕਿਸੇ ਹੋਰ ਫੰਕਸ਼ਨ ਤੇ ਨਹੀਂ ਗਿਆ, ਸਾਡੇ ਪਿੰਡ ਤੋਂ ਕੋਈ ਜੱਥਾ ਗਿਆ ਸੀ, ਮੈਂ ਵੀ ਉਹਨਾਂ ਨਾਲ ਗਿਆ ਸੀਗਾ। ਮੈਂ ਕੋਈ ਧਾਰਮਿਕ ਜਾਂ ਉਸ ਤਰੀਕੇ ਨਾਲ ਨਹੀਂ ਗਿਆ ਸੀ, ਨਾ ਮੈਂ ਇਸ ਚੀਜ਼ ਨੂੰ ਕਹਿੰਦਾ, ਕਿਉਂਕਿ ਮੇਰੇ ਫਾਦਰ ਸਾਹਿਬ ਅਕਾਲੀ ਦਲ ਦੇ ਜਥੇਦਾਰ ਸੀਗੇ ਜੀ, ਉਹ ਮੰਨਦੇ ਸਾਰੇ ਗੱਲਾਂ, ਤੇ ਮੈਂ ਵੀ ਉਹ ਕੋਲੋਂ ਪਿੰਡੋਂ ਜੱਥਾ ਚੱਲੇ, ਮੈਂ ਵੀ ਚਲਾ ਗਿਆ ਨਾਲ, ਕਿਉਂਕਿ ਸਾਡੇ 84 ਦੇ ਜੋ ਮੈਂ BA ਕਰ ਰਿਹਾ ਸੀ ਉਦੋਂ ਸਾਡੇ ਐਗਜ਼ਾਮ ਪੋਸਟਪੋਨ ਹੋ ਗਏ ਸੀਗੇ, ਠੀਕ ਹੈ, ਤੇ ਮੈਂ ਵਿਹਲਾ ਸੀ, ਮੈਂ ਕਿਹਾ ਚਲੋ ਜੀ ਉੱਥੇ ਚੱਲਦੇ ਹਾਂ ਜੀ। ਇਹ ਉੱਥੇ ਜਾ ਕੇ ਮੈਂ ਦੇਖਿਆ ਜੀ ਸਾਰੀ ਰਾਤ ਘੋੜੀ ਚੱਲਦੀ ਰਹੀ ਹੈ ਜੀ ਉੱਥੇ, ਅਸੀਂ ਧਾਰਮਿਕ ਕਿੱਥਾਂ ਹੋ ਗਏ ਜਦੋਂ ਜਿਹੜੇ ਧਾਰਮਿਕ ਸਥਾਨਾਂ ਦੇ ਵਿੱਚ ਬੈਠ ਕੇ ਉੱਥੇ ਗੋਲੇ ਚਲਾਏ। ਮੈਂ ਯਕੀਨ ਮੰਨਾਂ ਜੀ ਮੈਂ ਪਿੰਡਾਂ ਆਪ ਨੂੰ ਅਕਾਲ ਤਾਰੇ ਉੱਤੇ ਖੁਦ ਮਿਲਿਆ ਜੀ ਜਿੱਥੇ ਉੱਥੇ ਬੈਠੇ ਸੀ ਉੱਤੇ। ਮੈਂ ਕਿਸੇ ਨੂੰ ਇਹ ਹਰਟ ਨਹੀਂ ਕਰਨਾ ਚਾਹੁੰਦਾ, ਉਹਨਾਂ ਨੇ ਨਾਂ ਲੈ ਕੇ ਜਾਂ ਕੋਈ ਗੱਲ ਕਰ ਰਹੇ, ਮੈਂ ਨਾ ਉਹਨੂੰ ਮਾੜਾ ਕਹਿ ਰਿਹਾ ਚੰਗਾ ਕਹਿ ਰਹੇ ਨੇ, ਪਰ ਉੱਤੇ ਉਹ ਜੁੱਤੀਆਂ ਲੈ ਕੇ ਉੱਤੇ ਅਕਾਲ ਤਾਰ
ਮੁਖੀ ਸੀਗੇ ਜਿਹੜੀ ਉਹਨਾਂ ਦੀ ਗੱਲ ਕਰ ਰਹੇ ਸੀ ਨਾ ਸੋਹਣੇ ਜੀ ਜੀ ਦਮਦਮੀ ਟਕਸਾਲ ਦੇ ਮੁਖੀ ਸੀਗੇ ਉਹ ਵੀ ਜੀ ਜੀ ਉੱਥੇ ਬਹੁਤ ਕੁਛ ਹੋਇਆ ਜਦਵੀਰ ਜੀ ਬਹੁਤ ਗਲਤ ਹੋਇਆ ਇਹ ਚ ਕੋਈ ਸ਼ੱਕ ਨੀ ਹੈਗੀ ਪਰ ਜਿਹੜਾ ਕੁਛ ਮੈਂ ਅੱਜ ਜਿਹੜੀ ਅੱਜ ਗੱਲ ਕਰਨੀ ਚਾਹੁੰਦਾ ਪਰ ਮੇਰਾ ਤਾਂ ਧਰਮ ਤੋਂ ਯਕੀਨ ਹੀ ਉੱਠ ਗਿਆ ਯਕੀਨ ਮੈਨੂੰ ਪਤਾ ਕਿ ਜਿੰਨੇ ਫਨਾਟਿਕ ਹੋ ਗਏ ਨਾ ਆ ਗਿਆ ਇੱਥੇ ਲੋਕ ਇਹਨਾਂ ਨੂੰ ਦੇਖ ਦੇਖ ਕੇ ਮੈਂ ਧਰਮ ਤੋਂ ਪਾਸੇ ਹੋ ਗਿਆ ਸਿੱਧੀ ਗੱਲ ਤਾਂ ਜਿਹੜੀ ਮੈਂ ਹੁਣ ਗੱਲ ਹੁਣ ਤੁਹਾਨੂੰ ਮੈਂ ਇਹ ਕਹਿਣ ਲੱਗਾ ਵੀ ਜਿਹੜਾ ਆਹ ਨਾ ਅਖੰਡਵਾਦ ਸਾਰਾ ਕੁਛ ਕਰਨ ਦੇ ਵਿੱਚ ਇੱਕ ਬੰਦੇ ਦਾ ਹੱਥ ਹੈ ਜੀ ਪੰਜਾਬ ਦੇ ਵਿੱਚ ਉਹ ਪ੍ਰਕਾਸ਼ ਸਿੰਘ ਬਾਦਲ ਉਹਨੇ ਸਾਰਿਆਂ ਨੂੰ ਆਪਣੇ ਆਪਣੇ ਮਫਾਦ ਕਰਨ ਵਾਸਤੇ ਆਪਣੇ ਬੇਟੇ ਨੂੰ ਗਾਂਹ ਲਿਆਉਣ ਦੀ ਖਾਤਰ ਸਾਰਾ ਕੁਛ ਸਾਰਾ ਧਰਮ ਸਾਰੇ ਹਰੇਕ ਚੀਜ਼ ਨੂੰ ਇੱਕ ਸਿੱਕੇ ਟੰਗ ਕੇ ਇੱਕ ਬੰਦੇ ਨੇ ਆਪਣਾ ਮਫਾਦ ਲਿਆ ਕੇ ਪ੍ਰਕਾਸ਼ ਸਿੰਘ ਬਾਦਲ ਨੇ ਸਾਰਾ ਪੰਜਾਬ ਧਰਮ ਦੇ ਤੌਰ 'ਤੇ ਸਾਰਾ ਕੁਛ ਬਰਬਾਦ ਕਰ ਦਿੱਤਾ ਜੀ ਮੈਂ ਇੰਨੇ ਕਹਿਣਾ ਚਾਹੁੰਦਾ ਜੀ ਥੈਂਕ ਯੂ ਵੈਰੀ ਮਚ ਤੁਹਾਡਾ ਜੀ ਹਾਂਜੀ ਇੱਕ ਕਾਲ ਹੋਰ ਲੈ ਕੇ ਫਿਰ ਰੈਪ ਅਪ ਕਰ ਦਿੰਦੇ ਹਾਂਜੀ ਲਾਸਟ ਕਾਲ ਫੋਰ ਦਾ ਸ਼ੋਅ ਜੀ ਹੈਲੋ ਹੈਲੋ ਜੀ ਹੈਲੋ ਆਈ ਥਿੰਕ ਤੁਹਾਡੀ ਲਾਈਨ ਡਿਸਕਨੈਕਟ ਹੋ ਗਈ ਹੈ ਸਮੇਂ ਵੀ ਸਾਨੂੰ ਹੋਰ ਇਜਾਜ਼ਤ ਨਹੀਂ ਦਿੰਦਾ ਇੱਥੇ ਸਾਨੂੰ ਰੈਪ ਅਪ ਕਰਨਾ ਪਏਗਾ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਰੋਏ ਸਾਹਿਬ ਜਿਸ ਤਰ੍ਹਾਂ ਹੈਰੀ ਜੀ ਨੇ ਵੀ ਗੱਲ ਕੀਤੀ ਹੈਗੀ ਹੈ ਕਿ ਕਿਤੇ ਨਾ ਕਿਤੇ ਜਿਹੜੀ ਅਸੀਂ ਰਿਲੀਜਨ ਦੀ ਗੱਲ ਜਦੋਂ ਕਰ ਜਿਸ ਤਰੀਕੇ ਨਾਲ ਕਰਨੀ ਚਾਹੀਦੀ ਹੈ ਮੈਂ ਇੱਕ ਚੀਜ਼ ਜ਼ਰੂਰ ਅਗੇਨ ਇਹ ਮੇਰਾ ਆਪਣਾ ਓਪੀਨੀਅਨ ਹੈਗਾ ਮੇਰਾ ਜ਼ਾਤੀ ਓਪੀਨੀਅਨ ਹੈ ਕੋਈ ਐਗਰੀ ਕਰੇ ਜਾਂ ਨਾ ਕਰੇ ਮੇਰੇ ਖਿਆਲ ਦੇ ਨਾਲ ਇਫ ਜੇ ਮੈਂ ਕਿਸੇ ਪ੍ਰਚਾਰਕ ਕੋਲ ਬੈਠਣਾ ਹੋਏਗਾ ਤਾਂ ਮੈਂ ਜਿਹੜੇ ਘਰ ਦੇ ਬਜ਼ੁਰਗ ਹੋਣਗੇ ਉਹਨਾਂ ਕੋਲ ਬੈਠਾਂਗਾ ਔਰ ਜਦੋਂ ਮੈਂ ਘਰ ਦੇ ਬਜ਼ੁਰਗਾਂ ਦੀ ਗੱਲ ਕਰਦਾ ਇਟ ਡਜ਼ਨਟ ਨੈਸੈਸਰਲੀ ਮੀਨ ਕਿ ਮੇਰੇ ਆਪਣੇ ਦਾਦਾ ਜੀ ਹੋਣ ਜਾਂ ਦਾਦੀ ਜੀ ਹੋਣ ਜਾਂ ਮੇਰੇ ਨਾਨਾ ਜਾਂ ਨਾਨੀ ਜੀ ਹੋਣ ਮੇਰੇ ਨਾਨੀ ਜੀ ਨੂੰ ਜੇ ਅੱਜ ਵੀ ਪੁੱਛਿਆ ਜਾਏ ਉਹਨਾਂ ਦੀ 90 ਸਾਲ ਦੀ ਉਮਰ ਆ ਰੀਸੈਂਟਲੀ ਉਹਨਾਂ ਨੂੰ ਪੁੱਛਿਆ ਉਹ ਕਹਿੰਦੇ ਜੀ ਮੈਂ ਤਾਂ ਉਹਨਾਂ ਅੱਜ ਵੀ ਉਹ ਦਰਬਾਰ ਸਾਹਿਬ ਹੀ ਜਾਣਾ ਚਾਹੁੰਦੇ ਨੇ ਠੀਕ ਹੈ ਲੇਕਿਨ ਮੈਂ ਕਹਾਂਗਾ ਜਦੋਂ ਘਰ ਦੇ ਬਜ਼ੁਰਗ ਨੇ ਚਾਹੇ ਉਹ ਫਿਰ ਓਬਰਾਏ ਸਾਹਿਬ ਤੁਹਾਡੇ ਹੋਣ ਚਾਹੇ ਮੈਂ ਕਿਸੇ ਘਰ ਦੇ ਵਿੱਚ ਜਾਵਾਂ ਜਿਹੜੇ ਘਰ ਦੇ ਬਜ਼ੁਰਗ ਨੇ ਮੇਰੇ ਖਿਆਲ ਦੇ ਨਾਲ ਤਾਂ ਉਹਨਾਂ ਤੋਂ ਵੱਡੇ ਤੁਹਾਨੂੰ ਕੋਈ ਪ੍ਰਚਾਰਕ ਨਹੀਂ ਮਿਲਣਗੇ ਤੁਹਾਡੇ ਜਿਹੜੇ ਪੇਰੈਂਟਸ ਨੇ ਉਹਨਾਂ ਦੇ ਸਵੇਰੇ ਸ਼ਾਮ ਪੈਰੀ ਹੱਥ ਲਗਾਇਆ ਕਰੋ ਉਹਨਾਂ ਦੀ ਸੇਵਾ ਕਰੋ ਉਹਨਾਂ ਤੋਂ ਬੈਟਰ ਕੋਈ ਤੁਹਾਨੂੰ ਮਿਲੇਗਾ ਨਹੀਂ ਔਰ ਬੱਚਿਆਂ ਨੂੰ ਮਤਲਬ ਮੇਰੇ ਖਿਆਲ ਦੇ ਨਾਲ ਜਿਹੜਾ ਨਿੱਘ ਛੋਟੇ ਬੱਚੇ ਕੋਈ 2 ਸਾਲ ਦਾ ਕੋਈ 5 ਸਾਲ ਦਾ ਕੋਈ 10 ਸਾਲ ਦਾ ਕੋਈ 15 ਸਾਲ ਦਾ ਜੋ ਸਿੱਖਿਆਵਾਂ ਜੋ ਸੰਸਕਾਰ ਦਾਦਾ ਦਾਦੀ ਨਾਨਾ ਨਾਨੀ ਜੋ ਬੜਿਆਂ ਨੇ ਦੇ ਦੇਣੇ ਆ ਕਈ ਵਾਰ ਉਹ ਪੇਰੈਂਟਸ ਵੀ ਨਹੀਂ ਦੇ ਪਾਉਂਦੇ ਨੋ ਡਾਊਟ ਪੇਰੈਂਟਸ ਦੀ ਪਰਵਰਿਸ਼ ਬਹੁਤ ਵਧੀਆ ਹੁੰਦੀ ਹੈ ਪਰ ਉਹਨਾਂ ਤੋਂ ਵੱਡਾ ਪ੍ਰਚਾਰਕ ਧਰਮ ਦਾ ਉਹਨਾਂ ਤੋਂ ਵੱਡਾ ਸੰਸਕਾਰ ਦੇਣ ਵਾਲਾ ਕੋਈ ਨਹੀਂ ਹੋ ਸਕਦਾ ਕਿਉਂਕਿ ਉਹਨਾਂ ਨੇ ਉਹਨਾਂ ਨੂੰ ਹਰ ਚੰਗੀਆਂ ਬੇਸਿਕ ਚੀਜ਼ਾਂ ਜਿਹੜੀਆਂ ਉਹਨਾਂ ਨੇ ਸਿਖਾਉਣੀਆਂ ਅਤੇ ਦਾਦਾ ਦਾਦੀ ਨਾਨਾ ਨਾਨੀ ਘਰ ਦੇ ਬਜ਼ੁਰਗਾਂ ਨੇ ਕਦੇ ਵੋਟਾਂ ਨਹੀਂ ਮੰਗਣ ਲਈ ਆਪਣੇ ਬੱਚਿਆਂ ਨੂੰ ਐਕਸਪਲੋਇਟ ਕਰਨਾ ਵਰਨਾ ਉਹ ਜਿਹੜੀ ਐਕਸਪਲੋਇਟੇਸ਼ਨ ਹੈ ਕਿਤੇ ਨਾ ਕਿਤੇ ਹੋ ਜਾਂਦੀ ਹੈ ਜੀ ਓਬਰਾਏ ਸਾਹਿਬ ਲਾਸਟ ਜੀ ਮੈਂ ਲਾਸਟ ਕਮੈਂਟ ਇਹ ਕਹਿਣਾ ਚਾਹੁੰਦਾ ਦੇਖੋ ਸਭ ਤੋਂ ਵੱਡਾ ਪ੍ਰਚਾਰਕ ਤਾਂ ਲਾਈਵ ਗੁਰੂ ਗ੍ਰੰਥ ਸਾਹਿਬ ਹੀ ਹੈਗਾ ਬਿਲਕੁਲ ਅਗਰ ਸਾਡੇ ਗੁਰੂਆਂ ਨੇ ਕਿਸੇ ਨੂੰ ਪ੍ਰਚਾਰਕ ਹੀ ਬਣਾਉਣਾ ਹੁੰਦਾ ਤਾਂ ਫਿਰ ਉਹ ਕੋਈ ਹੋਰ ਗੁਰੂ ਛੱਡ ਜਾਂਦੇ ਅਤੇ ਜਦ ਉਹਨਾਂ ਨੇ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਹੀ ਸਭ ਤੋਂ ਵੱਡਾ ਪ੍ਰਚਾਰਕ ਹੈਗਾ ਅਤੇ ਜਦ ਉਹ ਪ੍ਰਚਾਰਕ ਹੈਗਾ ਤਾਂ ਸਾਨੂੰ ਦੂਜੇ ਪ੍ਰਚਾਰਕਾਂ ਦੀ ਕੀ ਜ਼ਰੂਰਤ ਹੈਗੀ ਹੈ ਅਤੇ ਫੋਲੋ ਜਿਹੜਾ ਸਾਨੂੰ ਗੁਰੂ ਦੇ ਕੇ ਗਿਆ ਜਿਹੜਾ ਲਾਈਵ ਗੁਰੂ ਸਾਡੇ ਕੋਲ ਹੈਗਾ ਅਸੀਂ ਉਹਨੂੰ ਹੀ ਫੋਲੋ ਕਰਨਾ ਸ਼ੁਰੂ ਕਰ ਦੇਈਏ ਅਤੇ ਸਾਡੀ ਜ਼ਿੰਦਗੀਆਂ ਬਦਲ ਜਾਣਗੀਆਂ ਆਈ ਟੋਟਲੀ ਐਗਰੀ ਵਿਦ ਯੂ ਜੀ ਜੋ ਕੁਛ ਸਾਡੇ ਦੇਖੋ ਕਿਸੇ ਵੀ ਰਿਲੀਜੀਅਸ ਟੈਕਸਟ ਬੁੱਕਸ ਤੋਂ ਤੁਸੀਂ ਮੈਂ ਤਾਂ ਕਹਿੰਦਾ 1% ਵੀ ਜਿਹੜੇ ਬੰਦੇ ਨੇ 1% ਵੀ ਫੋਲੋ ਕਰ ਲਿਆ ਕਿਸੇ ਵੀ ਰਿਲੀਜੀਅਸ ਟੈਕਸਟ ਬੁੱਕ ਨੂੰ ਤੁਸੀਂ ਚਾਹੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਫੋਲੋ ਕਰ ਲਓ ਕੁਰਾਨੇ ਪਾਕ ਫੋਲੋ ਕਰ ਲਓ ਕੁਛ ਵੀ ਤੁਸੀਂ ਬਾਈਬਲ ਫੋਲੋ ਕਰ ਲਓ ਕਿਸੇ ਵੀ ਰਿਲੀਜੀਅਸ 2% ਵੀ ਅਸੀਂ ਫੋਲੋ ਕਰ ਲਈਏ ਸੱਚ ਬੋਲਣ ਦੀ ਗੱਲ ਉਹ ਕਹਿੰਦੇ ਨੇ ਈਗੋ ਅਸੀਂ ਨਹੀਂ ਕਰਨੀ ਜੀ ਉਹ ਕਹਿੰਦੇ ਨੇ ਜੀ ਅਸੀਂ ਕਿਸੇ ਨਾਲ ਈਰਖਾ ਨਹੀਂ ਕਰਨੀ ਅਸੀਂ ਕਿਸੇ ਨਾਲ ਵਿਰੋਧ ਹੀ ਬੋਲਣਾ ਸਾਡੀ ਤਾਂ ਮੈਂ ਸਿੰਪਲ ਜੀ ਅੱਜ ਗੱਲ ਕਹਿੰਦਾ ਜੀ ਮੈਨੂੰ ਇੱਕ ਦੱਸ ਦਿਓ ਕਿਹੜੀ ਰਿਲੀਜੀਅਸ ਟੈਕਸਟ ਬੁੱਕ 'ਚ ਲਿਖਿਆ ਕਿ ਅਸੀਂ ਇਹ ਮਾਂ ਭੈਣ ਦੀਆਂ ਜਿਹੜੀਆਂ ਗਾਲਾਂ ਕੱਢਦੇ ਹਾਂ ਮੈਂ ਕਿੰਨੀ ਵਾਰ ਏਅਰ ਦੇ ਵੀ ਉੱਤੇ ਕਹਿੰਦਾ ਮੈਨੂੰ ਦੱਸੋ ਕਿੰਨੇ ਪਰਸੈਂਟ ਸਾਡੇ ਜੋ ਲੋਕ ਨੇ ਸਾਡੇ ਜੋ ਕਿੰਨੇ ਪਰਸੈਂਟ ਲੋਕ ਨੇ ਅਸੀਂ ਗੁੱਸੇ ਦੀ ਤਾਂ ਗੱਲ ਦੂਰ ਅਸੀਂ ਜਨਰਲ ਲੈਂਗੁਏਜ ਦੇ ਵਿੱਚ ਵੀ ਯੂਜ਼ ਅਬਿਊਸਿਵ ਲੈਂਗੁਏਜ ਅਸੀਂ ਮਾਵਾਂ ਭੈਣਾਂ ਦੀਆਂ ਗੱਲਾਂ ਜਨਰਲ ਗੱਲ ਕਰਦੇ ਹਾਂ ਇਹ ਕਿੱਥੋਂ ਇਹ ਮੈਨੂੰ ਦੱਸੋ ਕਿਹੜੇ ਬੰਦੇ ਨੇ ਇਹਨੂੰ ਲਾਗੂ ਕੀਤਾ ਇਹਦੇ ਲਈ ਅਸੀਂ ਪ੍ਰਚਾਰਕ ਲਿਆ ਕੇ ਬਿਠਾਉਣਾ ਕਿ ਹਾਂਜੀ ਪ੍ਰਚਾਰਕ ਆ ਕੇ ਸਾਡੇ ਸਿਰਾਣੇ ਬੈਠੇਗਾ ਅਤੇ ਉਹ ਸਾਨੂੰ ਦੱਸੇਗਾ ਜੀ ਕਿ ਤੁਸੀਂ ਇਸ ਤਰ੍ਹਾਂ ਦੀ ਗੱਲਾਂ ਜਿਹੜੀਆਂ ਉਹ ਨਹੀਂ ਕਰਨੀਆਂ ਅਸੀਂ ਸੱਚ ਬੋਲਣ ਦੀ ਸਾਡੇ ਅੰਦਰ ਈਗੋ ਭਰੀ ਹੋਈ ਆ ਸਾਡੇ ਅੰਦਰ ਈਰਸ਼ਾ ਭਰੀ ਹੋਈ ਆ ਕਿ ਚਾਹੇ ਆਪਣੇ ਈਵਨ ਅਸੀਂ ਆਪਣੇ ਰਿਲੇਟਿਵਸ ਤੋਂ ਈਰਸ਼ਾ ਕਰਨ ਤੋਂ ਨਹੀਂ ਅਸੀਂ ਪਿੱਛੇ ਹਟਦੇ ਅਸੀਂ ਦੂਸਰਿਆਂ ਦਾ ਕੀ ਭਲਾ ਕਰਨਾ ਗੱਲ ਅਸੀਂ ਕਰਦੇ ਹਾਂ ਸਰਬੱਤ ਦੇ ਭਲੇ ਦੀ ਸੋ ਮੈਂ ਤੁਹਾਡੀ ਗੱਲ ਨਾਲ ਬਿਲਕੁਲ ਸਹਿਮਤ ਹਾਂ ਜੀ ਮੈਂ ਤਾਂ ਸਿਰਫ ਸ਼੍ਰੀ ਮੈਂ ਤਾਂ ਇਹ ਕਹਿੰਦਾ ਔਰ ਜੇ ਮੈਂ ਇਹ ਗੱਲ ਵੀ ਨਹੀਂ ਕਹਿਣਾ ਚਾਹੁੰਦਾ ਇੱਥੇ ਆਉਂਦੀ ਏਅਰ ਕਿ ਮੈਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਮੈਂ ਕਹਿੰਦਾ ਜੀ ਅਸੀਂ ਉਦੋਂ ਹਾਫ ਪਰਸੈਂਟੇਜ ਵੀ ਅਸੀਂ ਸਾਰੀ ਜ਼ਿੰਦਗੀ 100 ਸਾਲ ਦੀ ਕਿਸੇ ਜ਼ਿੰਦਗੀ ਹੋਏ ਨਾ ਉਹਨੂੰ ਵੀ ਫੋਲੋ ਕਰਨਾ ਸ਼ੁਰੂ ਕਰਦੇ ਤਾਂ ਦੇਖੋ 100 ਸਾਲ ਬਾਅਦ ਉਹ ਬੰਦਾ ਕਰੋੜ ਬੰਦਿਆਂ ਦੇ ਵਿੱਚ ਅਲੱਗ ਨਜ਼ਰ ਆਏਗਾ ਕਿ ਇਹਨੇ ਹਾਫ ਪਰਸੈਂਟੇਜ ਲਾਗੂ ਕਰ ਲਿਆ ਅਤੇ ਅਸੀਂ ਗੱਲਾਂ ਕਰਦੇ ਅਸੀਂ ਧਰਮ ਤਬਦੀਲ ਕਰਨਾ ਹੈ ਪ੍ਰਚਾਰ ਕਰਨਾ ਹੈਗਾ ਐਨੀਵੇਜ਼ ਬਹੁਤ ਸ਼ੁਕਰੀਆ ਓਬਰਾਏ ਸਾਹਿਬ ਸਮੇਂ ਇਜਾਜ਼ਤ ਨਹੀਂ ਦੇ ਰਿਹਾ ਜੀ ਔਰ ਸਾਡੇ ਕੋਲੋਂ ਜੇ ਵੱਧ ਘੱਟ ਬੋਲਿਆ ਹੋਵੇ ਤਾਂ ਮਾਫੀ ਔਰ ਉਮੀਦ ਕਰਦੇ ਹਾਂ ਕਿ